थोड़ी सी ब्रीफ इंट्रोडक्शन दे दूँगा अपने बारे में। आई एम डॉक्टर के एस औलख, डायबिटीज स्पैशलिस्ट एंड डायबिटीज एजुकेशन एक्सपर्ट। पिछले 10 साल तो मैं इस प्रोजेक्ट पर काम कर रहा जिथे असी फैटी लिवर, प्री डायबिटीज ते डायबिटीज ਨੂੰ ਕਿਵੇਂ ਰਿਵਰਸ ਕਰਨਾ, ਅਸੀਂ ਉਹਦੇ ਬਾਰੇ ਸੈਮੀਨਾਰ ਕਾਨਫਰੰਸਿਸ ਕਰਵਾ ਰਹੇ ਹਾਂ, ਦੱਸ ਰਹੇ ਕਿ ਅਸੀਂ ਕਿਵੇਂ ਰਿਵਰਸ ਕਰ ਸਕਦੇ। ਸੋ ਅੱਜ ਦਾ ਸਾਡਾ ਟੌਪਿਕ ਹੈ ਪ੍ਰੀ ਡਾਇਬੀਟਿਸ। ਇਹਨੂੰ ਮੈਂ 3 ਸੈਕਸ਼ਨ ਚ ਡਿਵਾਈਡ ਕੀਤਾ, ਸੈਕਸ਼ਨ 1, ਸੈਕਸ਼ਨ 2 ਐਂਡ ਸੈਕਸ਼ਨ 3। ਸੈਕਸ਼ਨ 1 ਚ ਅਸੀਂ 10 ਤੋਂ 15 ਮਿੰਟ ਦਾ, ਉਸ ਤੋਂ ਬਾਅਦ ਅਸੀਂ 3-4 ਮਿੰਟ ਦੀ ਬ੍ਰੇਕ ਲਵਾਂਗੇ, ਜਿਸ 'ਚ ਤੁਸੀਂ ਆਪਣੇ ਕੁਐਸਚਨ ਪੁੱਛਣੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੈਕਸ਼ਨ 1 ਚ ਅਸੀਂ ਕਰਾਂਗੇ ਪਹਿਲੇ ਵਾਟ ਇਜ਼ ਪ੍ਰੀ ਡਾਇਬੀਟਿਸ, ਹੈ ਕੀ ਪ੍ਰੀ ਡਾਇਬੀਟਿਸ। ਸੈਕਿੰਡ, ਹਾਊ ਡੂ ਯੂ ਨੋ ਯੂ ਹੈਵ ਪ੍ਰੀ ਡਾਇਬੀਟਿਸ ਹੁੰਦੋ, ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲੇ, ਕਿਹੜੇ ਸਿੰਪਲ ਟੈਸਟ ਹੈ ਸਾਡੇ ਕੋਲ ਜਿਹਨਾਂ ਅਸੀਂ ਜਾਣ ਸਕੀਏ ਘਰ ਬੈਠੇ ਕਿ ਸਾਨੂੰ ਇਹ ਪ੍ਰੀ ਡਾਇਬੀਟਿਸ ਹੈਗੀ ਹੈ ਕਿ ਨਹੀਂ ਹੈਗੀ। ਤੀਸਰਾ, ਵਾਈ ਇਟ ਇਜ਼ ਸੋ ਇੰਪੋਰਟੈਂਟ ਟੂ ਨੋ ਯੂ ਆਰ ਪ੍ਰੀ ਡਾਇਬੀਟਿਕ, ਇਹ ਕਿਉਂ ਇੰਨਾ ਜਾਣਨਾ ਜ਼ਰੂਰੀ ਹੈ ਕਿ ਅਸੀਂ ਹੈਗੇ ਪ੍ਰੀ ਡਾਇਬੀਟਿਕ ਜਾਂ ਨਹੀਂ ਹੈਗੇ। ਇਹ ਅਸੀਂ ਸੈਕਸ਼ਨ 1 ਚ ਕਵਰ ਕਰਾਂਗੇ। ਸੈਕਸ਼ਨ 2 ਚ ਕਿਹੜੇ ਕਿਹੜੇ ਰਿਸਕ ਫੈਕਟਰ, ਸਾਨੂੰ ਕੀ ਰੀਜ਼ਨਸ ਹੋ ਸਕਦੇ ਕਿ ਅਸੀਂ ਜ਼ਿਆਦਾ ਰਿਸਕ ਤੇ ਹੈਗੇ, ਸਾਨੂੰ ਪ੍ਰੀ ਡਾਇਬੀਟਿਸ ਹੋ ਸਕਦੀ ਹੈ, ਸਾਈਨਸ ਐਂਡ ਸਿੰਪਟਮਸ ਕੀ ਨੇ। ਐਂਡ ਤੀਸਰਾ ਮੋਸਟ ਇੰਪੋਰਟੈਂਟ ਪਾਰਟ ਜਿਹੜਾ ਅਸੀਂ ਕਵਰ ਕਰਾਂਗੇ, ਜਿਹੜਾ ਸਭ ਤੋਂ ਜ਼ਰੂਰੀ ਪਾਰਟ ਹੈ ਕਿ ਰਿਵਰਸ ਕਿਵੇਂ ਕਰਨਾ ਸੀ। ਵਾਟ ਇਜ਼ ਪ੍ਰੀ ਡਾਇਬੀਟਿਸ, ਸਾਡੇ ਮਨ 'ਚ ਕੁਐਸਚਨ ਆਉਂਦਾ ਹੈ ਕਿ ਹੈ ਕੀ ਹੈ। So pre-diabetes is when your sugar levels are high but not high enough to be diagnosed as diabetes। ਕੀ ਮਤਲਬ ਇਸ ਗੱਲ ਦਾ ਕਿ ਤੁਹਾਡੇ ਸ਼ੂਗਰ ਦੇ ਲੈਵਲ ਨਾਰਮਲ ਨਾਲੋਂ ਵਧਣੇ ਸ਼ੁਰੂ ਹੋ ਗਏ, ਪਰ ਜਿਹੜੇ ਡਾਇਬੀਟਿਸ ਦੇ ਲੈਵਲ ਹੈ ਜਿੱਥੇ ਅਸੀਂ ਡਾਇਬੀਟਿਸ ਡਾਇਗਨੋਸ ਕਰਦੇ ਹਾਂ ਉਸ ਤੋਂ ਨੀਚੇ ਹੈ। ਇਹ ਸਿੰਪਲ ਡੈਫੀਨੇਸ਼ਨ ਹੈ ਦੀ। ਸਪੋਜ਼ ਦਿਸ ਇਜ਼ ਨਾਰਮਲ, ਇਹ ਪ੍ਰੀ ਡਾਇਬੀਟਿਸ ਹੈ, ਇਹ ਡਾਇਬੀਟਿਸ ਹੈ। In pre-diabetes, levels are higher than normal, but they have not quite reached the type 2 diabetes levels. So, एक stage आ गई, एक normal ते एक diabetes के विचकार। Simple definition, दोबारा repeat कर रहे हैं। Pre-diabetes is when your sugar levels are high, ताकि sugar levels ज़्यादा ने, but not high to be diagnosed as type 2 diabetes। हाली तुसी diabetes होए नहीं हो, ਤੁਸੀਂ ਹਾਲੀ ਪ੍ਰੀ ਡਾਇਬੀਟਿਸ ਉਸ ਤੋਂ ਪਹਿਲੇ ਦੀ ਕੰਡੀਸ਼ਨ 'ਚ ਹੋ, ਐਂਡ ਇਟ ਇਜ਼ ਅ ਹਿਊਜ ਰਿਸਕ ਫੈਕਟਰ ਫॉर ਡਾਇਬੀਟਿਸ। ਯੂ ਆਰ ਹੈਡਿੰਗ ਟੂਵਰਡਸ ਡਾਇਬੀਟਿਸ, ਤੁਸੀਂ ਡਾਇਬੀਟਿਸ ਦੀ ਤਰਫ ਜਾਣ ਦੀ ਤਿਆਰੀ ਕਰ ਰਹੇ ਹੋ। ਸੋ ਇੱਕ ਦੀ ਸਿੰਪਲ ਦੀ ਡੈਫੀਨੇਸ਼ਨ ਜਿੱਥੋਂ ਸਾਨੂੰ ਪਤਾ ਚੱਲ ਗਿਆ ਕਿ ਪ੍ਰੀ ਡਾਇਬੀਟਿਸ ਕੀ ਹੈ। ਸੈਕਿੰਡ ਪਾਰਟ ਸੀ ਅਸੀਂ ਕਿਸ ਤਰ੍ਹਾਂ ਪਤਾ ਕਰ ਸਕੀਏ ਕਿਹੜੇ ਸਿੰਪਲ ਟੈਸਟ ਹੈ ਜਿਹਨਾਂ ਅਸੀਂ ਜਾਣ ਸਕੀਏ ਕਿ ਅਸੀਂ ਪ੍ਰੀ ਡਾਇਬੀਟਿਕ ਹੈਗੇ ਕਿ ਨਹੀਂ ਹੈਗੇ। ਫਾਸਟਿੰਗ ਸ਼ੂਗਰ, ਫਾਸਟਿੰਗ ਸ਼ੂਗਰ ਮੀਨਸ ਤੁਸੀਂ ਰਾਤ ਦਾ ਖਾਣਾ ਖਾਧਾ, ਤੁਸੀਂ 8 ਤੋਂ 10 ਘੰਟੇ ਦਾ ਗੈਪ ਖਾਓ, ਉਸ ਤੋਂ ਬਾਅਦ ਤੁਸੀਂ ਫਾਸਟਿੰਗ ਸ਼ੂਗਰ ਚੈੱਕ ਕਰੋ। ਇਫ ਇਟ ਕਮਸ ਬਿਟਵੀਨ 70 to 99 ਮਿਲੀਗ੍ਰਾਮ ਪਰ ਡੈਸੀਲੀਟਰ, ਅੱਜ ਕੱਲ੍ਹ ਗਲੂਕੋਮੀਟਰ ਹਰ ਘਰ 'ਚ ਹੈਗਾ, ਕੋਈ ਏਡਾ ਵੱਡਾ ਇਸ਼ੂ ਨਹੀਂ ਹੈ। ਅਗਰ ਤੁਸੀਂ ਸਵੇਰੇ ਫਾਸਟਿੰਗ ਸ਼ੂਗਰ ਚੈੱਕ ਕਰਦੇ ਹੋ, ਇਟ ਕਮਸ ਬਿਟਵੀਨ 70 to 99, ਇਟਸ ਨਾਰਮਲ। ਇਫ ਇਟ ਕਮਸ ਬਿਟਵੀਨ 100 to 139, ਇਹ ਪ੍ਰੀ ਡਾਇਬੀਟਿਕ ਰੇਂਜ ਦੀ ਸ਼ੂਗਰ ਹੈ। ਤੁਸੀਂ ਸਵੇਰੇ ਉੱਠੇ, ਆਪਣੀ ਸ਼ੂਗਰ ਚੈੱਕ ਕੀਤੀ, ਰਾਤ ਦਾ ਮੀਲ ਖਾਧਾ ਹੋਇਆ, ਮੀਟਰ ਨੇ ਰੀਡਿੰਗ ਦੱਸੀ 115, ਤੁਹਾਡਾ ਮੱਥਾ ਉਸ ਵੇਲੇ ਖੜਕਣਾ ਚਾਹੀਦਾ ਰਹੇ ਯਾਰ ਇਹ ਰੀਡਿੰਗ ਨਾਰਮਲ ਤੋਂ ਥੋੜੀ ਜਿਹੀ ਹਾਈ ਆਉਂਦੀ ਪਈ ਹੈ, ਪਰ ਡਾਇਬੀਟਿਸ ਵਾਲੀ ਰੀਡਿੰਗ ਨਹੀਂ ਹੈ, ਇਟ ਕੁਡ ਬੀ ਪ੍ਰੀ ਡਾਇਬੀਟਿਸ। ਅਗਰ ਤੁਸੀਂ ਫਾਸਟਿੰਗ ਚੈੱਕ ਕਰਦੇ ਹੋ ਤੇ ਤੁਹਾਡੀ ਫਾਸਟਿੰਗ ਆਉਂਦੀ ਹੈ ਮੋਰ ਦੈਨ ਔਰ ਇਕੁਅਲ ਟੂ 126, ਅਸੀਂ ਲੇਬਲ ਕਰ ਦਿੰਦੇ ਹਾਂ ਟਾਈਪ 2 ਡਾਇਬੀਟਿਸ। ਹੁਣ ਬੜਾ ਕੁਝ ਸਬਕ ਲੈ ਕੇ ਚੱਲਿਓ ਜੇ ਤੁਸੀਂ ਆਏ ਹੋਏ ਨਾਲ ਟਾਈਮ ਸਪੈਂਡ ਕਰਕੇ ਕਿ ਅਸੀਂ ਫਾਸਟਿੰਗ ਚੈੱਕ ਕੀਤੀ, ਸਾਡੀ 70 to 99 ਹੈ ਤੇ ਅਸੀਂ ਕਹਾਂਗੇ ਨਾਰਮਲ ਰੀਡਿੰਗ ਹੈ। ਪ੍ਰੀ ਡਾਇਬੀਟਿਸ 100 to 139, ਮੋਰ ਦੈਨ ਪ੍ਰੀ ਡਾਇਬੀਟਿਸ 100 to 125, ਸੌਰੀ 100 ਤੋਂ 125 ਦੇ ਵਿਚਕਾਰ ਹੈ ਪ੍ਰੀ ਡਾਇਬੀਟਿਸ, 126 ਜਾਂ ਉਸ ਤੋਂ ਉੱਪਰ ਹੈ ਡਾਇਬੀਟਿਸ। ਸੈਕਿੰਡ, ਜਿਹਨੂੰ ਅਸੀਂ ਕਹਿੰਦੇ ਹਾਂ ਪੋਸਟ ਪ੍ਰੈਂਡੀਅਲ, ਇਹਦਾ ਦੂਸਰਾ ਨਾਮ ਗਲੂਕੋਜ਼ ਟੋਲਰੈਂਸ ਟੈਸਟ ਵੀ ਹੈ। ਸੁਣਿਆ ਕਿਸੇ ਨੇ ਗਲੂਕੋਜ਼ ਟੋਲਰੈਂਸ ਟੈਸਟ? Have you heard of this before? This is सुना, very good. Postprandial means after meal. ਤੁਸੀਂ ਨੂੰ ਕਹਿ ਸਕਦੇ ਹੋ 2 ਘੰਟੇ ਬਾਅਦ। ਸੋ ਅਗਰ ਅਸੀਂ 2 ਘੰਟੇ ਬਾਅਦ ਚੈੱਕ ਕਰੀਏ ਆਫਟਰ ਮੀਲ ਜਾਂ GDT ਕਰਾਈਏ, ਜਿੱਥੇ ਇੱਕ ਡਰਿੰਕ ਦਿੱਤਾ ਜਾਂਦਾ ਹੈ ਜਿਹਦੇ ਵਿੱਚ 75 ਗ੍ਰਾਮ ਆਫ ਗਲੂਕੋਜ਼ ਬਣਾ ਦਿੱਤਾ ਜਾਂਦਾ ਹੈ, ਉਹ ਤੁਸੀਂ ਉਹਨੂੰ ਪੀਂਦੇ ਹੋ ਔਰ ਉਸ ਤੋਂ ਬਾਅਦ ਉਹ ਇੱਕ ਪਹਿਲੇ ਰੀਡਿੰਗ ਲੈ ਲੈਂਦੇ ਆ, ਇੱਕ 2 ਘੰਟੇ ਬਾਅਦ ਲੈਂਦੇ ਆ। ਅਗਰ ਇਹ 139 ਤੋਂ ਨੀਚੇ ਆती है 2 घंटे बाद, एज पर डेफिनेशन आफ्टर 2 आवर्स, अगर ये 139 तो नीचे आती है then you are normal।
और अगर ये आती है पोस्ट प्रेंडियल या GDT 140 to 199, then you are pre-diabetic. और अगर ये आती है more than or equal to 200, then you are diabetic. So दो चीज़ां ਤੁਹਾਨੂੰ ਹੁਣੇ ਪਤਾ ਚੱਲ ਗਈਆਂ ਬੈਠੇ ਬੈਠੇ। ਸਿੰਪਲ ਗਲੂਕੋਮੀਟਰ ਤੁਹਾਡੇ ਘਰ 'ਚ ਹੈ। ਸਭ ਤੋਂ ਪਹਿਲਾ ਕੰਮ ਕੀ ਅਸੀਂ ਇਹ ਜਾਣਨਾ ਕਿ ਅਸੀਂ ਪ੍ਰੀ ਡਾਇਬੀਟਿਕ ਦੀ ਰੇਂਜ 'ਚ ਹੈਗੇ ਕਿ ਨਹੀਂ ਹੈਗੇ। ਆਪਣੀ ਫਾਸਟਿੰਗ ਚੈੱਕ ਕਰੋ, ਪਤਾ ਚੱਲ ਜਾਏਗਾ। पोस्ट प्रेंडियल चेक करो, ਤੁਸੀਂ मील लो, अपना जो पराठे खाते हैं जो भी ਤੁਸੀਂ ਕੀਤਾ ਉਸ ਤੋਂ 2 घंटे बाद चेक कीजिए। अगर इस रीडिंग तो नीचे आफ्टर 2 आवर्स नॉर्मल, अगर इतने 140 to 199 है यू आर प्री डायबिटिक। इफ इट्स मोर देन 200, इतने एक पॉइंट बड़ा मैं डिस्कस करना। बुक्स लिखे आफ्टर 2 आवर्स ਤੁਸੀਂ कभी लैब चले जाओ, SRL चले जाओ, यू राइट कि GDT करवानी है, वो की करते वो एक रीडिंग ਤੁਹਾਨੂੰ ਪਹਿਲੇ ਲੈ ਲੈਂਦੇ ਜਦੋਂ ਤੁਹਾਨੂੰ ਡਰਿੰਕ ਪਿਆਣਾ ਤੇ दूसरी रीडिंग ਤੁਹਾਨੂੰ ਦੇ ਦਾਂਗੇ 2 घंटे बाद। सपोज 2 घंटे बाद ही रीडिंग आ गई 120, ਅਸੀਂ ਸਭ ਨੇ ਕਹਿਤਾ ਭਾਈ ਨਾ ਤੈਨੂੰ ਪ੍ਰੀ ਡਾਇਬੀਟਿਸ ਹੈ ਨਾ ਤੈਨੂੰ ਡਾਇਬੀਟਿਸ ਹੈ। ਹੁਣ ਇੱਥੇ 2% ਕੰਸੀਡਰ ਕਰੋ, 1% ਇਜ਼ A, another person is B। ਇਹਨਾਂ ਦੋਨੋਂ ਨੂੰ ਮੈਂ ਡਰਿੰਕ ਪਿਆਇਆ, that is GTT ਟੈਸਟ ਹੋ ਰਿਹਾ ਇਹਨਾਂ ਦਾ। ਪਹਿਲੇ ਰੀਡਿੰਗ ਦੋਨਾਂ ਦੀ 100 ਹੈ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਰੀਡਿੰਗ ਇਹਦੀ ਹੈਗੀ ਤੁਸੀਂ ਸਪੋਜ਼ 137, ਉਸ ਤੋਂ ਬਾਅਦ ਇਹਦੀ ਆ ਗਈ 120, ਉਸ ਤੋਂ ਬਾਅਦ ਵਾਪਸ ਆ ਗਈ 100। ਨॉर्मल 100 ਤੇ ਸ਼ੁਰੂ ਕੀਤਾ ਸੀ, 2 ਘੰਟੇ ਬਾਅਦ 100 ਤੇ ਵਾਪਸ ਆ ਗਿਆ, नो प्री डायबिटीज। सेम ही सेकंड पर्सन है 100 है, आधे घंटे बाद रीडिंग आ गई 168, फिर 1 घंटे बाद रीडिंग आ गई 138, फिर 1 घंटे बाद रीडिंग आ गई 110। एज पर डेफिनेशन तो ये भी बंदा नॉर्मल है, इट्स नॉट प्री डायबिटिक। पर हमें दोनों फिगर सेम लगती है भैया। देयर इज अ टर्म वी कॉल इट पीक रिस्पॉन्स टाइम। ये तो ऊपर लिखा है पीक रिस्पॉन्स टाइम। पीक रिस्पॉन्स टाइम इज when your blood sugar after meal, आपने तुसी खाना खा लिया, after meal when your blood sugar hits the peak, वो मैक्सिमम कितने ऊपर तक जाती है जिन्हें ਅਸੀਂ ग्लूकोज स्पाइक्स भी कहते हैं, वो देखनी बड़ी जरूरी। ਹੁਣ मैं एज पर GTT तो दोनों को क्लियर कर देता भाई दोनों प्री डायबिटिक नहीं है। बट अगर मैं 1 आवर रीडिंग देखा, लॉट ऑफ डिफरेंस, 168 140 में भी क्रॉस कर रही। और ਇੱਥੇ ਅਸੀਂ ਪ੍ਰੀ ਡਾਇਬੀਟਿਕ ਅਗਰ ਕਹਿਣਾ ਚਾਹੋ ਤੇ ਤੁਸੀਂ ਇਹਨੂੰ ਪ੍ਰੀ ਡਾਇਬੀਟਿਸ ਕਹਿ ਸਕਦੇ ਹੋ। ਇੱਥੇ ਸਾਨੂੰ ਪਿਕ ਕਰਨਾ ਬਹੁਤ ਆਸਾਨ ਹੋ ਜਾਂਦਾ ਹੈ। ਜਦੋਂ ਤੁਸੀਂ ਇਸ ਲੈਵਲ ਤੇ ਪਿਕ ਕਰਦੇ ਹੋ ਸਾਡੇ ਕੋਲ ਬਹੁਤ ਬੰਦੇ ਛੁੱਟ ਜਾਂਦੇ ਨੇ ਪ੍ਰੀ ਡਾਇਬੀਟਿਸ ਵੱਲ। ਮੇਰੇ ਕੋਲ ਪੇਸ਼ੈਂਟ ਆਉਂਦੇ ਸਿੰਪਲ ਕੰਪਲੇਂਟ ਕਰਦੇ ਕਿ ਬਈ ਸੂਈਆਂ ਚੁੱਕੀਆਂ ਪਈਆਂ ਪੈਰਾਂ 'ਚ, ਜਲਨ ਹੁੰਦੀ ਪਈ, ਸਾਡਾ ਧਿਆਨ ਜਾਂਦਾ ਸ਼ਾਇਦ ਨਿਊਰੋਪੈਥੀ ਨਰਵਸ ਦੀ ਪ੍ਰੋਬਲਮ ਹੈ, ਬਈ ਲੈਵਲ ਚੈੱਕ ਕਰਾ, ਆ ਜਾਣਗੇ, ਚੈੱਕ ਕਰਾਇਆ 130 ਆਇਆ, ਬਈ ਸ਼ੂਗਰ ਤਾਂ ਨॉर्मल ਹੈ। फिर उस तो बाद असं GTT लिखीदा, सानू फिर शक होता है GTT कराते 2 घंटे बाद फिर जो 1 आवर कराईदा तो 168 170 175। सो सानू पकड़ना आफ्टर 1 आवर पीक रिस्पॉन्स टाइम। हुण पहला स्टैप जिन्नी असीं एजुकेशन प्रोग्राम रखा है, टेक द लेसन कि असीं जदों चेक करना है असीं 1 घंटे बाद चेक करना। इफ इट कम्स बिलो 140 दैन यू आर ओके। अगर 140 1 घंटे बाद भी ऊपर जाती है तो तद भी तुहाडी ਤੁਸੀਂ ਮੁਸ਼ਕਿਲ ਫਸ ਸਕਦੇ ਹੋ, ਤੁਸੀਂ ਪ੍ਰੀ ਡਾਇਬੀਟਿਸ ਵੱਲ ਜਾ ਰਹੇ ਹੋ। ਕਲੀਅਰ? ਚਲਿਏ ਅੱਗੇ। ਥਰਡ HbA1c। ਕਿੰਨੇ ਜਾਣਿਆਂ ਨੇ ਨਾਮ ਸੁਣਿਆ HbA1c ਟੈਸਟ ਦਾ? ਬਹੁਤ ਸਾਰਿਆਂ ਨੇ ਸੁਣਿਆ। ਇਟਸ ਐਵਰੇਜ ਆਫ 3 ਮੰਥ ਸ਼ੂਗਰ। ਤੁਸੀਂ ਇਹ ਟੈਸਟ ਕਰਾਓ, ਤੁਹਾਨੂੰ ਇੱਕ ਰੀਡਿੰਗ ਦੇ ਦੇਣਗੇ। ਅਗਰ ਉਹ ਰੀਡਿੰਗ ਤੋਂ ਤੁਹਾਨੂੰ ਪਤਾ ਚੱਲ ਜਾਏਗੀ ਪਿਛਲੇ 3 ਮਹੀਨਿਆਂ ਦੀ ਐਵਰੇਜ ਕਿੰਨੀ ਸ਼ੂਗਰ ਤੁਹਾਡੀ। ਇਫ ਇਟ ਕਮਸ ਬਿਲੋ 5.7 it's normal। अगर HbA1c if it comes between 5.7 to 6.4 you are pre-diabetic, and if it comes or equal to or more than 6.5 you are diabetic। so कितनी सिंपल रीडिंग्स, कितने सिंपल टेस्ट, उनको ये नहीं कह सकता यार प्री डायबिटीज को डायग्नोस करना बड़ा औखा है। सो सिंपल ग्लूकोमीटर ਨਾਲ ਤੁਸੀਂ ਆਪਣੇ ਆਪ ਨੂੰ ਡਾਇਗਨੋਸ ਕਰ ਸਕਦੇ ਹੋ। HbA1c ਨਾਲ ਤੁਸੀਂ ਆਪਣੇ ਟੈਸਟ ਕਰਾ ਕੇ 200-300 ਰੁਪਏ ਦਾ ਟੈਸਟ ਹੈ, ਤੁਸੀਂ ਡਾਇਗਨੋਸ ਕਰ ਸਕਦੇ ਹੋ ਕਿ ਮੈਂ ਪ੍ਰੀ ਡਾਇਬੀਟਿਕ ਵੱਲ ਜਾ ਰਿਹਾ ਜਾਂ ਡਾਇਬੀਟਿਕ ਹਾਂ। ਨੈਕਸਟ ਦੋ ਬੜੇ ਇੰਪੋਰਟੈਂਟ ਟੈਸਟ ਨੇ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਘੱਟ ਸੁਣਿਆ ਹੋਵੇਗਾ ਪਰ ਸਾਨੂੰ ਡਾਇਗਨੋਸਿਸ ਬਹੁਤ ਹੈਲਪ ਕਰਦੇ। ਇਨ ਪ੍ਰੀ ਡਾਇਬੀਟਿਸ ਔਰ ਡਾਇਬੀਟਿਸ ਸਾਡੇ ਇਨਸੂਲਿਨ ਲੈਵਲਸ ਰੇਜ਼ ਹੋ ਜਾਂਦੇ। ਅਸੀਂ ਉਹਦਾ ਇੱਕ ਟੈਸਟ ਕਰਾਉਂਦੇ, ਅਸੀਂ ਉਹਨੂੰ ਕਹਿੰਦੇ C ਪੈਪਟਾਈਡ।
ਇਹ ਸਿੰਪਲ ਸੀ ਪੈਪਟਾਈਡ ਦੱਸਦਾ ਕਿ ਤੁਹਾਡਾ ਪੈਨਕ੍ਰੀਆਸ ਕਿੰਨੀ ਇਨਸੂਲਿਨ ਬਣਾ ਰਿਹਾ ਹੈ। ਮੋਸਟਲੀ ਅਸੀਂ ਦੇਖਿਆ ਟਾਈਪ 2 ਡਾਇਬੀਟੀਜ਼ ਜਾਂ ਪ੍ਰੀ ਡਾਇਬੀਟੀਜ਼ ਸੀ ਪੈਪਟਾਈਡ ਲੈਵਲਸ ਹਾਈ ਹੁੰਦੇ। ਸੋ ਇੱਕ ਸਿੰਪਲ ਔਰ ਬਹੁਤ ਹੀ ਅੱਛਾ ਟੈਸਟ। ਇੱਕ ਹੋਰ ਟੈਸਟ ਜਿਹੜਾ ਬੜਾ ਸਪੈਸ਼ਲਾਈਜ਼ਡ ਟੈਸਟ ਹੈ, ਸ਼ਾਇਦ ਤੁਹਾਡੇ ਜੋ ਕਿਸੇ ਨੇ ਵੀ ਇਹਦਾ ਨਾਮ ਨਾ ਸੁਣਿਆ ਹੋਵੇ, we call it HOMA-IR, homeostatic model assessment of insulin resistance। ਤੁਸੀਂ ਸੁਣਿਆ ਸਰ? ਕਰਵਾਇਆ? ਵੈਰੀ ਗੁੱਡ। ਇਹ ਟੈਸਟ 1100-1200 ਰੁਪਏ ਦਾ ਹੋ ਜਾਂਦਾ ਹੈ। ਇਹ ਟੈਸਟ ਸਿੰਪਲ ਇਹ ਦੱਸਦਾ ਤੁਹਾਨੂੰ ਡਾਇਬੀਟੀਜ਼ ਦੀ ਜਿੱਥੋਂ ਸ਼ੁਰੂਆਤ ਹੁੰਦੀ, ਪ੍ਰੀ ਡਾਇਬੀਟੀਜ਼ ਦੀ ਜਿੱਥੋਂ ਸ਼ੁਰੂਆਤ ਹੁੰਦੀ, ਮੈਂ ਅਗਲੀ ਰਿਵਰਸਲ 'ਚ ਡਿਸਕਸ ਕਰਾਂਗਾ ਕਿ ਤੁਸੀਂ ਇਨਸੂਲਿਨ ਰੈਜ਼ਿਸਟੈਂਟ ਹੈਗੇ ਹੋ ਕਿ ਨਹੀਂ ਹੋਏ। ਇਹਦੇ 'ਚ ਤੁਹਾਡੇ ਫਾਸਟਿੰਗ ਗਲੂਕੋਜ਼ ਲੈਵਲ ਚੈੱਕ ਕਰਦੇ ਤੇ ਫਾਸਟਿੰਗ ਇਨਸੂਲਿਨ ਲੈਵਲ ਚੈੱਕ ਕਰਦੇ, ਫਿਰ ਉਹਨਾਂ ਦੋਨਾਂ ਨੂੰ ਮੈਚ ਕਰਦੇ ਕਿ ਫਾਸਟਿੰਗ ਗਲੂਕੋਜ਼ ਲੈਵਲ ਦੇ ਹਿਸਾਬ ਨਾਲ ਫਾਸਟਿੰਗ ਇਨਸੂਲਿਨ ਲੈਵਲਸ ਕਿੰਨੇ ਜ਼ਿਆਦਾ ਹੈ। ਉਹ ਸਾਨੂੰ ਦੱਸਦਾ ਹੈ ਕਿ ਇਨਸੂਲਿਨ ਦੇ ਲੈਵਲ ਜ਼ਿਆਦਾ ਹੈ। ਅਗਰ ਟੈਸਟ ਇਫ ਇਟ ਕਮਸ ਮੋਰ ਦੈਨ 2 ਤੇ ਅਸੀਂ ਕਹਿ ਦਿੰਦਾ ਕਿ that person is insulin resistant। ਔਰ ਇਨ ਅਦਰ ਵਰਡਸ ਉਹਦੇ ਇਨਸੂਲਿਨ ਅੱਛੀ ਤਰ੍ਹਾਂ ਕੰਮ ਨਹੀਂ ਕਰ ਰਹੀ, ਉਹਦੇ ਸੈਲਸ ਇਨਸੂਲਿਨ ਦੀ ਗੱਲ ਨਹੀਂ ਸੁਣਦੇ। ਕਲੀਅਰ? ਸੋ ਅੱਜ ਤੋਂ ਬਾਅਦ ਮੇਰੇ ਖਿਆਲ ਇੱਕ ਗੱਲ ਤੇ ਕਲੀਅਰ ਆਪਾਂ ਇਹਨਾਂ ਸਾਰੇ ਟੈਸਟਾਂ ਤੋਂ ਕੋਈ ਇਹ ਨਹੀਂ ਕਹਿ ਸਕਦਾ ਯਾਰ ਪ੍ਰੀ ਡਾਇਬੀਟੀਜ਼ ਕਰਨਾ ਕੀ ਹੁੰਦਾ। ਤੁਹਾਡੇ ਕੋਲ ਗਲੂਕੋਮੀਟਰ ਹੈ, ਤੁਸੀਂ ਡਾਇਗਨੋਸ ਕਰ ਸਕਦੇ ਹੋ, ਤੁਸੀਂ A1C ਟੈਸਟ ਕਰਾ ਸਕਦੇ ਹੋ, ਯੂ ਕੈਨ ਗੋ ਫॉर ਸੀ ਪੈਪਟਾਈਡ, ਯੂ ਕੈਨ ਗੋ ਫॉर ਅਨਦਰ ਐਡਵਾਂਸ ਟੈਸਟ HOMA-IR। ਸੋ ਚਲਿਏ ਅੱਗੇ। ਪਹਿਲੇ ਜੇ ਅਸੀਂ ਡਿਸਕਸ ਕੀਤਾ ਪ੍ਰੀ ਡਾਇਬੀਟੀਜ਼ ਕੀ ਹੈ, ਜਦੋਂ ਤੁਹਾਡੇ ਸ਼ੂਗਰ ਲੈਵਲ ਨਾਰਮਲ ਨਾਲੋਂ ਜ਼ਿਆਦਾ ਹੈ ਪਰ ਡਾਇਬੀਟੀਜ਼ ਲੈਵਲ ਨਾਲੋਂ ਘੱਟ। ਸੈਕਿੰਡ ਪਾਰਟ ਅਸੀਂ ਡਿਸਕਸ ਕੀਤਾ ਨੋ ਯੂਰ ਲੈਵਲਸ, ਅਸੀਂ ਕਿਸ ਤਰ੍ਹਾਂ ਡਾਇਗਨੋਸ ਕਰਨਾ ਆਪਣੇ ਆਪ ਨੂੰ ਕਿ ਅਸੀਂ ਪ੍ਰੀ ਡਾਇਬੀਟੀਜ਼ ਦੀ ਰੇਂਜ ਹੈਗੇ ਆ ਕਿ ਨਹੀਂ ਹੈ। ਥਰਡ ਕਰਤਾ ਹੂੰ ਕਲੀਅਰ। तीसरा सब तो इम्पोर्टेंट पॉइंट कि इतना जरूरी क्यों है जानना कि we have pre diabetes or not। ਉਹਦੇ ਚ ਪਹਿਲਾ ਰੀਜ਼ਨ ਹੈ 50% of the pre diabetes they will going to develop diabetes in coming years। ਸਭ ਤੋਂ ਖਤਰੇ ਵਾਲੀ ਗੱਲ pre diabetes leading towards diabetes, it's a risk factor for diabetes। so ਮੈਂ ਇਹਨੂੰ ਕਹਾਂਗਾ it's a red flag sign, it's a time to make a change। ਤੁਹਾਨੂੰ ਆਪਣੀ ਆਦਤਾਂ ਬਦਲਣੀਆਂ ਪੈਣਗੀਆਂ ਖਾਣ ਪੀਣ ਦੀਆਂ ਜਾਂ ਦੂਸਰੀਆਂ ਤਾਂ ਕਿ ਜ਼ਿੰਦਗੀ ਭਰ ਡਾਇਬੀਟੀਜ਼ ਨਾ ਹੋ। ਪਹਿਲਾ ਪੁਆਇੰਟ ਕਿ 50% of the person with pre-diabetes they are heading towards diabetes, ਇਸ ਕਰਕੇ ਤੁਹਾਨੂੰ ਜਾਣਨਾ ਜ਼ਰੂਰੀ ਹੈ। ਦੂਸਰਾ ਪੁਆਇੰਟ am I audible? ਦੂਸਰਾ ਪੁਆਇੰਟ ਸਭ ਤੋਂ ਜ਼ਰੂਰੀ ਪੁਆਇੰਟ ਇਸ ਤੋਂ ਵੀ ਜਿੰਨੀਆਂ ਵੀ ਕੰਪਲਿਕੇਸ਼ਨਸ ਡਾਇਬੀਟੀਜ਼ ਦੇਖਦੇ ਹੋ, ਕਿੰਨੇ ਡਾਇਬੀਟੀਜ਼ ਇਕੱਠੇ ਹੋਏ, ਕੋਈ ਡਾਇਬੀਟੀਜ਼ ਨਹੀਂ ਕਵਾਂਗਾ ਇਹ ਡਿਸਰੈਸਪੈਕਟ ਹੋ ਜਾਂਦੀ, ਜਿਨ੍ਹਾਂ ਦੇ ਨੰਬਰ ਹਾਈ ਨੇ ਉਹ ਬੋਲੋ। ਕੋਈ ਨਹੀਂ ਕਰਦਾ ਹੈ ਜਿੰਨੀਆਂ ਦੀ ਕੰਪਲਿਕੇਸ਼ਨਸ ਤੁਸੀਂ ਡਾਇਬੀਟੀਜ਼ ਦੇਖਦੇ ਹੋ ਲਾਈਕ ਨਿਊਰੋਪੈਥੀ, ਪੈਰ ਸੁੰਨ ਹੋ ਜਾਣਾ, ਪੈਰਾਂ 'ਚ ਚੱਲਣ ਨੂੰ ਨਹੀਂ, ਪੈਰਾਂ 'ਚ ਸਾੜ ਪੈਣਾ, ਉਸ ਤੋਂ ਬਾਅਦ ਆਈ ਵਿਜ਼ਨ ਪ੍ਰੋਬਲਮਸ, ਉਸ ਤੋਂ ਬਾਅਦ ਨੈਫਰੋਪੈਥੀ, ਕਿਡਨੀ ਖਰਾਬ ਹੋਣਾ, ਇਹ ਸਾਰੀਆਂ ਪ੍ਰੋਬਲਮਸ ਤੁਹਾਨੂੰ ਕੀ ਲੱਗਦਾ ਡਾਇਬੀਟੀਜ਼ ਸ਼ੁਰੂ ਹੋਈ ਨਹੀਂ। ਇਹ ਪ੍ਰੋਬਲਮ ਸਾਰੀਆਂ ਇੱਥੇ ਸ਼ੁਰੂ ਹੋ ਰਹੀਆਂ ਜਦੋਂ ਤੁਸੀਂ ਡਾਇਬੀਟਿਕ ਸੀ। ਸੋ ਡਾਇਬੀਟਿਸ ਤੱਕ ਆਉਂਦੇ ਆਉਂਦੇ ਕੰਪਲਿਕੇਸ਼ਨਸ ਆਉਂਦੇ ਆਉਂਦੇ ਤੁਹਾਨੂੰ 10-15 ਸਾਲ ਹੋ ਚੁੱਕੇ ਨੇ ਪ੍ਰੋਬਲਮਸ ਨਾਲ। ਉਸ ਸਟੇਜ ਤੇ ਜਦੋਂ ਤੁਸੀਂ ਕਹੋ ਡਾਇਬੀਟਿਸ ਰਿਵਰਸ ਕਰਨੀ ਹੈ, ਕੰਪਲਿਕੇਸ਼ਨਸ ਰਿਵਰਸ ਕਰਨੀ ਹੈ, ਵੈਰੀ ਟਫ। ਉਹਨੂੰ ਅਸੀਂ ਇੰਨੇ ਅਭਿਆਨ ਚੱਲਦੇ ਪਏ ਡਾਇਬੀਟਿਸ ਪ੍ਰੀਵੈਂਸ਼ਨ ਦੇ, ਤੁਸੀਂ ਯੂ ਵਿਲ ਐਗਰੀ ਇੰਨੇ ਅਭਿਆਨ ਚੱਲਦੇ ਪਏ ਡਾਇਬੀਟਿਸ ਪ੍ਰੀਵੈਂਸ਼ਨ ਕੰਟਰੋਲ ਪ੍ਰੋਗਰਾਮ ਦੇ। ਤੁਸੀਂ ਜਦੋਂ ਡਾਇਬੀਟਿਸ ਨੂੰ ਡਾਇਗਨੋਸ ਕਰਦੇ ਹੁੰਦੇ ਹੋ most of the damage has been done, वो हो चुका है। so prevention वास्ते ਸਾਨੂੰ ਕੀ ਕਰਨਾ ਪਏਗਾ ਜਦੋਂ ਡਿਜ਼ੀਜ਼ ਸਟਾਰਟ ਹੋਈ, that is pre diabetes। ਤੇ ਜਿਨ੍ਹਾਂ ਨੂੰ ਡਾਇਬੀਟਿਸ ਹੈ ਉਹ ਇਹ ਨਾ ਸੋਚਣਾ ਕਿ ਇਲੈਕਸ਼ਨ ਉਹਨਾਂ ਵਾਸਤੇ ਇੰਪੋਰਟੈਂਟ ਨਹੀਂ ਹੈ, ਜਦੋਂ ਤੁਸੀਂ ਵਾਪਸੀ ਕਰਨੀ ਤੇ ਇਸੇ ਰਸਤੇ ਵਾਪਸੀ ਹੋਣੀ। ਕਲੀਅਰ ਜੀ? ਸੋ ਸੋਚਦੇ ਹੋਣਗੇ ਯਾਰ ਮੈਂ ਤਾਂ ਡਾਇਬੀਟਿਕ ਹਾਂ ਤੇ ਮੈਨੂੰ ਇਹਦਾ ਕੀ ਫਾਇਦਾ ਹੁੰਦਾ ਪਿਆ, ਤੇ ਜਿੱਥੋਂ ਰਸਤੇ ਤੁਸੀਂ ਆਏ ਹੋ ਵਾਪਸ ਵੀ ਉਸੇ ਰਸਤੇ ਮੁੜੋਗੇ। ਸੋ ਇੱਥੋਂ ਹੋ ਕੇ ਲੰਘਣਾ ਪੈਣਾ। ਸੋ that is why it is important। ਥਰਡ ਪਾਰਟ ਇਹ ਕਿਉਂ ਜਾਣਨਾ ਜ਼ਰੂਰੀ ਹੈ? ਇਸ ਕਰਕੇ ਜਾਣਨਾ ਜ਼ਰੂਰੀ ਹੈ it can be reversed, it can be improved, it can be changed and that to 100%। फिर इस बाद मैं दूसरे सेक्शन पे जाऊंगा। जो पार्ट असं कंप्लीट किया है, कोई क्वेश्चन पूछना चाहता है पूछ सकता है। GDD तो ऐसा दस्या ਆਪਾਂ ਉਹਨੇ ਡਿਸਕਸ ਕੀਤੀ ਸੀ ਵੀ ਪ੍ਰੀ ਡਾਇਬੀਟਿਕ ਦੇ ਵਿੱਚ 30 ਮਿੰਟ 1 ਆਰ 130 ਆਰ ਇਹ ਦੋ ਤਰ੍ਹਾਂ ਦਾ ਟੈਸਟ ਹੈ ਸਰ। ਪ੍ਰੈਗਨੈਂਸੀ ਦੇ ਵਿੱਚ ਨਾ ਆਪਾਂ ਕਿਦਾਂ ਡਿਸਕਸ ਕਰਦੇ ਹਾਂ ਇਹਨੂੰ। ਦੇਖੋ ਪ੍ਰੈਗਨੈਂਸੀ ਦਾ ਪਾਰਟ ਅਸੀਂ ਬਾਅਦ ਚ ਕਰਾਂਗੇ ਕਿਉਂਕਿ ਇੱਕ ਜਾਂ ਗੱਲ ਨੂੰ ਤੁਸੀਂ ਗੱਲ ਕਰਾਂਗੇ ਨਾ ਬਹੁਤ ਟਾਈਮ ਲੱਗ ਜਾਣਾ।
ਇਸ ਪਾਰਟ 'ਚ ਅਸੀਂ ਤੁਸੀਂ ਜਿਹੜਾ ਨਾਰਮਲੀ ਬਾਹਰ ਟੈਸਟ ਹੋ ਰਿਹਾ ਨਾ ਉਹ ਕੀ ਕਰਦੇ ਨੇ ਬਿਫੋਰ ਤੁਹਾਡਾ ਡਰਿੰਕ ਦੇਣ ਤੋਂ ਪਹਿਲੇ ਟੈਸਟ ਕਰ ਦਿੰਦੇ ਨੇ ਦੈਨ ਆਫਟਰ 2 ਆਵਰਸ ਦੀ ਰੀਡਿੰਗ ਲਿਖ ਦਿੰਦੇ ਨੇ ਜਿੱਥੋਂ ਕੁਝ ਵੀ ਪਤਾ ਨਹੀਂ ਚੱਲਦਾ ਸਾਨੂੰ। ਨਹੀਂ ਉਹ ਸਰ ਨਾਰਮਲੀ ਆਪਾਂ ਸਿਰਫ ਓਨਲੀ ਫॉर ਪ੍ਰੈਗਨੈਂਸੀ ਵਿੱਚ ਕਰਦੇ ਆ। ਉਹ ਜੋ ਡੈਫੀਨੇਸ਼ਨ WHO ਦੀ ਉਹ ਹੈਗੀ ਸਿਰਫ ਪ੍ਰੈਗਨੈਂਸੀ ਦੇ ਵਿੱਚ ਉਹਨੂੰ ਯੂਜ਼ ਕਰਨ ਦੀ ਵੀ ਫਾਸਟਿੰਗ ਔਰ ਆਫਟਰ 2 ਆਵਰ ਮੈਂ ਇਹ ਪ੍ਰੈਗਨੈਂਸੀ ਦੇ ਪੇਸ਼ੈਂਟ ਦਾ 3 ਟਾਈਮ ਬਲੱਡ ਨਾ ਲਾਸ ਹੋਵੇ। ਪ੍ਰੈਗਨੈਂਸੀ ਦਾ ਇਸ਼ੂ ਕਰ ਦਈਏ ਟੌਪਿਕ ਫਿਰ ਡਿਸਕਸ ਕਰਾਂਗੇ ਬਹੁਤ ਚੀਜ਼ਾਂ ਵੱਖਰੀਆਂ ਨੇ। ਇਹ 'ਚ ਤੁਸੀਂ ਇਹ ਗੱਲ ਕਰੋ ਅਗਰ ਅਸੀਂ 2 ਘੰਟੇ ਬਾਅਦ ਕਰਾਂ ਛੱਡੋ WHO ਨੂੰ ਛੱਡੋ ਅਮਰੀਕਨ ਡਾਇਬੀਟੀਜ਼ ਐਸੋਸੀਏਸ਼ਨ ਉਹਨਾਂ ਦੇ ਹਿਸਾਬ ਨਾਲ ਚੱਲੀਏ ਤੇ ਡਾਇਬੀਟੀਜ਼ ਬਹੁਤ ਵੱਧਦੀ ਪਈ ਹੈ। ਹਾਂ ਕਿਉਂਕਿ ਨਾਰਮਲ ਵੈਲਿਊ ਜਦੋਂ ਸਟਾਰਟਿੰਗ ਸੀ 120 ਹੁੰਦੀ ਸੀ ਨਾਰਮਲ ਵੈਲਿਊ ਫਾਸਟਿੰਗ ਦੀ ਜੋ ਘਟ ਕੇ ਅੱਜ ਆਪਾਂ ਲੈਬ ਦੇ ਵਿੱਚ ਵੀ 120 ਤੋਂ 110 ਆ ਗਈ ਔਰ ਅੱਜ ਦੀ ਡੇਟ 'ਤੇ ਜੇ ਆਪਾਂ ਦੇਖੀਏ ਤੁਸੀਂ 99 ਕਰਤੀ ਲਿਖੀ ਵੀ ਫਾਸਟਿੰਗ ਸ਼ੂਗਰ 70 to 99 ਆ ਗਈ ਪਰ ਜੋ ਅੱਜ ਤੋਂ ਪਹਿਲਾਂ ਵੈਲਿਊ ਚੱਲਦੀ 120 ਚੱਲਦੀ ਸੀ ਹੁਣ ਜਿਹਦੀ 110 ਸ਼ੂਗਰ ਆ ਗਈ ਉਹ ਤੋਂ ਪਹਿਲਾਂ ਅਸੀਂ ਕਹਿੰਦੇ ਸੀ ਵੀ ਯਾਰ ਇਹ ਨਾਰਮਲ ਵੈਲਿਊ ਦੇ ਅੰਡਰ ਆ ਤੇ ਆਪਾਂ ਇਹਨੂੰ ਨਾਰਮਲ ਗਿਣ ਸਕਦੇ ਆ ਪਰ ਅੱਜ ਦੀ ਜੇ ਇਸ ਹਿਸਾਬ ਨਾਲ ਚੱਲੀ ਅਸੀਂ 110 ਕਹਿੰਦੇ ਆ ਐਂ ਕਹਿੰਦੇ ਤੁਹਾਨੂੰ ਸ਼ੂਗਰ ਹੋਣ ਦੇ ਚਾਂਸਸ ਹੋ ਗਏ ਤੁਸੀਂ ਪ੍ਰੀ ਡਾਇਬਟਿਕ ਹੋ ਗਏ। ਇਹਦੇ ਵਿੱਚ ਕਿਹਾ ਵੀ ਇਹਦੇ ਕੀ ਸਟ੍ਰੈਟਜੀ ਹੈਗੀ ਆ ਵੀ ਸੋ ਮੈਂ ਬਹੁਤ ਅੱਛਾ ਕੁਐਸਚਨ ਸੀ ਇਹਨਾਂ ਦਾ। ਪਿਛਲੇ ਸਾਲ HbA1c ਵੀ ਚੇਂਜ ਹੋ ਗਿਆ। HbA1c ਹੁਣ ਉਹਨਾਂ ਨੇ ਕਹਿਤਾ ਕਿ ਜਿਹੜੇ ਡਾਇਬੀਟਿਕ ਲੋਕ ਹੈ ਉਹ ਇਹਨੂੰ 8 ਤੱਕ ਵੀ ਮੇਨਟੇਨ ਕਰ ਸਕਦੇ ਆ। ਪਹਿਲੇ ਅਮਰੀਕਨ ਡਾਇਬੀਟਿਕ ਐਸੋਸੀਏਸ਼ਨ 6.5 ਤੇ ਕਹਿੰਦੀ ਪਈ ਸੀ ਹੁਣ ਉਹਨਾਂ ਨੇ ਕਹਿਤਾ ਇਹਨੂੰ ਅਸੀਂ 8 ਤੋਂ ਨੀਚੇ ਵੀ ਮੇਨਟੇਨ ਕਰ ਸਕਦੇ ਹਾਂ। ਸਰ ਇੱਥੇ ਇੱਕ ਪ੍ਰੋਬਲਮ ਇਹ ਹੈ ਜਦੋਂ ਇਹ ਅਸੀਂ ਜੋ ਡਾਟਾ ਬਣਦਾ ਪਿਆ ਇਹ 'ਚ ਕੋਈ ਸ਼ੱਕ ਨਹੀਂ ਮੇਡ ਬਾਈ ਫਿਊ ਡਾਕਟਰਸ ਬਟ ਇਸ ਤੋਂ ਉੱਪਰ ਦੇਖਦੇ ਪਏ ਕਿ ਕੰਪਲਿਕੇਸ਼ਨ ਸਟਾਰਟ ਹੁੰਦੀਆਂ ਪਈਆਂ ਤਦ ਉਹਨੂੰ ਡਾਊਨ ਕਰਨਾ ਪਿਆ। ਹੁਣ 8 ਤੋਂ 7 ਕੀਤਾ A1C ਡਸਨਟ ਮੀਨ ਕਿ 8 ਵਾਲਾ ਸੇਫ ਹੈ। 8 ਦਾ ਮਤਲਬ ਐਵਰੇਜ ਸ਼ੂਗਰ ਤੁਹਾਡੀ 200 ਦੇ ਕਰੀਬ ਰਹਿੰਦੀ ਪਈ ਹੈ ਇਹਦਾ ਮਤਲਬ 200 ਦੇ ਕਰੀਬ ਸ਼ੂਗਰ ਰਹਿੰਦੀ ਪਈ ਤੁਹਾਨੂੰ ਨੁਕਸਾਨ ਨਹੀਂ ਕਰੇਗੀ ਅੱਖਾਂ ਤੋਂ ਪੈਰਾਂ ਨੂੰ। ਉਹ ਇਸ ਕਰਕੇ ਕੀਤਾ ਗਿਆ ਕਿ ਲੋਕ ਅਗਰੈਸਿਵ ਟ੍ਰੀਟਮੈਂਟ ਨਾ ਕਰਨ ਦਵਾਈਆਂ ਜ਼ਿਆਦਾ ਨਾ ਲੈਣ ਉਹਦੇ ਨਾਲ ਹਾਈਪੋ 'ਚ ਨਾ ਜਾਣ ਉਹ ਇਨਸੂਲਿਨ ਦੇ ਲੈਵਲਸ ਵਧਦੇ ਹੈ ਕਾਰਡੀਓਵੈਸਕੂਲਰ ਰਿਸਕ ਹੋਰ ਵਧਦਾ ਪਿਆ ਸੀ ਔਰ ਮੋਰਟੈਲਿਟੀ ਇਨਕਰੀਜ਼ ਹੁੰਦੀ ਪਈ ਸੀ ਡਿਊ ਟੂ ਟਾਈਟ ਕੰਟਰੋਲ ਜਿੱਥੇ ਤੁਹਾਨੂੰ ਜ਼ਿਆਦਾ ਦਵਾਈਆਂ ਦੀ ਲੋੜ ਪੈਂਦੀ ਪਈ ਸੀ। ਉਹ ਇਸ ਕਰਕੇ ਉਹਨਾਂ ਨੇ HbA1c 7 to 8 ਕੀਤਾ ਕਿ ਜਿੱਥੇ ਅਸੀਂ ਲੋਕਾਂ 'ਚ ਇੰਨਾ ਡਰ ਨਾ ਪਾਈਏ ਕਿ ਉਹ ਹਾਈਪੋ 'ਚ ਜਾਣਾ ਸ਼ੁਰੂ ਹੋ ਜਾਣ ਮੈਂ ਵੀ ਦਵਾਈ ਖਾ ਲਾਂ ਬਟ ਜਿਹੜੇ ਨੁਕਸਾਨ ਨੇ ਕੰਪਲਿਕੇਸ਼ਨਸ ਨੇ ਉਹ ਚੱਲਦੀਆਂ ਨੇ ਇਸ ਲੈਵਲ ਤੇ। ਤੁਸੀਂ ਨਹੀਂ ਕਹਿ ਸਕਦੇ ਕਿ 200 ਦਾ ਲੈਵਲ ਸੇਫ ਹੈਗਾ ਫॉर ਆਈਜ਼ ਫॉर ਕਿਡਨੀਜ਼ ਫॉर ਨਿਊਰੋਨਸ ਫॉर ਨਰਵਸ ਸੇਫ ਨਹੀਂ। ਹਾਂਜੀ ਹੋਰ ਕੋਈ ਸੋ ਇਹ ਜਿਹੜੇ ਲੈਵਲਸ ਨੇ ਨਾ ਇਹ ਇੱਕ ਤੁਸੀਂ ਅਗਰ ਇੱਕ ਨॉर्मल ਬੰਦਾ अगर एज मेरे अगर 100 ਤੋਂ ਨੀਚੇ ਆਂਦੀ ਪਈ ਹੈ ਫਾਸਟਿੰਗ अगर मैं 46 47 ਦਾ ਤੇ ਮੇਰੀ ਏਜ ਦੇ ਜੋ ਵੀ ਬੈਠੇ ਹੋਏ ਨੇ ਉਹ ਕਿਉਂ ਆਪਣੇ 100 ਤੋਂ ਨੀਚੇ ਨਹੀਂ ਰੱਖ ਸਕਦੇ ਵਾਈ ਨਾਟ। अगर मेरे पीक मेरी 140 बनती पई है then ਤੁਸੀਂ 140 क्यों नहीं रख सकते ये हेल्दी लेवल्स ने ਅਸੀਂ ਇਹਦੇ कोई मेडिसिन तो नहीं प्रमोट कर रहे ਅਸੀਂ ਤੇ ਇਹਦੇ लाइफस्टाइल चेंज करने की गल कर रहे सो इट्स नॉट बैड। चलिए एनी हाँ जी सर एज फैक्टर से मैं गल कर रहे हैं जस्ट वेट सो ये कंप्लीट हो गया जी हाँ जी डॉक्टर साहब जिवें HbA1c ਜਿਹੜਾ ਹੈ HbA1c ਜਿਹੜਾ ਹੈਗਾ ਨਾਰਮਲ ਆ ਰਿਹਾ 5.5 ਠੀਕ ਹੈ ਉਸ ਤੋਂ ਬਾਅਦ ਜਿਹੜਾ ਫਾਸਟਿੰਗ ਸ਼ੂਗਰ ਹੈ ਉਹ 90 to 95 ਆ ਰਹੀ ਹੈ ਜਿਵੇਂ ਬਾਡੀ ਦੇ ਵਿੱਚ ਹੋਰ ਚੇਂਜਸ ਆਉਂਦੀਆਂ ਨੇ ਟ੍ਰਾਈਗਲਿਸਰਾਈਡ ਤੇ ਕੋਲੇਸਟ੍ਰੋਲ ਲੈਵਲ ਜਿਹੜੇ ਵਧਦੇ ਨੇ ਕਿ ਉਹ ਵੀ ਜਿਹੜੇ ਉਹ ਡਾਇਬੀਟੀਜ਼ ਦੇ ਸਾਈਨ ਨੇ ਉਹ ਇਨਸੂਲਿਨ ਰੈਜ਼ਿਸਟੈਂਸ ਦੇ ਸਾਈਨ ਨੇ। ਇਹਦੇ ਵਾਸਤੇ ਤਾਂ ਇਹ ਕਿਹਾ ਕਿ ਪੀਕ ਚੈੱਕ ਕਰੋ ਚੈੱਕ ਸਭ ਤੋਂ ਪਹਿਲੀ ਚੇਂਜ ਜਿਹੜੀ ਆਉਂਦੀ ਹੈ ਨਾ ਡਾਇਬੀਟੀਜ਼ ਜਾਂ ਪ੍ਰੀ ਡਾਇਬੀਟੀਜ਼ ਸਟਾਰਟ ਹੋਣ ਦੀ ਫਸਟ ਐਵੀਡੈਂਸ ਯੂ ਵਿਲ ਸੀ ਨਾ that are post-prandial levels ਤੁਹਾਡੀ ਪੀਕ ਸਭ ਤੋਂ ਪਹਿਲੀ ਚੇਂਜ ਫਸਟ ਐਵੀਡੈਂਸ ਯੂ ਸੀ ਉਹ ਹੈਗੀ ਫਾਸਟਿੰਗ ਬੜੀ ਦੇਰ ਬਾਅਦ ਵੱਧਦੀ ਹੈ HbA1c ਥੋੜੀ ਦੇਰ ਬਾਅਦ ਚੇਂਜ ਹੋ ਸਕਦਾ ਹੈ ਬਟ ਫਸਟ ਐਵੀਡੈਂਸ ਯੂ ਵਿਲ ਨੋਟਿਸ that is your peak response time ਦੇਖੋ ਆਪਣਾ ਔਰ ਕਿੱਥੋਂ ਤੱਕ ਤੁਹਾਡੀ ਪੀਕ ਚੱਲਦੀ ਹੈ ਉਹਨੂੰ ਕੱਟ ਸ਼ਾਰਟ ਕਰੋ ਸਭ ਤੋਂ ਬੈਸਟ ਵੇ ਹੈ। ਚਲਿਏ ਜੀ ਸੈਕਸ਼ਨ 2 सर सॉरी HbA1c टेस्ट एक ऐसा टेस्ट है जो सानू डायबिटिक प्री डायबिटिक में लेके जाता और ਇਹਦਾ ਮੈਥਡ ਕੀ ਅੱਛਾ ਮੈਥਡ ਕੀ ਹੈ HbA1c ਦਾ HbA1c ਐਕਚੁਅਲੀ ਹੈਗਾ ਕਿ ਤੁਹਾਡੀ ਸ਼ੂਗਰ ਤੁਹਾਡੇ RBC ਹੀਮੋਗਲੋਬਿਨ ਨਾਲ ਅਟੈਚ ਹੁੰਦੀ ਪਈ ਹੈ ਤੇ RBC ਦਾ ਲਾਈਫ ਸਪੈਨ 120 ਡੇਜ਼ ਹੁੰਦਾ ਹੈ ਐਵਰੀ 3 ਮੰਥਸ ਇਹ ਚੇਂਜ ਹੁੰਦੇ ਹੁਣ ਕਿਹੜਾ ਟੈਸਟ ਹੈ ਲੈਬ ਵਾਲੇ ਬੈਟਰ ਚਾਹਤੇ ਤੁਸੀਂ ਕਹਿ ਸਕਦੇ ਹੋ ਕਿ ਬੈਟਰ ਅੱਛੀ ਲੈਬ ਤੋਂ ਕਰਾਓ ਜਿੱਥੇ ਤੁਹਾਨੂੰ ਗਾਰੰਟੀ ਹੋਵੇ। बिल्कुल इतने में ना सारे सर्कल में हाँ जी HbA1c एक ऐसा मेथड है HbA1c मेथड पेशेंट का लॉस कितनी है जो ਅਸੀਂ HbA1c ਨੂੰ ਐਜ਼ ਬਾਇਓਕੈਮਿਸਟਰੀ ਕਰਦੇ ਹਾਂ ਉਹਦਾ ਲੈਵਲ ਚੇਂਜ ਹੋ ਜਾਂਦਾ ਉਹਦੇ ਪ੍ਰੀ ਡਾਇਬੀਟਿਕ ਕੌਣ ਗਿਆ ਪੇਸ਼ੈਂਟ ਗਿਆ ਮੈਥਡ ਕੇ ਚੇਂਜ ਹੋ ਗਿਆ
ਸਾਡੇ ਪੇਸ਼ੈਂਟ ਔਰ ਸਾਡੇ ਸਾਰੇ ਪੁਲਿਸ ਐਜ਼ ਏ ਕੋਸਟ ਦੇ ਚੱਕਰ ਦੇ ਵਿੱਚ ਜੋ ਲੈ ਸਕੇ ਕਰ ਰਹੀਆਂ ਨੇ। ਐਚਯੂਐਸਸੀ ਕੋਸਟ ਕੀ ਪੈ ਰਹੀ ਹੈ ਉਹ ਜਦੋਂ ਅਸੀਂ ਰੇਟ ਦੇ ਰਿਗਾਰਡਿੰਗ ਜਾਂਦੇ ਹਾਂ ਵੀ ਯਾਰ ਸਾਨੂੰ ਉੱਥੋਂ ਘੱਟ ਪੈ ਰਿਹਾ। ਮੈਥਡ ਹੁਣ ਦੋ ਹੋ ਗਏ ਨੇ ਅੱਜ ਦੀ ਰੇਟ ਦੇ ਵਿੱਚ, ਇੱਕ ਬਾਇਓਕੈਮਿਸਟਰੀ ਮੈਥਡ HPLC ਔਰ ਇੱਕ ਹੈ HPLC। HPLC ਇਜ਼ ਮੋਸਟ ਵੰਡਰਫੁਲ ਟੈਸਟ, ਬੈਟਰ ਰਿਜ਼ਲਟ। ਬਾਇਓਕੈਮਿਸਟਰੀ ਦੇ ਵਿੱਚ ਵੈਰੀਏਸ਼ਨ ਹੈਗੀ ਹੈ, ਉਹਦੇ ਵਿੱਚ ਕੋਈ 60 to 90% ਵੇਰੀਏਸ਼ਨ ਹੈਗੀ ਹੈ। ਪਰ ਪਹਿਲਾਂ ਤਾਂ ਸਾਡੇ ਲੋਕਾਂ ਨੇ ਵੀ ਗਾਈਡ ਕੀਤਾ ਭਾਈ HbA1c ਟੈਸਟ ਕਰਾਓ, HPLC ਮੈਥਡ ਕਰਵਾਓ ਔਰ ਅੱਛੀ ਲੈਬ ਤੋਂ ਕਰਵਾਓ। ਬਿਲਕੁਲ ਤੁਸੀਂ ਮਾੜੀ ਲੈਬ ਤੋਂ ਕਰਵਾਉਂਦੇ ਹੋ, ਉਹ ਤੁਹਾਨੂੰ ਸਾਰਾ ਡਾਇਗਨੋਸਟਿਕ ਦਾ ਚੇਂਜ ਹੈ ਪੇਸ਼ੈਂਟ ਦਾ। ਬਿਲਕੁਲ ਫਾਲਸ ਕੌਣ ਹੈ? ਡਾਕਟਰ ਫਾਲਸ ਆਇਆ ਵੀ ਯਾਰ ਤੁਸੀਂ ਗਲਤ ਕਰਤਾ। ਸਮਟਾਈਮਸ ਕੰਬੀਨੇਸ਼ਨ ਤੁਹਾਡੀ ਪੋਸਟ ਮੈਡੀਕਲ ਪੀਕ ਵੱਧ ਰਹੀ ਹੈ, 200 ਤੱਕ ਜਾ ਰਹੀ ਹੈ, ਤੁਹਾਡੀ ਫਾਸਟਿੰਗ ਵੱਧ ਰਹੀ ਹੈ, ਅਕੋਰਡਿੰਗਲੀ HbA1c ਵੀ ਆ ਗਿਆ। ਸੋ ਇਹ ਕੰਬੀਨੇਸ਼ਨ ਹੈ ਜਿਹਨੂੰ ਦੇਖ ਕੇ ਅਸੀਂ ਗੈਸ ਕਰਦੇ ਹਾਂ। ਮੈਂ ਖਾਲੀ HbA1c ਤੇ ਵੀ ਨਹੀਂ ਕਹੀ ਜਾਂਦਾ ਕਿ HbA1c ਜੋ ਡਾਇਬੈਟਿਕ ਔਰ ਪ੍ਰੀ ਡਾਇਬੈਟਿਕ, ਵੀ ਹੈਵ ਟੂ ਰਿਲੇਟ ਆਲ ਅਦਰ ਫੈਕਟਰਸ। ਉਹਦੀ ਫਾਸਟਿੰਗ ਵੀ ਦੇਖਦੇ ਹਾਂ, ਪੋਸਟ ਮੈਡੀਕਲ ਵੀ ਦੇਖਦੇ ਹਾਂ। ਚਲੋ ਨੈਕਸਟ ਸਟੈਪ ਕਰਦੇ ਹਾਂ। रिस्क फैक्टर्स ਹੁਣ ਅਸੀਂ ਕਹੀਏ ਕਿ ਕਿਹੜੇ ਲੋਕ ਜਿਹੜੇ ਰਿਸਕ ਤੇ ਹੈਗੇ। ਹੁਣ ਮੇਰੇ ਕੋਲ ਚਾਹਣਾ ਕਹਿੰਦੇ ਕੁਐਸਚਨ ਸਭ ਤੋਂ ਪਹਿਲਾਂ ਏਜ ਇਟਸੈਲਫ ਇਜ਼ ਅ ਰਿਸਕ ਫੈਕਟਰ। ਤੁਹਾਡੀ ਏਜ ਵੱਧਦੀ ਪਈ ਹੈ, ਯੂ ਆਰ ਐਟ ਰਿਸਕ। You are at risk of pre-diabetes, you are at risk of diabetes, you are at risk of cardiovascular disease, you are at risk of cancer। जो तुसी उम्र बढ़ती पई ਤੁਹਾਡੀ बीमारियों का खतरा बढ़ता गया। सेकंड और you can't challenge ये नॉन मॉडिफाइड फैक्टर है, तुसी को मॉडिफाई नहीं कर सकते, ये तो बढ़ रही। सेकंड फैमिली हिस्ट्री, एनो तुसी चेंज नहीं कर सकते। इफ बोथ पेरेंट्स आर डायबिटिक, अगर दोनों पेरेंट्स डायबिटिक में, you have 50 to 80% chances of developing diabetes. If one of the parent is diabetic, then 30 to 40%. And if your sibling is diabetic, then again 30 to 40%. So family history in type 2 diabetes, it does matter. Fourth, not. Third, ये दोनों नॉट मॉडिफाइबल है। तो उसी फैमिली स्विच कुछ नहीं कर सकते चेंज, तो उसी एज में चेंज नहीं कर सकते, बट उसको अगले वाले जो जिन्हें भी मैं लेकर जा रहा है ऑल आर मॉडिफाइबल। ओबेसिटी, हाई BMI, वेस्ट लाइन ज्यादा है, जिन्हें भी ओबीस है, जिन्हों का BMI more than 45, waist size इन्हों का especially males ਦੇ ਵਿੱਚ above 40 है, 40 inches, and females ਦੇ ਵਿੱਚ above 35 है, they are at risk. This abdominal fat ਜਿਹੜੀ ਤੁਸੀਂ ਅਸੀਂ ਰੱਖੀ ਹੋਈ ਹੈ, this is very dangerous fat, this is very inflammatory fat, ਇਹ very angry fat है, it causes insulin resistance, ਜਿਹੜਾ ਅੱਗੇ ਜਾ ਕੇ ਸਾਰੀ ਇੱਕ ਮੈਟਾਬੋਲਿਕ ਸਿੰਡਰੋਮ ਦਾ ਇੱਕ ਬਣ ਜਾਂਦਾ, ਜਿਹਦੇ ਵਿੱਚ ਤੁਹਾਡੇ ਟ੍ਰਾਈਗਲਿਸਰਾਈਡ ਹਾਈ ਹੋ ਜਾਂਦੇ, ਤੁਸੀਂ ਪ੍ਰੀ ਡਾਇਬੈਟਿਕ ਹੈਗੇ ਹੋ, ਤੁਹਾਡੇ BP ਰੇਸ ਹੋਣਾ ਸ਼ੁਰੂ ਹੋ ਜਾਂਦਾ, ਤੁਹਾਡੀ ਸ਼ੂਗਰ ਵੀ ਵਧਣੀ ਸ਼ੁਰੂ ਹੋ ਜਾਂਦੀ, ਇੱਕ ਸਾਰਾ ਹੀ ਪ੍ਰੀ ਅਸੀਂ ਮੈਟਾਬੋਲਿਕ ਸਿੰਡਰੋਮ ਕਹਿੰਦੇ ਔਰ ਸਿੰਡਰੋਮ X। ਸੋ ਇਹ ਪਾਰਟ ਹੈ ਅਗਰ ਤੁਸੀਂ ਓਵਰਵੇਟ ਜਾਂ obese ਹੋ। ਨੈਕਸਟ PCOD, Dr. Sunil, PCOD, gestational diabetes, PCOD, ladies ਦੇ ਵਿੱਚ polycystic ovarian disease, ਉਹ 20 ਨੇ, ਉਹਨਾਂ ਦੇ ਵਿੱਚ hyperinsulinemia, insulin resistance ਹੈ, anovulatory cycle ਹੈ, ਸਭ ਤੋਂ most common cause of infertility in females PCOD, polycystic ovarian disease, gestational diabetes, ਜਿਨ੍ਹਾਂ ਨੂੰ pregnancy ਦੇ time diabetes ਹੁੰਦੀ ਹੈ, but once they deliver the child, ਉਸ ਤੋਂ ਬਾਅਦ ਇਹ ਠੀਕ ਵੀ ਹੋਏਗੀ, but they are always at risk, ਉਹਨਾਂ ਨੂੰ ਅੱਗੇ ਜ਼ਿੰਦਗੀ 'ਚ diabetes ਹੋਣ ਦਾ ਖਤਰਾ ਬਣਿਆ ਰਹਿੰਦਾ। मेडिकल टर्म है, मैं एक्सप्लेन करना, एक्यांथोसिस निग्रिकेंस एंड स्किन टैक्स, बहुत इंपॉर्टेंट।
ਐਕੈਂਥੋਸਿਸ ਨਿਗਰਿਕ ਐਸਿਡ ਤੁਹਾਡੀ ਨੈਕ ਦੇ ਪਿੱਛੇ ਜਾਂ ਆਰਮਪਿਟ ਤੇ ਜਾਂ ਗ੍ਰਾਇਮ ਸੀਜ਼ਨ ਤੇ ਤੁਹਾਡੀ ਸਕਿਨ ਡਾਰਕ ਪੈਚੀ ਵੈਲਵਟੀ ਥਿਕ ਹੋ ਜਾਂਦੀ ਹੈ। ਤੁਸੀਂ ਦੇਖੋ ਕਈ ਜਾਣਿਆਂ ਦੀ ਪਿੱਛੇ ਬਹੁਤ ਥਿਕ ਸਕਿਨ ਹੋ ਜਾਂਦੀ ਹੈ, ਦੈਟ ਇਜ਼ ਐਕੈਂਥੋਸਿਸ ਨਿਗਰਿਕ ਐਸਿਡ। ਇਹ ਸਾਈਨ ਹੈ ਪ੍ਰੀ ਡਾਇਬੀਟਿਸ ਤੇ ਡਾਇਬੀਟਿਸ ਦਾ। ਐਂਡ ਸਮਟਾਈਮ ਸਕਿਨ ਟੈਗਸ, ਇਹ ਸਕਿਨ ਟੈਗਸ ਲਾਈਕ ਬਿਨਾਈਨ ਸਕਿਨ ਟਿਊਬਰਸ, ਸਕਿਨ ਦੀ ਗਰੋਥ ਹੋ ਜਾਂਦੀ ਹੈ, that is because of insulin resistance। ਜਦੋਂ insulin resistance ਹੋਏਗੀ insulin level ਜ਼ਿਆਦਾ ਹੋਣਗੇ, that's why I told you ਨਾ ਕਿ C peptide check ਕਰਾਓ। ਜੇ insulin ਦੇ ਜ਼ਿਆਦਾ ਲੈਵਲ ਜ਼ਿਆਦਾ ਹੋਣਗੇ, insulin is a proliferating hormone, it causes growth, it causes differentiation। ਉਹ ਤੁਹਾਡਾ ਜਿਹੜਾ skin tag ਨਿਕਲ ਕੇ ਆ ਰਿਹਾ, that is due to hyperinsulinemia। so ਇਹ ਵੀ ਇੱਕ risk factor ਹੈ। then lack of sleep and stress। अगर तारी नींद पूरी नहीं हो रही 7 ਤੋਂ 8 घंटे रोज, ਈਵਨ ਕਈ ਸਟੱਡੀਜ਼ ਨੇ ਜਿੱਥੇ 4-5 ਰਾਤਾਂ ਤੱਕ ਸੌਣ ਨਹੀਂ ਦਿੱਤਾ ਗਿਆ, ਐਂਡ ਦੇ ਫਾਊਂਡ ਦੈਟ ਉਸ ਤੋਂ ਬਾਅਦ ਉਹ ਲੋਕ ਇਨਸੂਲਿਨ ਰੈਜ਼ਿਸਟੈਂਟ ਹੋ ਗਏ। ਸੋ ਸਲੀਪ ਇਜ਼ ਇੰਨਾ ਇੰਪੋਰਟੈਂਟ ਪਾਰਟ ਹੈ। ਸੇਮ ਲਾਈਕ ਸਟ੍ਰੈਸ, ਅਸੀਂ ਸਟ੍ਰੈਸ ਹੁੰਦੇ ਹਾਂ, ਸਾਡੇ ਸਟ੍ਰੈਸ ਹਾਰਮੋਨ ਰਿਲੀਜ਼ ਹੁੰਦੇ ਜਿਹੜੇ ਕਿ ਸ਼ੂਗਰ ਵਧਾਉਂਦੇ ਹੈ। ਸੋ ਇਹਦੀ ਪਾਰਟ ਹੈ ਸਟ੍ਰੈਸ ਐਂਡ ਲੈਕ ਆਫ ਸਲੀਪ, ਵੈਰੀ ਇੰਪੋਰਟੈਂਟ। ਠੀਕ ਹੈ ਜੀ, ਰਿਸਕ ਫੈਕਟਰਸ, ਤੁਸੀਂ ਤੁਹਾਡਾ weight ਜ਼ਿਆਦਾ ਹੈ, ਤੁਹਾਡਾ BMI ਜ਼ਿਆਦਾ, ਬੇਸਲਾਈਨ ਜ਼ਿਆਦਾ ਹੈ, ਪੋਲੀਸਿਸਟਿਕ ਵੇਰੀਐਂਟ ਡਿਜ਼ੀਜ਼ ਹੈ, ਜੈਸਟੇਸ਼ਨ ਡਾਇਬੀਟਿਸ ਹੈ, ਤੁਹਾਡੇ ਸਕਿਨ ਟਾਈਪਸ ਨੇ, ਸਲੀਪ ਪ੍ਰੋਪਰ ਨਹੀਂ ਹੈ, ਸਟ੍ਰੈਸ ਹੈ, ਯੂ ਹੈਵ ਫੈਮਿਲੀ ਹਿਸਟਰੀ ਐਂਡ ਐਡਵਾਂਸਿੰਗ ਏਜ। ਹੁਣ ਲੋਕੀ ਤੇ ਕਹਿੰਦੇ ਯਾਰ ਇਟਸ ਨਾਟ ਅ ਬਿਗ ਡੀਲ, ਅਸੀਂ ਇੱਥੇ ਆਏ ਆ, ਮੈਨੂੰ ਪ੍ਰੀ ਡਾਇਬੀਟਿਸ ਨਹੀਂ ਹੈਗੀ, ਇਟਸ ਨਾਟ ਅ ਬਿਗ ਡੀਲ ਫॉर मी। ਮੈਂ ਕਿਉਂ ਆਇਆ ਕਿ ਤੁਹਾਡੀ ਉਮਰ ਨਹੀਂ ਵਧਣੀ, ਪਹਿਲਾ ਰਿਸਕ ਫੈਕਟਰ ਕਿ ਤੁਹਾਡੀ ਫੈਮਿਲੀ ਹਿਸਟਰੀ ਨਹੀਂ ਹੈ, ਹੋ ਸਕਦਾ ਨਾ ਵੀ ਹੋਵੇ, ਬਟ ਕਿਤੇ ਨਾ ਕਿਤੇ ਇਹਨਾਂ ਚੋਂ ਕਈ ਰਿਸਕ ਫੈਕਟਰ ਸਾਡੇ ਨਾਲ ਰਿਲੇਟ ਕਰਦੇ ਪਏ ਨੇ। ਔਰ ਤੁਹਾਨੂੰ ਹੈਰਾਨੀ ਹੋਏਗੀ ਸੁਣ ਕੇ, ਸ਼ੌਕਿੰਗ ਇਫੈਕਟ, ਇੰਡੀਆ ਦੇ ਵਿੱਚ 10 ਜਣਿਆਂ ਵਿੱਚੋਂ 1 ਜਣਾ ਡਾਇਬੀਟਿਕ ਹੈ। 10 ਜਣਿਆਂ ਚੋਂ 1 ਜਣਾ ਡਾਇਬੀਟਿਕ ਹੈ, 6 ਜਣਿਆਂ ਚੋਂ 1 ਜਣਾ ਪ੍ਰੀ ਡਾਇਬੀਟਿਕ ਹੈ, ਔਰ 3 ਜਣਿਆਂ ਚੋਂ 1 ਜਣਾ ਦੇ ਆਰ ਹੈਵਿੰਗ ਇਨਸੂਲਿਨ ਰੈਜ਼ਿਸਟੈਂਸ। और ਅਸੀਂ ਨੂੰ ਕੰਟਰੋਲ ਕਿਉਂ ਨਹੀਂ ਕਰ ਪਾਉਂਦੇ? ਬਿਕੋਜ਼ 90% ਆਫ ਦਾ ਪੀਪਲ ਦੇ ਡੋਂਟ ਨੋ ਦੇ ਹੈਵ ਪ੍ਰੀ ਡਾਇਬੀਟਿਸ। ਮੈਂ ਇੱਥੇ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦਾ ਪਿਆ, ਕੋਈ ਟੈਸਟ ਪ੍ਰਮੋਟ ਨਹੀਂ ਕਰਦਾ ਪਿਆ। ਦਿਸ ਇਜ਼ ਅ ਸਿੰਪਲ ਐਜੂਕੇਸ਼ਨ ਪ੍ਰੋਗਰਾਮ ਫ੍ਰੀ ਆਫ ਕਾਸਟ ਕਿ ਭਾਈ ਅਸੀਂ ਕਿਸ ਤਰ੍ਹਾਂ ਜਾਣਨਾ ਹੈ ਕਿ ਅਸੀਂ ਪ੍ਰੀ ਡਾਇਬੀਟਿਸ ਹੈ। ਸੋ 90% ਆਫ ਦਾ ਪੀਪਲ ਦੇ ਡੋਂਟ ਨੋ ਦੇ ਹੈਵ ਪ੍ਰੀ ਡਾਇਬੀਟਿਸ। ਪਰ ਜੇ ਉਹ ਜਾਣਨ ਲੱਗ ਪੈਣ, ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰ ਲੈਣ, ਬੜੀਆਂ ਚੀਜ਼ਾਂ ਚੇਂਜ ਹੋ ਸਕਦੀਆਂ। ਬੜਾ ਅਸੀਂ ਡਾਇਬੀਟਿਸ ਦਾ ਬਰਡਨ ਇੰਡੀਆ ਦੇ ਘਟਾ ਸਕਦੇ ਹਾਂ। ठीक है, चलिए क्या सिम्टम्स, प्री डायबिटीज का मोस्ट डेंजरस सिम्टम जानते होती है? कैन एनीबॉडी गेस? मोस्ट डेंजरस सिम्टम ऑफ प्री डायबिटीज इज इट्स सिम्टमलेस। जब कोई सिम्टम पता नहीं चलता कि तुम प्री डायबिटीज यू चेक तब वो पता नहीं चल सकता। सो फर्स्ट सिम्टम सिम्टमलेस। ਸੈਕਿੰਡ, ਫ੍ਰੀਕੁਐਂਟ ਯੂਰੀਨੇਸ਼ਨ। ਤੁਹਾਨੂੰ ਲੱਗਦਾ ਕਿ ਤੁਸੀਂ ਰਾਤ ਨੂੰ ਇੱਕ ਵਾਰੀ ਉੱਠਦੇ ਸੀ, ਹੁਣ ਤੁਹਾਨੂੰ ਰਾਤ ਨੂੰ 2 ਵਾਰੀ ਉੱਠਣਾ ਪੈਂਦਾ ਹੈ। ਗੋ ਐਂਡ ਚੈੱਕ ਯੂਰ ਸ਼ੂਗਰ ਲੈਵਲਸ। ਤੀਸਰਾ, ਹੰਗਰ ਜਾਂ ਕ੍ਰੇਵਿੰਗਸ ਫॉर ਸ਼ੂਗਰ। when you are hyper insulinemia, when you have hyper insulinemia, ਤੁਹਾਡੇ insulin level ਵੱਧ ਹੁੰਦੇ ਹੈ, you can't burn fat, you start burning sugar। और अगर तुहानू 2 घंटे बाद तक खाना कुछ ना मिले तो तुसी यू फील इरिटेबल, हैडेक होनी शुरू हो जाती है, अरे मैनू कुछ ना कुछ चाहिए। कितने लोगों का सिम्टम्स है? चेक करना प्री डायबिटीज में हो गए थे। विजन प्रॉब्लम, ਜਿਹੜੀਆਂ ਡਾਇਬੀਟਿਸ ਆਉਂਦੀਆਂ ਹੈ ਕਿ ਸਟਾर्ट ਪ੍ਰੋਬਲਮਸ ਪ੍ਰੀ ਡਾਇਬੀਟਿਸ ਵੀ ਹੋ ਸਕਦੀ ਹੈ। ਮੇਰਾ ਮਕਸਦ ਤੁਹਾਨੂੰ ਡਰਾਣਾ ਨਹੀਂ ਹੈ, ਸਾਡਾ ਮਕਸਦ ਤੁਹਾਨੂੰ ਅਵੇਅਰ ਕਰਨਾ ਹੈ। ਇਹ ਉਹ ਸਟੇਜ ਹੈ ਜਿਹਨੂੰ ਤੁਸੀਂ ਫੜੋਗੇ ਤਾਂ ਚਾਹੋ ਤਾਂ ਸਾਰੀ ਉਮਰ ਡਾਇਬੀਟਿਸ ਨਾ ਹੋਏਗੀ। ਔਰ ਇਹ ਸਟੇਜ ਨੂੰ ਸਕਿਪ ਕਰੋਗੇ ਤਾਂ ਵਨ ਡੇ ਯੂ ਵਿਲ ਵੇਕ ਅਪ, ਯੂ ਚੈੱਕ ਯੂਰ ਸ਼ੂਗਰ ਐਂਡ ਇਟ ਵਿਲ ਕਮ ਅਰਾਊਂਡ 300-400 ਹੋਏ ਇਹਨਾਂ ਦੀ ਸ਼ੂਗਰ ਹੋਈ, ਜਿੱਦਾਂ ਲੋਕਾਂ ਨੂੰ ਹੁੰਦਾ ਪਿਆ। ਕੀ ਕਰਦੇ ਨੇ ਮੋਸਟਲੀ, ਕਿਸੇ ਨੇ ਕੈਂਪ 'ਚ ਜਾਂਦੇ ਨੇ, ਯਾਰ ਕੈਂਪ 'ਚ ਸ਼ੂਗਰ ਚੈੱਕ ਕਰਾਈ ਸੀ 400 ਆ ਗਈ। ਉਹ ਇਸ ਕਰਕੇ ਆਈ ਕਿ ਇਸ ਲੈਵਲ ਨੂੰ, ਇਸ ਸਟੇਜ ਨੂੰ ਤੁਸੀਂ ਬੜਾ ਬੁਰੀ ਤਰ੍ਹਾਂ ਇਗਨੋਰ ਕੀਤਾ ਹੋਇਆ ਸੀ। कितने जाने होना इग्नोर नहीं करेंगे? सारे फैटीग, थकावट महसूस करते हो बिकॉज ऑफ लैक ऑफ एनर्जी। ਤੁਹਾਡੇ इंसुलिन लेवल ज़्यादा है, ਤੁਸੀਂ फैट बर्न नहीं कर सकते, ਤੁਸੀਂ शुगर बर्निंग मोड 'ਚ ਹੋ।
ठीक है, वो अगर सेल रेजिस्टेंट है, शुगर भी अंदर नहीं जा रही, तुम थकावट महसूस करते हो। मेमोरी इश्यूज सुना कभी किसी को कहते यार मेरी याददाश्त घट ही गई है, चीज़ें याद नहीं रही हैं, मैं बड़ा सुंदर। सो जिन्होंं असीं अगे जाके टाइप 3 डायबिटीज भी कहते हैं, दैट इज इंसुलिन रेजिस्टेंस ऑफ ब्रेन। सो ये असीं सारे फैक्टर प्री डायबिटीज भी देख सकते हैं। एंड मोस्ट इंपॉर्टेंट अंडरस्टैंड पिल्स एंड नीडल सेंसेशन इन फीट, मेरे पैर ये तो सब तो ज़्यादा मेरे को आते हैं पेशेंट सिंपल कंप्लेन करते मेरे पैर सौंदे जे मेरे पैर से कितने लेडीज आती हैं कि मेरे पैर सौंदे मेरे पैर जिमें लगता जिवें सूइयां चुपी होंगी। सो कुड बी अ साइन ऑफ प्री डायबिटीज। शुगर कई चेक करने वास्ते चेक करा के लिया देखो जी ठीक आई 130 है, असं कहने रुक जा बेबी हम साढ़े लैवल साढ़े हिसाब से चेक करा गो फॉर GTT, पता चलता कि पी कितने बनती पई। जो ताड़ी शुगर रेस होंगी, जिवें उन्होंने पहले क्वेश्चन पूछा सी, जो शुगर रेस होंगी है ना नॉर्मली असीं 100 तक मेनटेन करते हैं, 100 तो उपर जाती है तो ये नर्व्स में भी प्रॉब्लम करती है, छोटिया वैसल्स में भी प्रॉब्लम करती है, ताकि हर ऑर्गन्स में लपेटे च लैंदी पई। सो जब तक असं डायबिटीज होंगे तब तक बहुत कुछ हो चुका होंगे। सो सैक्शन 2 कंप्लीट, रिस्क फैक्टर की ने ते सिम्पटम्स की ने। रिस्क कौन कौन है, जिन्हों की वधदी उम्र है, और रिस्क कौन है जिन्हों की फैमिली हिस्ट्री माँ प्यो को शुगर हैगी है, भरावां नूं शुगर हैगी या भैन नूं शुगर हैगी है। और रिस्क कौन है जिन्हों का वेट ज़्यादा है, BMI ज़्यादा है। और रिस्क कौन है वो लेडीज जिन्होंने PCOD है। और रिस्क कौन ने गैस्ट्रेशन डायबिटीज जिन्होंने प्रेगनेंसी के टाइम डायबिटीज हुई है। तो सिम्पटम्स सब तो इग्नोर होने वाला सिम्पटम पहले ये सिम्पटम लैस पता नहीं चलता, चलते पे साल एक सडनली शुगर चेक कराई गई 300 आती है। सो ये सानू आप ही चेक करना पैना। मोस्टली असी 45 तो बाद कहीदा कि तुम शुगर हर साल चेक कराओ, बट मेरे हिसाब से ये 35 होनी चाहिए। ठीक है, सैक्शन 2 कंप्लीटेड। मैं बड़े हिसाब से बनाया कि सारे लोग समझ सकें कि आ रही समझ क्लियर है। हाँ श्योर माइक नो डॉक्टर भानुपुरी जी क्वेरी। Congratulations, sir. You look awesome on the stage. Thank you. And my question is that you are saying that the first symptom is symptomless in those patients which are preterm, right? If the patient wants if the patient comes to my clinic with the complaint of fatigue only, right? And there is no history of diabetes, both in the paternal as well as in the maternal side. And the age of the patient is nearly about 34, and she is a female patient, right? And she told me that every time when I go for the blood sugar test, fasting it comes out to be less than 100, and random it comes out to be 130 or 140. And should I ask her to go for GTT or HbA1c, and how frequently we should do these kind of tests? And how frequently that HbA1c and GTT should be done if say, a general practitioner like me, he wants to get aware that the patient is going to have diabetes in the near future. So that is a big question, you know, he's asked. डॉक्टर साहब ने बड़ा अच्छा क्वेश्चन पूछा है कि मेरे को एक पेशेंट आ रही है 30 और 35 ईयर ओल्ड, शी ऑलवेज कंप्लेन्स ऑफ फैटीग में थकावट रहती है। थकावट रहना इतना बड़ा वाइडली क्या सिम्टम है। फैटी लिवर होए किसी को यू नो मोस्ट कॉमन सिम्टम की है फैटीग। हाइपोथायराइडिज्म हो गए की है कॉमन सिम्टम फैटीग। सो इतने तुहानू सारिया चीज़ां चेक करनियां पैणियां, नॉट ओनली कि शुगर, तुहानू दा थायराइड स्टेटस चेक करना पैना है, नाल तुहानू दा फैटी लिवर भी चेक करना पैना है। गो फॉर LFT लिवर फंक्शन टेस्ट, गो फॉर HbA1c, गो फॉर थायराइड, तीनों को मिलाओ तुहानू दा जवाब मिल जाएगा। चलिए चलिए, एनी अदर क्वेश्चन? जे बाप नूं शुगर आ, जे बाप नूं शुगर आ, उन्होंने आवाज़ वैसे बड़ी अच्छी है। जे बाप नूं शुगर आ ते बेटी नूं होगी, जे मां नूं शुगर आ ते बेटे नूं हो सकती है, कोई इस तरह नथिंग लाइक दैट, नथिंग लाइक दैट। जो सर में इन जनरल असीं पढ़िया है कि ਉਹਦੇ 'ਚ है कि बोथ पेरेंट्स आर डायबिटिक, 50 to 80% चांसेस है कि उन्होंने अगे जाके लेटर टाइप बच्चों को डायबिटीज हो सकती है। इफ वन पेरेंट्स डायबिटिक then 30 to 40% चांसेस आर देयर ऑफ डेवलपिंग डायबिटीज। सेम सिमलिक्स ਭਰਾ ਜਾਂ ਭੈਣ ਨੂੰ ਕਿਸੇ ਨੂੰ ਹੈਗੀ ਹੈ, ਇਦਾਂ ਦਾ फैमिली ਕੋਈ है हिस्ट्री होवे तो कितनी एज तो बाद शुगर होने चांसेस है? हां फैमिली हिस्ट्री सर होवे ऐसा कुछ नहीं कहा जाता। अगर उसका लाइफस्टाइल बड़ा है, अगर ये ईटिंग हैबिट्स
ਮਾੜੀਆਂ ਤਾਂ ਫਿਰ ਤੋਂ 20 ਦੇ ਵਿੱਚ ਵੀ ਜਾ ਸਕਦਾ ਤੇ ਅਗਰ ਉਹ ਆਪਣੀ ਈਟਿੰਗ ਹੈਬਿਟ ਸਹੀ ਰੱਖਦਾ ਹੈ ਲਾਈਫ ਸਟਾਈਲ ਐਕਟਿਵ ਰੱਖਦਾ ਹੈ ਤਾਂ ਕੱਲ੍ਹ ਹੋ ਸਕਦਾ ਉਹਨੂੰ ਹੋਵੇ ਹੀ ਨਾ ਸੋ ਦਿਸ ਇਜ਼ ਅ ਮੋਡੀਫਾਈਬਲ ਫੈਕਟਰ ਮੈਂ ਦੱਸਿਆ ਨਾ ਇਹਨੂੰ ਅਸੀਂ ਮੋਡੀਫਾਈ ਕਰ ਸਕਦੇ ਇਹਨਾਂ ਜੀਨਸ ਨੂੰ ਜੇ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰੀਏ ਥੀਸ ਆਰ ਮੋਡੀਫਾਈਬਲ ਜੀਨਸ ਜਿਹੜੀਆਂ ਫੈਮਿਲੀ ਹਿਸਟਰੀ 'ਚ ਆਉਂਦੀਆਂ ਪਈਆਂ ਸਪੋਜ਼ ਕਿਸੇ ਨਾਲ ਡਿਸਕਸ ਕਰ ਰਿਹਾ ਸੀ ਕੋਈ ਅੰਗਰੇਜ਼ ਹੈ ਉਹਦੇ ਬਰਾਊਨ ਹੇਅਰ ਗੋਰਾ ਰੰਗ ਤੇ ਉਹਦੇ ਬੱਚੇ ਕਿਹੋ ਜਿਹੇ ਹੋਣਗੇ ਸੇਮ ਇਹ ਡਿਕਟੇਟਰ ਜੀਨਸ ਨੇ ਇਹ ਡਿਕਟੇਟ ਕਰਦੀਆਂ ਬਈ ਹੈ ਤੇ ਇਹੀ ਹੋਣਾ ਜਿਹੜੀਆਂ ਜੀਨਸ ਫॉर ਡਾਇਬੀਟੀਜ਼ ਬਲੱਡ ਪ੍ਰੈਸ਼ਰ ਕਾਰਡੀਓਵੈਸਕੁਲਰ ਡਿਜ਼ੀਜ਼ ਹਾਰਟ ਅਟੈਕ ਕੈਂਸਰ these are modified genes ਅਗਰ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰ ਸਕਦੇ ਹੋ ਤੁਸੀਂ ਨਾ ਜੀਨਸ ਨੂੰ ਟਰਨ ਟਿਊਨ ਕਰ ਸਕਦੇ ਹੋ ਆਪਣੇ ਹਿਸਾਬ ਨਾਲ ਤੁਸੀਂ ਕਮ ਸੇ ਕਮ ਡਿਲੇ ਕਰ ਸਕਦੇ ਹੋ ਇਹ ਸਰ ਇੱਕ ਡਾਇਬੀਟਿਕ ਲੈਕਚਰ ਆ ਆਊਟ ਆਫ ਸਿਲੇਬਸ ਜਾਂ ਵਿਦ ਸਿਲੇਬਸ ਜਿਹੜੇ ਪੇਰੈਂਟਸ ਨੂੰ ਸ਼ੂਗਰ ਨਹੀਂ ਹੁੰਦੀ ਨਾ ਮਦਰ ਨਾ ਫਾਦਰ ਨੂੰ ਪਰ ਬੱਚੇ ਨੂੰ 5 ਤੋਂ 10 ਸਾਲ ਦੀ ਉਮਰ 'ਚ ਸ਼ੂਗਰ ਹੋ ਜਾਂਦੀ ਹੈ that is type 1 diabetes not type 2 diabetes type 1 diabetes ਹੁੰਦੀ ਹੈ ਤੁਹਾਡਾ ਆਪਣਾ ਇਮਿਊਨ ਸਿਸਟਮ ਤੁਹਾਡੇ ਆਪਣੇ ਜਿੱਥੋਂ ਇਨਸੂਲਿਨ ਬਣਦੀ ਹੈ we call it beta cells of pancreas ਉਹਨਾਂ ਨੂੰ ਡਿਸਟਰੋਏ ਕਰਦਾ that is autoimmune disease totally different from type 2 diabetes we are talking about type 2 diabetes that is type 1 diabetes no connection but ਜਿਹੜੀ ਉਹਨਾਂ ਨੂੰ ਡਾਇਬੀਟਿਸ ਹੁੰਦੀ ਹੈ ਇੱਥੇ ਬੈਠੇ ਹੋਣਗੇ ਇਹਨਾਂ ਦਾ 3 ਸਾਲ ਦਾ ਬੱਚਾ ਹੈ ਇਸ ਡਾਇਬੀਟਿਕ इंसुलिन चलती पई उन्होंने इलाज सिर्फ इंसुलिन है यू हैव टू गिव इंसुलिन क्योंकि उन्होंने बीटा सेल जितों इंसुलिन बनती है वो कंप्लीटली डिस्ट्रॉय हो चुके अगर असं उन्होंने सी पेप्टाइड कराइए सी पेप्टाइड टेस्ट दसिया जितों पता चलता कि दैट विल कम आउट टू बी जीरो ऑलमोस्ट नियर जीरो सो उन्होंने असीं किसी होर मेडिसिन नहीं पा सकते सारी उम्र इंसुलिन लैनी पएगी करिए जी हाँ जी सर माइक दो बड़ा इंटरेक्टिव सेशन रखिए बोरिंग ना फील करना पूछो क्वेश्चन ਹਾਰਟ ਪੇਸ਼ੈਂਟ ਹੁੰਦੇ ਉਹਨਾਂ ਨੂੰ अगर जिवें जिवें कॉम्प्लिकेशंस वधदी जांदियां ने ना सानू मेडिसिन देनियां पैंदियां मैं मेडिसिन ਨੂੰ डिनाई नहीं करता पिया ਸਟੈਟਿਕਸ ਨੇ ਉਹ ਆਤੇ ਆਤੇ ਸ਼ੂਗਰ ਦੇ ਉਹ ਇਹ ਪਾਰਟ ਡਿਸਕਸ ਕਰੀਏ ਉਸ ਤੋਂ ਬਾਅਦ ਤੁਹਾਡਾ ਕੁਐਸਚਨ ਫਿਰ ਲਵਾਂਗੇ ਉਹ ਤੇ ਤੁਹਾਨੂੰ ਜਵਾਬ ਮਿਲੇਗਾ ਅੱਛਾ ਬਾਕੀ 80% ਦੇ 80 ਜਿਸ ਏਜ ਵੱਧ ਜਾਂਦੀ ਉਹ ਤੋਂ ਦੱਸਦੇ ਆ ਕਿ ਜਿਹੜਾ ਫਾਸਟਿੰਗ ਸ਼ੂਗਰ ਦਾ ਲੈਵਲ ਵਧਾ ਹਾਂ ਇਹ ਵੀ ਸਹੀ ਹੈ ਜਿਉਂ ਤੁਹਾਡੀ ਏਜ ਵਧਦੀ ਹੈ ਵਿਦ ਐਵਰੀ 10 ਇਅਰਸ ਆਫ ਏਜ ਜਦੋਂ ਵੱਧਦਾ ਹੈ ਤੁਸੀਂ ਤੁਹਾਡੇ ਇਨਸੂਲਿਨ ਸੈੱਲ ਜੋ ਬੀਟਾ ਸੈੱਲ ਮਾਸ ਹੈ ਉਹ ਵੀ ਥੋੜਾ ਥੋੜਾ ਘਟਦਾ ਜਾਂਦਾ ਹੈ ਦੈਟ ਇਜ਼ ਵਾਈ ਵੀ ਸੇ ਨਾ ਏਜ ਇਜ਼ ਅ ਰਿਸਕ ਫੈਕਟਰ ਇਸੇ ਕਰਕੇ ਤਾਂ ਅਸੀਂ ਏਜ ਨੂੰ ਰਿਸਕ ਫੈਕਟਰ ਕਹਿੰਦੇ ਨੇ ਜਿਹੜੇ ਮੈਂ ਲੈਵਲਸ ਦੱਸੇ ਨਾ ਉਸ ਲੈਵਲ 'ਚ ਅਗਰ ਨਾਰਮਲ ਬੰਦੇ ਆ ਸਕਦੇ ਆ ਵਾਈ ਨਾਟ ਯੂ ਤੁਸੀਂ ਕਿਉਂ ਨਹੀਂ ਆ ਸਕਦੇ ਫਿਰ ਆਪਾਂ ਉਹਨਾਂ ਲੈਵਲਸ ਨੂੰ ਕਿਉਂ ਡਿਨਾਈ ਕਰੀਏ ਠੀਕ ਹੈ ਨਾ ਚਲੋ ਅੱਗੇ ਪਹਿਲੇ ਬੜਾ ਇੰਪੋਰਟੈਂਟ ਪਾਰਟ ਜਿੱਥੇ ਮੈਂ ਜ਼ਿਆਦਾ ਟਾਈਮ ਸਪੈਂਡ ਕਰਨਾ ਚਾਹੁੰਦਾ ਸੀ ਅਗਰ ਤੁਹਾਡੇ 'ਚ ਹੋਰ ਅੱਧਾ ਘੰਟਾ ਬੈਠਣ ਦੀ ਹਿੰਮਤ ਜਾਂਦੀ ਚਲੋ that is the most important part reversing of diabetes or reversing pre-diabetes so pre-diabetes you can switch to diabetes or you can switch back to normal the choice kide achhe hai only you so is part ਨੂੰ ਮੈਨੂੰ ਮੈਡੀਕਲ ਨੂੰ ਸਮਝਾਉਣਾ ਤੇ ਬੜਾ ਈਜ਼ੀ ਰਿਹਾ ਸੀ बट अज मैं कोशिश की कि मैं उनको बड़ा सिंपल तरह एक्सप्लेन करा कि क्यों होंगी प्री डायबिटीज तो प्री डायबिटीज हुई है तो क्यों हुई है की रीजनस है कितने कमियां आ गई जिसे साढ़े करके सामने प्रॉब्लम का सामना करना पै रहा है तो उन्होंने रीजन च फिर असं रिवर्स करांगे बेटा जी क्यों खाना खाने आप इस सैशन में थोड़ा इंटरैक्टिव करिए ताकि बोर ना हो क्यों खाना खाने आप डॉक्टर महाजन नीचे आ जाना सब तो ऊपर बैठे हुए हो क्यों खाना खाना की मिलता है एनर्जी या तो खाने को असी वी बर्न इट या स्टोर इट सो असी जदों भी कुछ खा रहे हो तुसी सोचो जदों भी कुछ खा रहे हो सवेर का मील ब्रेकफास्ट लै रहे हो लंच लै रहे हो डिनर लै रहे हो सिर्फ दो काम होने either you will burn it or you will store it या तुसी यदि तो ताकत लाओ उन्हें इस्तेमाल करोगे या तुसी इन्हें स्टोर करोगे राइट चलिए आगे तुसी खाना लिया सवेरे बिग स्टार्ची मील एंड उस तो बाद है ना तुसी डाइजेस्ट किया after it gets absorbed into the blood ਤੁਹਾਡੇ ਬਲੱਡ 'ਚ ਸ਼ੂਗਰ ਆ ਗਈ ਇੱਥੋਂ ਸ਼ੁਰੂ ਕਰ ਰਿਹਾ ਮੈਂ ਸਪੋਜ਼ ਤੁਸੀਂ 3 ਚਪਾਤੀ ਜਾਂ 3 ਪਰਾਠੇ ਖਾਦੇ ਅਬਜ਼ੌਰਬ ਹੋਇਆ ਡਾਈਜੈਸਟ ਹੋਇਆ ਅਬਜ਼ੌਰਬ ਹੋ ਗਿਆ ਸ਼ੂਗਰ ਤੁਹਾਡੇ ਬਲੱਡ ਵਿੱਚ ਆ ਗਈ ਹੁਣ ਤੁਹਾਡੇ ਗਲੂਕੋਜ਼ ਲੈਵਲ ਅਪ ਹੋਣੇ ਸ਼ੁਰੂ ਹੋ ਗਏ ਰਾਈਟ
ਇਹ ਵਾਲਾ ਬਲੱਡ ਪਲੀਜ਼ ਧਿਆਨ ਨਾਲ ਸੁਣਨਾ ਹੈ। ਇਹੀ ਪੁਆਇੰਟ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿੱਥੇ ਤੁਸੀਂ ਰਿਵਰਸ ਕਰ ਸਕਦੇ ਹੋ। ਇਹ ਬਲੱਡ ਜਿਹਦੇ 'ਚ ਹੁਣ ਸ਼ੂਗਰ ਆ ਚੁੱਕੀ ਹੈ ਖਾਣਾ ਖਾਣ ਤੋਂ ਬਾਅਦ, ਇਹ ਸਰਕੂਲੇਟ ਹੋ ਰਿਹਾ ਹੈ ਪੈਨਕ੍ਰੀਆਸ ਤੋਂ ਵੀ ਜਾਏਗਾ, ਇੱਕ ਛੋਟਾ ਜਿਹਾ ਆਰਗਨ ਪੈਨਕ੍ਰੀਆਸ। ਇਹ ਬਲੱਡ ਪੈਨਕ੍ਰੀਆਸ ਕੋਲ ਜਾ ਰਿਹਾ। ਪੈਨਕ੍ਰੀਆਸ ਕੋਲ ਸੈਂਸਰ ਹੈਗੇ ਆ ਸ਼ੂਗਰ ਚੈੱਕ ਕਰਨ ਵਾਲੇ, ਬੀਟਾ ਸੈਲਸ ਹੈਗੇ ਪੈਨਕ੍ਰੀਆਸ ਦੇ ਕੋਲ। ਤੁਸੀਂ ਨਾਮ ਯਾਦ ਨਾ ਰੱਖਣਾ, ਸਿੰਪਲ ਯਾਦ ਰੱਖੋ, ਸੈਲਸ ਹੈਗੇ ਬੀਟਾ ਸੈਲਸ, ਜਿੱਥੇ ਇਨਸੂਲਿਨ ਨਿਕਲਦੀ ਹੈ ਜਿਹਨਾਂ ਸੈਲਸ ਤੋਂ, ਵੀ ਕਾਲ ਇਟ ਸੈਂਸਰਸ ਫॉर ਗਲੂਕੋਜ਼। ਉਹ ਸੈਂਸ ਕਰਦੇ ਪਏ ਹੈ ਕਿ ਬਲੱਡ 'ਚ ਸ਼ੂਗਰ ਵੱਧ ਚੁੱਕੀ ਹੈ, ਠੀਕ ਹੈ। ਦੇ ਵਿਲ ਰਿਲੀਜ਼ ਅ ਹਾਰਮੋਨ ਕਾਲਡ, cells will release a hormone called insulin. So ਜਦੋਂ ਵੀ ਤੁਸੀਂ ਖਾਓਗੇ, ਜਦੋਂ ਵੀ ਤੁਸੀਂ ਕੁਝ ਖਾਓਗੇ, whenever you eat starchy meal ਜਿਹਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਨੇ, ਉਹ ਅੱਗੇ ਪਾਠ ਡਿਸਕਸ ਕਰਨੇ ਆ, after it get absorbed into the blood sugar will rise, then that blood will go to the pancreas, then pancreas see कि ब्लड शुगर लेवल बढ़ने शुरू हो गए, इट्स ए हार्मोन कॉल्ड इंसुलिन। कितने जाने ने इंसुलिन का नाम सुना है? ऑलमोस्ट सब ने। तो मेरे को ज़्यादा एक्सप्लेन नहीं करना पड़ा। इंसुलिन हार्मोन है, पैनक्रियास तो आता है, पैनक्रियास की टेल के बीटा सेल्स है जोड़े वो बनाते। चलो सो हुण इंसुलिन भी आ गई, शुगर भी है। इंसुलिन का काम की है? इंसुलिन के 3 काम। सब तो पहला काम यह है कि इन्हें शुगर को ब्लड चो कढ़ना है। ਇਹਦਾ ਪਹਿਲਾ ਕੰਮ ਹੈ ਕਿ ਸ਼ੂਗਰ ਨੂੰ ਘਟਾਉਣਾ। ਸੋ ਸਾਨੂੰ ਪਤਾ ਚੱਲ ਗਿਆ ਸਾਡੇ ਬਲੱਡ ਵਿੱਚ ਇਨਸੂਲਿਨ ਵੀ ਆ ਚੁੱਕੀ ਹੈ, ਸ਼ੂਗਰ ਵੀ ਰੇਜ਼ ਹੈ। ਸੋ ਇਨਸੂਲਿਨ ਕੀ ਕਰੇਗੀ, ਤੁਹਾਡੀ ਹੁਣ ਕੋਸ਼ਿਸ਼ ਕਰੇਗੀ ਤੁਹਾਡੀ ਬਲੱਡ ਸ਼ੂਗਰ ਵਾਪਸ ਨਾਰਮਲ ਤੇ ਆਵੇ। ਜਿੱਥੇ ਅਸੀਂ 100 ਤੇ ਸ਼ੁਰੂ ਕੀਤਾ ਸੀ ਖਾਣਾ, ਵਾਪਸ ਆਫਟਰ 2 ਆਵਰਸ 200 ਤੇ ਆਵੇ। ਸੋ ਇਨਸੂਲਿਨ ਕੀ ਕਰੇਗੀ, ਪਹਿਲਾ ਕੰਮ ਅਸੀਂ ਵੈਸੇ ਇਨਸੂਲਿਨ ਦੇ ਰਿਸੈਪਟਰਸ ਜਿਹੜੇ, ਇਨਸੂਲਿਨ ਇਜ਼ ਅ ਬਿਗ ਮੋਲੀਕੂਲ, ਇਟ ਕਾਂਟ ਐਂਟਰ ਦਾ ਸੈਲਸ। ਸੈਲ ਬਾਰੇ ਦੇਖੋ ਤੁਸੀਂ, ਸਾਡੇ ਟ੍ਰਿਲੀਅਨਸ ਆਫ ਸੈਲਸ, हर सेल के अंदर इंसुलिन नहीं जा सकती, ना ही ग्लूकोज जा सकता। देखो कि हैरानी वाली गल है, सारे जाने पल्ले वालों, ग्लूकोज सेल के अंदर सीधा नहीं जा सकता। इट कांट एंटर इनटू द सेल्स। किसी भी सेल के विच ग्लूकोज एंटर नहीं कर सकता, बिकॉज जी सेल मेम्ब्रेन दैट इज ए बायलेटरल लेयर, ग्लूकोज बिग मॉलिक्यूल, पोलर मॉलिक्यूल, इट कांट एंटर इनटू द सेल। सो इसका मतलब ग्लूकोज भी सीधा सेल के अंदर नहीं जा सकता, इंसुलिन भी सीधा सेल के अंदर नहीं जा सकती, तो फिर काम होएगा क्या? सो एवरी सेल ਉਹਦੇ ਬਾਹਰ, ਸੈਲ ਮੈਂਬਰੇਨ ਦੇ ਬਾਹਰ ਇਨਸੂਲਿਨ ਦੀ ਗੱਲ ਸੁਣਨ ਵਾਸਤੇ ਕੁਝ ਲੱਗਿਆ ਹੋਇਆ, ਵੀ ਕਾਲ ਇਟ ਰਿਸੈਪਟਰਸ। ਪਲੀਜ਼ ਸਮਝ ਕੇ ਜਾਣਾ, ਮੈਂ ਦਰਵਾਜ਼ਾ ਬੰਦ ਕਰ ਦੇਣਾ, ਜਾਣ ਨਹੀਂ ਕਰਾਂਗੇ। ਸੋ ਇਨਸੂਲਿਨ ਦੀ ਗੱਲ ਸੁਣਨ ਵਾਸਤੇ ਹਰ ਸੈਲ ਦੇ ਬਾਹਰ ਕੁਝ ਲੱਗਿਆ ਹੋਇਆ ਰਿਸੈਪਟਰਸ, ਜਿਹੜੇ ਉਹਦੇ ਸਿਗਨਲ ਪਕੜਦੇ ਇਨਸੂਲਿਨ ਦੇ, ਠੀਕ ਹੈ। ਇਨਸੂਲਿਨ ਰਿਸੈਪਟਰਸ ਹਰ ਸੈਲ ਦੇ ਬਾਹਰ। ਇਹ ਜ਼ਿਆਦਾ ਰਿਸੈਪਟਰਸ, most of these receptors are present in 3 major organs: liver, muscles, fat cells। ਹੁਣ ਉਹ ਬਣਾਈ ਜਿੱਥੋਂ ਅਸੀਂ ਸਾਰਾ ਸਪਨਾ ਪ੍ਰੀ ਡਾਇਬੀਟਿਸ ਸ਼ੁਰੂ ਕਿਵੇਂ ਹੋਈ ਤੇ ਅਸੀਂ ਨੂੰ ਰਿਵਰਸ ਕਿਵੇਂ ਕਰਨਾ, ਇਵਨ ਡਾਇਬੀਟਿਸ। ਸੋ this is a muscle cell, liver cell, sorry, liver cell, this is muscle cell and this is fat cell। जो लोग भी रिवर्स करना चाहते प्री डायबिटिस है, डायबिटिस में प्लीज जरा भी पॉइंट पूछना है जिन्हें बारी मर्जी पूछो, पर प्लीज इन्होंने जानो, नो मोर देन योर डॉक्टर। शायद कई डॉक्टर सब ज़्यादा जान जाएंगे ਹੁਣ ਅੱਜ ਦੇ ਸੈਸ਼ਨ ਤੋਂ ਬਾਅਦ। ਲਿਵਰ ਸੈਲਸ, ਮਸਲ ਸੈਲਸ ਐਂਡ फैट सेल। जो असी खाना खा लिया, खाना पच लिया, शुगर आ गई, सब तो पहले वो ब्लड कितने जाएगा, लिवर को। लिवर एक्ट एज ए बफर, कहता भाई शुगर टॉक्सिक है, पहले मैं जिन्नी लै सकता मैं ले लाँगा, जिन्हें मेरे हाथ पास है मैं शुगर ले लाँगा, बाकी मैं बाकी बॉडी च भेजागा। सो लिवर एक्ट एज ए बफर कि मैं जिन्नी शुगर अब्जॉर्ब कर सकता कर देवा। सो इत्थे ना ही इंसुलिन अंदर जा सकती है, ना ही शुगर अंदर, ग्लूकोज अंदर जा सकता है। सो इत्थे एक गेट लगे हुआ है, इनको ਅਸੀਂ ਕਹਿੰਦੇ ग्लूकोज ट्रांसपोर्टर्स। ये हर सेल के अंदर है, मैं दसिया ना ग्लूकोज एंटर नहीं कर सकता, हर सेल के ग्लूकोज के अंदर जाने वास्ते ग्लूकोज ट्रांसपोर्टर्स है। सो दिस इज ए गेट, या ਅਸੀਂ अपनी लैंग्वेज ग्लट कहते हैं, ग्लट 2, ग्लूकोज ट्रांसपोर्टर 2। एक किथे है लिवर के सेल दे विच।
ਔਰ ਇੱਥੇ ਇੱਕ ਗੱਲ ਇਹ ਹੈ ਕਿ ਜਦੋਂ ਸ਼ੂਗਰ ਸਾਡੇ ਖਾਣੇ ਦੀ ਵੱਧਦੀ ਪਈ ਹੈ, ਇਨਸੂਲਿਨ ਦੀ ਲੋੜ ਨਹੀਂ ਹੈਗੀ ਇਸ ਗੇਟ ਨੂੰ ਖੋਲ੍ਹਣ ਵਾਸਤੇ। ਆਪਣੇ ਆਪ ਸ਼ੂਗਰ ਅੰਦਰ ਜਾਏਗੀ ਇਸ ਗੇਟ ਦੇ ਥਰੂ। ਇਹ ਗੇਟ ਇਨਸੂਲਿਨ ਤੇ ਡਿਪੈਂਡ ਨਹੀਂ ਕਰਦਾ। ਜਦੋਂ ਤੁਹਾਡੀ ਸ਼ੂਗਰ ਵਧੇਗੀ ਸਭ ਤੋਂ ਪਹਿਲੇ ਲਿਵਰ ਕੋਲ ਜਾਏਗੀ ਔਰ ਜਾਏਗੀ ਹਾਈ ਕੰਸਨਟ੍ਰੇਸ਼ਨ ਟੂ ਲੋ ਕੰਸਨਟ੍ਰੇਸ਼ਨ। ਬਾਅਦ ਤੁਸੀਂ ਖਾਣਾ ਖਾਧਾ, ਸ਼ੂਗਰ ਭਰੀ ਪਈ ਆਫਟਰ ਪਰਾਠਾ ਔਰ ਜੋ ਵੀ ਸਟਾਰਚੀ ਵੈਜੀਟੇਬਲਸ ਹੈ, ਸ਼ੂਗਰ ਭਰੀ ਪਈ ਹੈ ਤੇ ਬਲੱਡ 'ਚ ਜ਼ਿਆਦਾ ਹੈ, ਲਿਵਰ ਦੇ ਸੈੱਲ 'ਚ ਘੱਟ ਹੈ, ਤੇ ਉਹ ਅੰਦਰ ਜਾਏਗੀ ਇਸ ਗੇਟ ਦੇ ਨਾਲ। ਸੋ ਇਹ ਗਲੂਕੋਜ਼ ਅੰਦਰ ਗਿਆ, ਹੁਣ ਇੰਸੂਲਿਨ ਦਾ ਕੰਮ ਸਟਾਰਟ ਹੋਏਗਾ। ਇੰਸੂਲਿਨ ਇਹਦੇ 3 ਕੰਮ ਕਰਾਏਗੀ। ਪਲੀਜ਼ ਲਿਸਨ ਕੇਅਰਫੁਲੀ। इंसुलिन दे ਜਿਹੜੀ ਸ਼ੂਗਰ ਲਿਵਰ ਦੇ ਅੰਦਰ ਜਾ ਰਹੀ ਹੈ, ਮੈਂ ਅੱਗੇ ਫੈਟੀ ਲਿਵਰ ਦੱਸਣ ਜਾ ਰਿਹਾ। ਕਿੰਨੇ ਜਣਿਆਂ ਨੂੰ ਫੈਟੀ ਲਿਵਰ ਹੈ? ਔਰ ਜਿਹੜੇ ਜਣੇ ਖੜਾ ਨਹੀਂ ਕਰਦੇ ਪਏ ਅੱਜ ਬੈਠ ਉਹਨਾਂ ਨੂੰ ਹੋਏਗਾ। ਸੋ ਇਹ 3 ਕੰਮ ਕਰਦੀ ਪਈ ਹੈ। ਗਲੂਕੋਜ਼ ਦੀ ਐਂਟਰੀ ਲਿਵਰ ਦੇ ਸੈਲਸ ਦੇ ਵਿੱਚ ਇਸ ਇੰਡੀਪੈਂਡੈਂਟ ਆਫ ਇੰਸੂਲਿਨ, ਬਟ ਹੁਣ ਜਿਹੜੇ ਕੰਮ ਕਰਨੇ ਆ ਸਾਰੇ ਇੰਸੂਲਿਨ ਕਰਾਏਗੀ। ਪਹਿਲਾ एनर्जी क्रिएट कराएगी कि लिवर को कहेगी, लिवर के सैल को कहेगी, लिवर विल यूज इट फॉर इट्स ओन मेटाबॉलिक नीड्स कि मैनू भाई मैं भी एनर्जी लैनी है, मैं अपने सैल वास्ते भी चाहिए, मैं जी शुगर आई मैं इसको एनर्जी लवा। दूसरा आप पहले गल की थी आइदर बर्न इट और स्टोर इट। इंसुलिन का काम की है बर्न करना या स्टोर करना। एनर्जी लै ली, तुसी खाना खाता सवेरे 8 बजे, ये सच्चाई है। सुनना, तुसी खाना खाता 8 बजे सवेरे, 10 बजे 11 बजे ਤੁਹਾਡਾ फिर टाइम हो गया, तुसी कुछ फिर खा लिया, दैट तुसी सोचो एक चाय या 2 बिस्किट ले गए। पहले वाला हाली ग्लूकोज ਉਹਦਾ ਕੰਮ ਕਰ ਰਿਹਾ, इंसुलिन आ रही है, ਉਹਨੇ ਲਿਵਰ 'ਚ ਭੇਜਿਆ, ਉਸ ਤੋਂ ਬਾਅਦ ਜਿਹੜੀ ਗਲੂਕੋਜ਼ ਵੱਧ ਬਚੀ ਉਹਦੀ ਉਹ ਗਲਾਈਕੋਜਨ ਬਣਾ ਦੇਗਾ। ਗਲਾਈਕੋਜਨ ਇੱਕ ਸ਼ੂਗਰ ਦੀ ਫਾਰਮ ਹੈ ਜਿੱਥੇ ਬਹੁਤ ਸਾਰੇ ਗਲੂਕੋਜ਼ ਦੇ ਮੋਲੀਕੂਲ ਨੂੰ ਜੋੜ ਕੇ ਗਲਾਈਕੋਜਨ ਬਣਾ ਕੇ ਲਿਵਰ ਸਟੋਰ ਕਰ ਦਿੰਦਾ। ਔਰ ਇਹ ਸਟੋਰ ਇਸ ਕਰਕੇ ਕਰਦਾ ਹੈ ਕਿ ਜਦੋਂ ਤੁਸੀਂ ਭੁੱਖੇ ਰਹੋ ਇਸੇ ਤੋਂ ਹੀ ਵਾਪਸ ਗਲੂਕੋਜ਼ ਬਣਾ ਕੇ ਤੁਹਾਡੇ ਬਲੱਡ ਨੂੰ ਫਿਰ ਲੈਵਲ ਨੂੰ ਮੇਨਟੇਨ ਕੀਤਾ ਜਾਵੇ। ਸਪੋਜ਼ ਮੈਂ 8 ਵਜੇ ਖਾਣਾ ਖਾਂਦਾ, ਮੈਨੂੰ 3 ਵਜੇ ਦੁਪਹਿਰ ਦੇ ਮੈਂ ਕੁਝ ਨਹੀਂ ਖਾਂਦਾ, ਤੇ ਇਹ ਵਾਲਾ ਗਲਾਈਕੋਜਨ ਬ੍ਰੇਕ ਹੋਏਗਾ, ਇਹਦੀ ਵਾਪਸ ਗਲੂਕੋਜ਼ ਬਣੇਗੀ, ਇਸੇ ਟਰਾਂਸਪੋਰਟਰ ਨਾਲ ਵਾਪਸ ਬਲੱਡ 'ਚ ਜਾਏਗੀ ਤੇ ਮੇਰੇ ਸ਼ੂਗਰ ਲੈਵਲ ਮੇਨਟੇਨ ਰਹਿਣਗੇ। ਸੋ ਇੰਨਾ ਬਿਊਟੀਫੁਲੀ ਕਨਸੈਪਟ ਹੈ ਜੇ ਤੁਸੀਂ ਨੂੰ ਸਮਝੋ। ਹੁਣ ਗਲਾਈਕੋਜਨ ਬਹੁਤ ਜ਼ਿਆਦਾ ਸਟੋਰ ਨਹੀਂ ਹੋ ਸਕਦੀ, ਲਿਵਰ ਦੇ ਵਿੱਚ 100 ਗ੍ਰਾਮ ਸਟੋਰ ਹੋ ਸਕਦੀ ਹੈ, ਇਸ ਤੋਂ ਜ਼ਿਆਦਾ ਸਟੋਰ ਨਹੀਂ ਹੋ ਸਕਦੀ ਲਿਵਰ। ਪਰ ਤੁਹਾਡੇ 'ਚ ਤੁਸੀਂ ਬਹੁਤ ਹੈਵੀ ਮੀਲ ਖਾਧਾ ਹੋਇਆ ਜਿਹਦੇ 'ਚ ਕਾਫੀ ਸਟਾਰਚ ਸੀ, ਕਾਰਬੋਹਾਈਡਰੇਟ ਸੀ, ਸ਼ੂਗਰ ਸੀ, ਹੁਣ ਲਿਵਰ ਕੀ ਕਰੇਗਾ? ਇਟ ਵਿਲ ਮੇਕ ਫੈਟ ਐਂਡ ਲਿਵਰ ਡੋਂਟ ਵਾਂਟ ਟੂ ਹੋਲਡ ਫੈਟ। ਲਿਵਰ ਨੂੰ ਫੈਟ ਪਸੰਦ ਨਹੀਂ ਹੈ, ਬਟ ਜਿੰਨੇ ਵੀ ਤੁਸੀਂ ਸ਼ੂਗਰ ਖਾਈ ਜਾਓਗੇ એનર્ਜੀ ਦੀ ਰਿਕੁਆਇਰਮੈਂਟ ਲਿਵਰ ਦੀ ਪੂਰੀ ਹੋ ਚੁੱਕੀ ਹੈ। ਗਲਾਈਕੋਜਨ ਬਾਲਟੀ ਬਕਟ ਹਟ ਫੁੱਲ ਹੈ, ਹੁਣ ਕੀ ਬਣਦਾ ਜਾਏਗਾ? ਫੈਟ। ਸੋ ਇਹ ਫੈਟ ਲਿਵਰ ਕੀ ਕਰਦਾ ਹੈ? ਇਨ ਦਾ ਫਾਰਮ ਆਫ, ਇਹ ਵੀ ਆਪਾਂ ਇੱਕ ਰੱਖਾਂਗੇ ਸੈਮੀਨਾਰ, VLDL ਵੈਰੀ ਲੋ ਡੈਂਸਿਟੀ ਲਾਈਪੋਪ੍ਰੋਟੀਨਸ ਦੇ ਨਾਲ ਇਹ ਭੇਜਦਾ ਫੈਟ ਸੈਲਸ ਨੂੰ ਇੱਥੇ ਜਾ ਕੇ ਸਟੋਰ ਕਰਨਾ ਹੈ। ਬਟ ਅਗਰ ਇਫ ਯੂ ਆਰ ਈਟਿੰਗ 3, 4, 5, 6 times a day, ਧਿਆਨ ਨਾਲ ਸੁਣਨਾ, if you are eating 3, 4, 5, 6 times a day and every time you are spiking your sugar, ਖਾਓਗੇ ਤਾਂ ਸ਼ੂਗਰ ਵਧੇਗੀ ਨਾ, every time you are spiking your sugar, ਔਰ ਉਸ ਸ਼ੂਗਰ ਦੀ ਸਪਾਈਕ ਨਾਲ every time insulin will come। ਸਾਨੂੰ ਪਤਾ ਜਦੋਂ ਸ਼ੂਗਰ ਵਧੇਗੀ ਇਨਸੂਲਿਨ ਆਏਗੀ। ਇੱਕ ਗੋਲਡਨ ਰੂਲ ਯਾਦ ਰੱਖੋ, ਜਦੋਂ ਸ਼ੂਗਰ ਵਧੇਗੀ ਇਨਸੂਲਿਨ ਆਏਗੀ, ਬਸ ਇਹਨੂੰ ਰੱਟ ਲੈਣਾ, ਜਦੋਂ ਸ਼ੂਗਰ ਵਧੇਗੀ ਇਨਸੂਲਿਨ ਆਏਗੀ। ਸੋ ਜਦੋਂ ਵੀ ਸ਼ੂਗਰ ਵਧੇਗੀ ਇਨਸੂਲਿਨ ਆਏਗੀ ਤੇ ਕੀ ਹੋਏਗਾ? ਤੁਸੀਂ if you are eating 6 times a day, you are spiking your sugar 6 times a day, you are pushing your insulin up 6 times a day, तो इंसुलिन की करेगी? एनर्जी। लिवर कहेगा मेरे को बहुत है, ग्लाइकोजन लिवर कहेगा यार वो ऑलरेडी भरी पई है, इनू कोई नहीं रोक सकता। दैन इन्नी फैट बनेगी कि ये सैल दे विच इकट्ठी शुरू होनी, जिन्होंने असीं कहंदे फैटी लिवर। एक जगह ते पुश हो जाता, इन्ना फैट ना भर जाता लिवर का सिर, जिथे अगे जाके फाइब्रोसिस हो सकती है, सिरोसिस हो सकती है। ये सारे सिम्टम्स कित्थों निकलते पे? किहड़ी प्रॉब्लम की इत्थे? शुगर। सिंपल, तुसी शुगर ले रहे हो, इंसुलिन आ रही, इंसुलिन इसे फैट स्टोरिंग हार्मोन, एनाबॉलिक हार्मोन, फैट बढ़ाता है। सो की बनता पे? फैट, फैटी लिवर, नॉट फैटी लिवर, फैटी पैनक्रियास। ये ऑर्गन के आसपास सारी फैट इकट्ठी होती पई, इन्नी फैट बनती कि जिन्ना लिवर उन्होंने VLDL के नाल बाहर नहीं कट पा रहा, वो सारी इत्थे इकट्ठी हो रही है। नेक्स्ट लिवर दे गल हो गई, इंसुलिन दे रिसेप्टर्स इत्थे काम करने पे। लिवर मसल सेल दे विच जिहड़ा ग्लट है ग्लूकोज ट्रांसपोर्टर, वो असीं कहते 4 नंबर गेट। बड़ा खूबसूरत है बेटा दसन लगे जे तुसीं समझोगे। इत्थे जाके डायबिटीज रिवर्सल का पहला पार्ट शुरू होता है। क्यों? क्योंकि मसल जिहड़ा मसल मास है, वैसे तो न्यूरोन्स को बड़ी ग्लूकोज चाहिए होती, पर मसल मास इन्ना ज़्यादा है वो 70-80% तुहाडी शुगर को कंज्यूम करता है। कितना?
more than 70% ਸ਼ੂਗਰ ਨੂੰ ਕੰਜ਼ਿਊਮ ਕਰਦਾ ਪਿਆ। ਹੁਣ ਇੱਥੇ ਤੁਸੀਂ ਖਾਂਦੇ ਪਏ ਹੋ 4 to 5 ਟਾਈਮਸ, ਸ਼ੂਗਰ ਜਾਂਦੀ ਪਈ ਅੰਦਰ, ਰਾਈਟ? ਇਹ ਵਾਲਾ ਗੇਟ ਹੈ that depends upon insulin। ਇਹ ਗੇਟ ਬੰਦ ਰਹਿੰਦਾ ਹੈ, ਸਿਰਫ ਉਦੋਂ ਖੁੱਲਦਾ ਹੈ ਜਦੋਂ इंसुलिन आती है। याद रखना, लिवर वाला गेट जब शुगर बढ़ेगी लिवर से जाएगी फैटी लिवर बनता जाएगा, बट मसल वाला गेट इट opens only when there is insulin। Insulin will sit on the receptors, it will open the gate and glucose will enter in muscle ਦੇ ਵਿੱਚ। ਸੋ ਆਪਾਂ ਸਿੱਖਿਆ ਕਿ ਮਸਲ ਦੇ ਵਿੱਚ ਗਲੂਕੋਜ਼ ਤੱਕ ਜਾਏਗੀ ਜੇ ਇਨਸੂਲਿਨ ਹੋਏਗੀ। ਹੁਣ ਇਨਸੂਲਿਨ ਅੱਗੇ ਹੋਰ ਇੱਥੇ ਦੇ ਸਿਰ ਮੈਂ ਕੰਮ ਕੀਤੇ, ਇੱਥੇ ਕੀ ਕਰੇਗੀ? ਮਸਲ will use it for its energy and rest of the glucose will store it as glycogen। again muscles ਦੇ ਵਿੱਚ ਵੀ glycogen store ਹੁੰਦੀ। glycogen ਕੀ ਹੈਗਾ? ਬਹੁਤ ਸਾਰੇ ਮੋਲੀਕੂਲ ਗਲੂਕੋਜ਼ ਦੇ ਮਿਲ ਕੇ ਇੱਕ ਵੱਡਾ ਮੋਲੀਕੂਲ glycogen ਬਣਾ ਦਿੰਦੇ ਨੇ, ਠੀਕ ਹੈ? ਨਾਰਮਲੀ ਸੈੱਲ ਦੇ ਵਿੱਚ ਗਲੂਕੋਜ਼ ਸਟੋਰ ਨਹੀਂ ਹੋ ਸਕਦਾ ਅਲੱਗ-ਅਲੱਗ ਮੋਲੀਕੂਲ ਦੇ ਵਿੱਚ, ਉਹ ਸੈੱਲ ਬਸਟ ਕਰ ਦੇਗਾ। ਇਹ ਇੱਕ ਹੀ ਹੁੰਦਾ ਕਿ ਸਾਰੇ ਕੰਬਾਈਨ ਕਰਕੇ ਇੱਕ ਗਲਾਈਕੋਜਨ ਬਣਦਾ, ਇਕੱਠੇ ਹੋ ਜਾਂਦੇ ਗਲੂਕੋਜ਼ ਮੋਲੀਕੂਲਸ। ਸੋ ਇਹ ਸਟੋਰ ਕਰ ਲੇਗਾ ਸ਼ੂਗਰ ਨੂੰ। ਅਗੇਨ ਇਨਸੂਲਿਨ ਦਾ ਕੰਮ ਕੀ ਹੈ? ਸਟੋਰ ਕਰਨਾ, ਜਾਂ ਯੂਜ਼ ਜਾਂ ਸਟੋਰ। ਜਾਂ ਤੇ ਮਸਲ ਨੂੰ ਕਹਿੰਦਾ ਯੂਜ਼ ਕਰੋ ਜਾਂ ਸਟੋਰ ਕਰੋ। ਪ੍ਰੋਬਲਮ ਕੀ ਹੋ? ਸਪੋਜ਼ ਤੁਸੀਂ ਖਾਣਾ ਖਾਧਾ ਐਂਡ ਯੂ ਆਰ ਨਾਟ ਐਕਸਰਸਾਈਜ਼ਿੰਗ ਆਫਟਰ ਅ ਮੀਲ, ਤੁਸੀਂ ਆਪਣੇ ਮਸਲ ਦਾ ਯੂਜ਼ ਨਹੀਂ ਕਰ ਰਹੇ, ਤੁਸੀਂ ਬੈਠ ਗਏ ਹੋ ਆਪਣੇ ਆਫਿਸ ਦੇ ਵਿੱਚ, ਤੁਸੀਂ ਬੈਠ ਗਏ ਹੋ ਬੈਂਕ ਦੇ ਵਿੱਚ, ਟੀਚਰ ਦਾ ਪੜ੍ਹਾਉਣ ਲੱਗ ਪਏ, ਸਭ ਕੁਝ ਕਰਨ ਲੱਗ ਪਏ, ਖੜੇ ਹੋ, ਤੁਸੀਂ ਆਪਣੇ ਮਸਲਸ ਦਾ ਯੂਜ਼ ਨਹੀਂ ਕਰਦੇ ਪਏ। ਹੁਣ ਕੀ ਹੋਏਗਾ? ਖਾਣਾ ਤੁਸੀਂ ਖਾ ਲਿਆ, ਰੋਟੀਆਂ ਤੁਸੀਂ ਖਾ ਲਈਆਂ, ਸ਼ੂਗਰ ਆ ਗਈ, ਸ਼ੂਗਰ ਮਸਲ ਦੇ ਅੰਦਰ ਚੱਲ ਜਾਏਗੀ। ਮਸਲ ਕਹਿੰਦਾ ਯਾਰ ਮੈਨੂੰ ਇੰਨੀ એનર્ਜੀ ਦੀ ਲੋੜ ਨਹੀਂ ਹੈ ਜਿੰਨੀ ਆ ਰਹੀ ਹੈ। ਫਿਰ ਕੀ ਕਰਦੇ ਹੋ? ਸਟੋਰ ਕਰ ਦਿੰਦੇ ਗਲਾਈਕੋਜਨ ਦੀ। ਗਲਾਈਕੋਜਨ ਦੀ ਸਟੋਰੇਜ ਦੀ ਲਿਮਿਟਡ ਕੈਪੈਸਿਟੀ ਹੈ। ਸਾਰਾ ਮਸਲ ਸੈਲ 400 ਗ੍ਰਾਮ ਸਟੋਰ ਕਰ ਸਕਦਾ, ਇਸ ਤੋਂ ਉੱਪਰ ਸਟੋਰ ਨਹੀਂ ਕਰ ਸਕਦਾ। ਧਿਆਨ ਨਾਲ ਗੱਲ ਸੁਣਨਾ, 400 ਗ੍ਰਾਮ ਤੋਂ ਵੱਧ ਮਸਲ ਸਟੋਰ ਨਹੀਂ ਕਰ ਸਕਦੇ। 400 ਗ੍ਰਾਮ ਤੋਂ ਵੱਧ ਮਸਲ ਗਲਾਈਕੋਜਨ ਸਟੋਰ ਨਹੀਂ ਕਰ ਸਕਦੇ। ਬਟ ਯੂ ਆਰ ਈਟਿੰਗ 3, 4, 5, 6 ਟਾਈਮਸ ਅ ਡੇ, 3 ਮੇਜਰ ਮੀਲਸ, 3 ਸਨੈਕਸ, ਔਰ ਇੰਨੀ ਵਾਰੀ ਸ਼ੂਗਰ ਆਉਂਦੀ ਪਈ, ਇੰਨੀ ਵਾਰੀ ਇਨਸੂਲਿਨ ਆਉਂਦੀ ਪਈ ਹੈ। ਕੀ ਹੋਏਗਾ? ਫੈਟ ਲਿਵਰ ਚ એનર્ਜੀ ਬਣਦੀ ਪਈ ਹੈ, ਲਿਵਰ ਚ ਗਲਾਈਕੋਜਨ ਬਣਦਾ ਪਿਆ। ਸੋ ਮਸਲ ਕਹਿੰਦਾ ਪਿਆ ਸਾਡੇ ਕੋਲ ਆਲਰੇਡੀ ਤਾਕਤ ਬੜੀ ਹੈ, ਵੀ ਹੈਵ ਇਨਫ ਫਿਊਲ, ਸਾਨੂੰ ਹੋਰ ਲੋੜ ਨਹੀਂ ਹੈ, ਗਲਾਈਕੋਜਨ ਵਾਲੀ ਬਕਟ ਭਰ ਚੁੱਕੀ ਹੈ ਭਾਈ, ਹੋਰ ਇੱਥੇ ਜਾ ਨਹੀਂ ਸਕਦਾ। ਸੋ ਮਸਲ ਇੱਥੇ ਕੀ ਕਰਦਾ? ਕੀ ਕਰਨਾ ਚਾਹੀਦਾ ਮਸਲ ਇੱਥੇ ਕੀ ਕਰਦੇ ਆ? ਜਿਹੜੀ ਪ੍ਰੋਬਲਮ ਵਾਸਤੇ ਅਸੀਂ ਸਾਰੇ ਲੋਕ ਇੱਥੇ ਇਕੱਠੇ ਹੋਏ ਆ, ਮਸਲ ਕੀ ਕਰਦੇ ਨੇ? ਉਹ ਗੇਟ ਹੀ ਨਹੀਂ ਖੋਲਦੇ। ਉਹ ਕਹਿੰਦੇ ਅਗਰ ਅਸੀਂ ਗੇਟ ਖੋਲ ਦਿੱਤਾ ਵੀ ਵਿਲ ਡਾਈ, ਇੰਨਾ ਐਕਸੈਸ ਫਿਊਲ ਨੂੰ ਅਸੀਂ ਸੰਭਾਲ ਨਹੀਂ ਪਾਵਾਂਗੇ। ਵੀ ਆਰ ਸ਼ਟਿੰਗ ਡਾਊਨ ਆਵਰ ਗੇਟਸ। ਉਹ ਇਨਸੂਲਿਨ ਨੂੰ ਕਹਿ ਰਹੇ ਨੇ, ਹੇ ਇਨਸੂਲਿਨ, we will not listen to you. If we listen you, we will die. So we are closing our gates. That is called, koi dasega? That is called insulin resistance, ਜਿੱਥੋਂ ਸਾਰੀ ਬਿਮਾਰੀ ਸ਼ੁਰੂ ਹੋਈ ਹੈ। ਔਰ ਇਨਸੂਲਿਨ ਰੈਜ਼ਿਸਟੈਂਸ ਇਹ ਸਿਰਫ ਡਾਇਬੀਟੀਜ਼ ਨਹੀਂ ਕਰਦੀ, ਇਹ ਤੁਹਾਨੂੰ ਹਾਰਟ ਅਟੈਕ ਵੀ ਕਰਦੀ ਹੈ, ਇਹ ਤੁਹਾਨੂੰ ਕੈਂਸਰ ਵੀ ਕਰਦੀ ਹੈ। ਇਹ ਇੱਕ ਪ੍ਰੋਬਲਮ ਹੈ ਜਿਹੜੀ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ। ਸੋ ਅੱਜ ਤੁਹਾਨੂੰ ਸਿੰਪਲ ਲੈਂਗੁਏਜ ਸਮਝ ਆ ਗਈ ਕਿ ਇਨਸੂਲਿਨ ਰੈਜ਼ਿਸਟੈਂਸ ਹੈ ਕੀ, ਕਿਸ ਬਲਾ ਦਾ ਨਾਮ ਹੈ। ਇਹ ਉਸ ਬਲਾ ਦਾ ਨਾਮ ਹੈ when you are eating too frequently and too starchy meal, carbohydrate ज़्यादा में, every time you eat, insulin will come, insulin will open the door of muscles, glucose will enter in, glucose will burn if your muscles, if you are exercising your muscles। अगर तुसी नहीं करते पे तो फिर क्या होएगा? It will store as glycogen, पर glycogen limited capacity है। फिर क्या होएगा? With years, 5 years, 10 years, 15 years, they will shut down their doors। Now can we will not listen to you। This is insulin resistance। ਹੁਣ ਇੱਥੇ ਕੀ ਹੋਏਗਾ? ਇਹ ਡੋਰ ਬੰਦ ਹੈ। ਫੈਟ ਦੇ ਵਿੱਚ ਵੀ ਯਾਦ ਰੱਖ ਲਓ, ਫੈਟ ਦੇ ਸੈਲਸ ਵਿੱਚ 4 ਨੰਬਰ ਗੇਟ ਹੈ, ਇਹ ਵੀ ਇਨਸੂਲਿਨ ਤੇ ਡਿਪੈਂਡ ਕਰਦੇ ਹੈ। ਸੇਮ ਹੈ, ਅੰਦਰ ਗਲੂਕੋਜ਼ ਐਂਟਰ ਕਰਦਾ ਹੈ એનર્ਜੀ ਪਰਪਸ, ਪਲੱਸ एक ग्लिसरॉल पार्ट आता है that helps in fat formation, right? समझा पा रहे हैं? मैं प्लीज गनू भी मोटिवेट करो। ओके वेरी थैंक। सो मसल ने हुण रेजिस्ट किया है। हुण ਇਹਦਾ मतलब है कि मसल cells are resisting insulin। ਕੀ ਹੋਏਗਾ? ਜਿੱਥੇ 70 to 80% ਤੁਹਾਡੇ ਮਸਲਸ ਨੇ ਸ਼ੂਗਰ ਕੰਜ਼ਿਊਮ ਕਰਨੀ ਹੈ, ਉਹਨਾਂ ਨੇ ਆਪਣੇ ਡੋਰ ਬੰਦ ਕੀਤੇ ਹੋਏ, they are not listening to insulin। ਹੁਣ ਕੀ ਹੋਏਗੀ? ਬਲੱਡ ਸ਼ੂਗਰ ਵਧਣੀ ਸ਼ੁਰੂ ਹੋ ਜਾਏਗੀ ਕਿ ਘਟਣੀ ਹੋ ਜਾਏਗੀ? ਵਧੇਗੀ, ਸਿੰਪਲ, ਕਿਉਂਕਿ ਉਹ ਡੋਰ ਹੀ ਬੰਦ ਹੈ, ਬਾਹਰ ਜਾ ਨਹੀਂ ਰਹੀ, ਇੱਥੇ ਗਲੂਕੋਜ਼ ਵਧਣੀ ਸ਼ੁਰੂ ਹੋ ਜਾਏਗੀ। ਪ੍ਰੋਬਲਮ ਕਿੱਥੇ ਆ ਗਈ? ਹੁਣ ਸ਼ੂਗਰ ਵਧਣੀ ਸ਼ੁਰੂ ਹੋ ਗਈ। ਇਹ ਹਾਲੇ ਪ੍ਰੀ ਡਾਇਬੀਟਿਸ ਨਹੀਂ ਹੋਈ, ਮੈਂ ਤੁਹਾਨੂੰ ਪ੍ਰੀ ਡਾਇਬੀਟਿਸ ਤੋਂ ਪਹਿਲੇ ਦੀ ਸਟੇਜ ਦੱਸ ਲੱਗਾ।
ਬਸ ਯੂ ਆਸਕ ਨਾ ਮੈਨੂੰ ਜਦੋਂ ਮੈਸੇਜ ਪਾਇਆ ਸੀ ਤੁਸੀਂ ਮੈਨੂੰ ਕਿਹਾ ਸੀ ਕਿ ਇਹ ਦੱਸਣਾ, ਮੈਂ ਤੁਹਾਨੂੰ ਕਿਹਾ ਸੀ ਐਕਸਪਲੇਨ ਕਰਾਂਗਾ ਕੰਪਨਸੇਟਰੀ ਇਫੈਕਟ। ਸੋ ਇੱਥੇ ਸ਼ੂਗਰ ਵਧਣੀ ਸ਼ੁਰੂ ਹੋ, ਹੁਣ ਇਹ ਜਦੋਂ ਸ਼ੂਗਰ ਵਧੀ ਵਾਲਾ ਬਲੱਡ ਪੈਨਕ੍ਰੀਆਸ ਤੋਂ ਜਾਏਗਾ, ਪੈਨਕ੍ਰੀਆਸ ਹੈਜ਼ ਨਥਿੰਗ ਟੂ ਡੂ ਵਿਦ ਕਿ ਇੱਥੇ ਕੀ ਹੋਇਆ, ਉਹਨੂੰ ਕੋਈ ਲੈਣਾ ਨਹੀਂ। ਉਹਦੇ ਕੋਲ ਸੈਂਸਰਸ ਹੈ ਜਿਹੜੇ ਸਿਰਫ ਗਲੂਕੋਜ਼ ਚੈੱਕ ਕਰਦੇ, ਉਹਦੇ ਕੋਲ ਬਲੱਡ ਆ ਰਿਹਾ ਜਿਹਦੇ ਵਿੱਚ ਸ਼ੂਗਰ ਵੱਧ ਹੈਗੀ ਹੈ। ਪੈਨਕ੍ਰੀਆਸ ਦੇ ਬੀਟਾ ਸੈਲਸ ਕੀ ਸੋਚ ਰਹੇ ਨੇ, ਦੇ ਆਰ ਥਿੰਕਿੰਗ ਕਿ ਭਾਈ ਸ਼ੂਗਰ ਵੱਧ ਰਹੀ ਹੈ, ਉਹ ਇੰਸੂਲਿਨ ਹੋਰ ਬਣਾ ਦਿੰਦੇ। ਸੀ ਦਾ ਪ੍ਰੋਬਲਮ ਕਿੱਥੇ ਵਧਦੇ ਪਏ, ਮੈਨੂੰ ਦੱਸਣਾ ਇੱਥੇ ਦਵਾਈਆਂ ਤੁਹਾਡੀਆਂ ਨਹੀਂ ਕਰਨਗੀਆਂ, ਉਹ ਇੰਸੂਲਿਨ ਹੋਰ ਬਣਾ ਦਿੰਦੇ। ਨਾਓ ਯੂ ਹੈਵ ਮੋਰ ਗਲੂਕੋਜ਼ ਐਂਡ ਮੋਰ ਇੰਸੂਲਿਨ। ਇਹ ਜਿਹੜੀ ਇੰਸੂਲਿਨ ਆਈ ਹੈ ਨਾ, ਇਹ ਕਿਸੇ ਤਰ੍ਹਾਂ ਇਸ ਗੇਟ ਨੂੰ ਧੱਕਾ ਮਾਰਦੀ ਹੈ, ਉਹ ਬੜੇ ਸਾਲ ਧੱਕਾ ਮਾਰਦੀ ਹੈ ਕਿ ਚੱਲ ਲੈ ਲਾ ਸ਼ੂਗਰ ਲੈ ਲਾ ਨਾ, ਤੇ ਬੜੇ ਸਾਲ ਸਟਰਗਲ ਚੱਲਦੀ ਹੈ। ਇਹ ਜਿਹੜੀ ਇੰਸੂਲਿਨ ਵਧਣੀ ਸ਼ੁਰੂ ਹੋ ਜਾਂਦੀ ਹੈ, ਦੈਟ ਇਜ਼ ਵੀ ਕਾਲ ਕੰਪਨਸੇਟਰੀ ਇਫੈਕਟ। ਵਾਟ ਇਜ਼ ਕੰਪਨਸੇਟਰੀ ਇਫੈਕਟ? ਜਦੋਂ ਤੁਹਾਡੇ ਮਸਲ ਸੈਲਸ ਰੈਜ਼ਿਸਟ ਕਰਦੇ ਪਏ ਨੇ ਟੂ ਇੰਸੂਲਿਨ, ਤੇ ਬਲੱਡ ਸ਼ੂਗਰ ਰੇਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਉਹ ਬਲੱਡ ਸ਼ੂਗਰ ਜਦੋਂ ਪੈਨਕ੍ਰੀਆਸ ਤੋਂ ਜਾਂਦੀ ਹੈ ਕਿ ਪੈਨਕ੍ਰੀਆਸ ਦੇਖਦਾ ਹਾਲੇ ਵੀ ਸ਼ੂਗਰ ਹੋਇਆ, ਇਟ ਸਪੀਡਸ ਮੋਰ ਇੰਸੂਲਿਨ, ਦੈਟ ਇਜ਼ ਕੰਪਨਸੇਟਰੀ ਇਫੈਕਟ। ਹੁਣ ਤੁਹਾਡੇ ਕੋਲ ਕੀ ਆ ਗਿਆ, ਕਿਸੇ ਤਰ੍ਹਾਂ ਮੈਨੇਜ ਹੁੰਦਾ ਪਿਆ ਕਿ ਇੰਸੂਲਿਨ ਜ਼ਿਆਦਾ ਬਣ ਕੇ ਆਉਂਦੀ ਪਈ ਹੈ, ਇੰਸੂਲਿਨ ਜ਼ਿਆਦਾ ਬਣ ਕੇ ਆਉਂਦੀ ਪਈ ਹੈ। ਹੁਣ ਕਿਸੇ ਤਰ੍ਹਾਂ ਜਿੱਥੇ ਉਹ ਇੱਕ ਬੰਦਾ ਦਰਵਾਜ਼ੇ ਨੂੰ ਧੱਕਦਾ ਪਿਆ, ਹੁਣ 5-6 ਬੰਦੇ ਰਲ ਕੇ ਧੱਕਦੇ ਪਏ ਵੀ ਖੋਲ ਲੈ, ਉਹ ਕਿਸੇ ਤਰ੍ਹਾਂ ਕਾਮਯਾਬ ਹੋ ਵੀ ਜਾਂਦੇ ਨੇ ਕੁਝ ਸਾਲ, ਤੇ ਤੁਹਾਡੀ ਸ਼ੂਗਰ ਰਹਿੰਦੀ ਕੰਟਰੋਲ 'ਚ। ਬਟ ਇਹ ਪ੍ਰੋਸੈਸ ਚੱਲਦੇ ਹੁਣ 10-15 ਸਾਲ ਹੋ ਚੁੱਕੇ ਹੁੰਦੇ। ਕਲੀਅਰ? ਹੁਣ ਜਦੋਂ ਰੈਜ਼ਿਸਟੈਂਸ ਇੰਨੀ ਵੱਧ ਜਾਂਦੀ ਹੈ ਕਿ ਪੈਨਕ੍ਰੀਆਸ ਦੇ ਬੀਟਾ ਸੈਲਸ ਵੀ ਹੱਥ ਖੜੇ ਕਰ ਦਿੰਦੇ, ਯਾਰ ਸਾਡੀ ਬਸ ਹੋ ਗਈ, ਅਸੀਂ ਹੋਰ ਇੰਸੂਲਿਨ ਨਹੀਂ ਬਣਾ ਸਕਦੇ। ਰੈਜ਼ਿਸਟੈਂਸ ਇਜ਼ ਸੋ ਹਾਈ ਜਿੱਥੇ ਪੈਨਕ੍ਰੀਆਸ ਦੇ ਬੀਟਾ ਸੈਲਸ ਵੀ ਇੰਸੂਲਿਨ ਇੰਨੀ ਨਹੀਂ ਬਣਾ ਪਾਉਂਦੇ ਪਏ। then comes ਹੋਰ ਗਲੂਕੋਜ਼ ਲੈਵਲਸ, then comes pre-diabetes। ਸਮਝ ਆ ਗਈ pre-diabetes ਕਿਵੇਂ ਹੋਈ? ਇਹ ਨਹੀਂ ਜਾਣੋਗੇ ਤਾਂ ਰਿਵਰਸ ਨਹੀਂ ਕਰ ਪਾਓਗੇ। ਸੌਰੀ ਟੂ ਜਿੰਨਾ ਮਰਜ਼ੀ ਸਮਝਾਵਾਂਗੇ ਇਹ ਪ੍ਰੋਸੈਸ ਨੂੰ ਤੁਸੀਂ ਨਹੀਂ ਜਾਣੋਗੇ, ਰਿਵਰਸ ਨਹੀਂ ਕਰ ਪਾਓਗੇ। ਸੋ ਹੁਣ ਕੀ ਹੈ, ਹੁਣ ਤੁਹਾਡੇ ਸ਼ੂਗਰ ਲੈਵਲ ਵੀ ਹਾਈ ਨੇ, ਜਿੱਥੇ 100 ਫਾਸਟਿੰਗ ਚਾਹੀਦੀ ਸੀ ਹੁਣ ਆਉਂਦੀ ਪਈ ਹੈ 110, 120, 125, ਤੇ ਹੁਣ ਤੁਹਾਡੇ ਇੰਸੂਲਿਨ ਲੈਵਲ ਵੀ ਹਾਈ ਨੇ, ਸੀ ਪੈਪਟਾਈਡ ਰੇਜ਼ ਹੋਏਗਾ, ਹੁਣ ਤੁਹਾਡੇ ਸ਼ੂਗਰ ਲੈਵਲ ਵੀ ਹਾਈ, ਇੰਸੂਲਿਨ ਲੈਵਲ ਵੀ ਹਾਈ, which is very dangerous, ਬਹੁਤ dangerous for vessels, for cardiovascular disease, for cancer, for stroke, for peripheral neuropathy, for peripheral vascular disease। नाम लो, it kills you inch by inch। आए नहीं, मैं बड़े लोगों को ना स्पेशली फोन करके कहता हूँ समझाना कि करा लो प्लीज करा लो, कि जो 10-15 साल होंगे ना तो साइलेंट होंगी डायबिटीज, हमेशा कहना होता है इट किल्स यू इंच बाय इंच। एक स्टोरी was something डेडिकेटेड। एक बंदे ने बड़ा अच्छा महल बनाया होता, तो बड़े अंदर ना सोने सोने एंटीक पीस रखे होंगे, तो बड़ा रब को मनने वाला बंदा होता, कहता है क्या मैं उसकी नाइट ड्यूटी होती है, मैं तो जाया करना, कहता मैंने अपने आप से विश्वास है, मैं किसी ने धोखा नहीं किया, तो कोई मेरा भी चोरी नहीं करेगा समान। वो चले जाता, रोज़ रात को दरवाजा खुला छड़ देता, एक चोर को पता चल जाता जी कि ये रात को जाता है, तो वो रोज़ कर लग पिया, देखे एक समान चोरी कर लग पिया, कहता जब मैं इकट्ठा करांगा इन्हू पता चल जाना। एक साल बीत जाता है, जो 365 पीस चोरी हो जाते, वो बंदा देखता यार मेरा तो सारा समान चोरी होता पाया, की करा, फिर वो बाद सारा आल्सो टू यू, फिर वो बाद सारा देखता है कि यार ये तो चोरी बड़ी तगड़ी होगी, कितने पीस चले गए, हाथ चले गए। वो बड़ा सारा एक ताला लेके आता है, बाहर ताला लगाता है, अपनी विंडोज रिपेयर करता है, हूँ चोरी करके दिखा। सेम वे असं सारे नॉट ओनली जो मैं मैंशन किया, असं सारे डायबिटीज वो चोर है जी तुहाडे हर सैकेंड हम चोरी करते पई है, और तुहानूं जो पता चलता ना हुण दसो डॉक्टर साहब की करना, वी आर रेडी ਹੁਣ ਕਿੱਦਾਂ ਕੰਟਰੋਲ ਕਰੀਏ? ਅਰੇ ਜਦੋਂ ਸਾਰਾ ਸਮਾਨ ਨਿਕਲ ਗਿਆ ਤੁਸੀਂ ਮੇਰੇ ਕੋਲ ਆਉਂਦੇ ਪਏ ਹੋ, ਜਦੋਂ ਮੈਂ ਪ੍ਰੀ ਡਾਇਬੀਟਿਸ ਬਣਾਉਂਦਾ ਪਿਆ ਉਦੋਂ ਕੋਈ ਗੱਲ ਨਹੀਂ ਸੁਣਦਾ। ਸੋ ਆਪਣਾ ਸਮਾਨ ਚੋਰੀ ਨਾ ਹੁੰਦੇ ਹੋ। 10% ਆਫ ਦਾ ਗਲੂਕੋਜ਼ ਔਰ ਫੈਟ ਸੈਲਸ ਜਿਹੜਾ ਗਲੂਕੋਜ਼ ਹੈ ਨਾ, ਅਗਰ ਮੈਂ ਬਾਇਓਕੈਮੀਕਲੀ ਦੱਸਾਂ ਤੇ ਗਲਿਸਰੋਲ ਬਣਾਉਣ ਦੇ ਕੰਮ ਆਉਂਦਾ। ਗਲਿਸਰੋਲ ਸਾਡੇ ਫੈਟੀ ਐਸਿਡ ਨਾਲ ਜੁੜ ਕੇ ਟ੍ਰਾਈਗਲਿਸਰਾਈਡ ਬਣਾਉਂਦਾ, ਉਹ ਇੱਥੇ ਸਟੋਰ ਹੁੰਦੇ। ਸ਼ੂਗਰ ਦੇ ਨਾਲ ਬੰਦੇ ਦਾ weight loss ਇਸ ਕਰਕੇ ਹੁੰਦਾ ਹੈ, ਜਦੋਂ ਸ਼ੂਗਰ ਜ਼ਿਆਦਾ ਹੋ ਜਾਂਦੀ ਹੈ, ਸ਼ੂਗਰ ਯੂਰਿਨ 'ਚ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਯੂਰਿਨ ਦੇ ਨਾਲ ਆਪਣੇ ਨਾਲ ਵਾਟਰ ਖਿੱਚ ਲੈਂਦੀ ਹੈ, ਸਾਲਟ ਖਿੱਚ ਲੈਂਦੀ ਹੈ, ਤੁਸੀਂ ਜ਼ਿਆਦਾ ਐਕਸਪੀਡ ਕਰਦੇ ਹੋ, ਤੁਹਾਡਾ ਵੋਲਿਊਮ ਦਾ ਬਲੱਡ ਵੋਲਿਊਮ ਘੱਟ ਜਾਂਦਾ ਹੈ, ਤੁਹਾਡਾ BP ਵੀ ਡਾਊਨ ਹੋ ਸਕਦਾ ਹੈ, ਡੀਹਾਈਡਰੇਸ਼ਨ ਵੀ ਹੋ ਸਕਦੀ ਹੈ, ਤੁਹਾਡਾ weight ਵੀ ਰਿਡਿਊਸ ਹੋਣਾ ਸ਼ੁਰੂ ਹੋ ਜਾਂਦਾ। ਇਟ ਮੀਨਸ
नॉर्मली शुरू कितों है, यू आर ओवरवेट या obese। जो डायबिटीज अपना प्रकोप दिखाती है तो फिर ਤੁਹਾਡਾ weight लूज होना शुरू होगा, या मेरी बेल्ट ढिली होगी, मेरा हो गया, मेरी पेंटा ढिली होगी। इट मीन्स ਸਾਡੇ शुगर लेवल्स बहुत हाई रहते पे ये डॉक्टर साहब ट्राइग्लिसराइड ठीक आंदा ये ट्राइग्लिसराइड ठीक आंदा ते फैट की कोई सुधाई हाँ जी। फैट की कोई सुधाई जे ਤੁਹਾਡੇ ट्राइग्लिसराइड चलो अंकल ने ट्राइग्लिसराइड की गल छेड़ दी, मैं वो भी नाल कवर करना। दिस फैट इज ट्राइग्लिसराइड्स प्लस कोलेस्ट्रॉल प्लस ਅਸੀਂ कोलेस्ट्रॉल एस्टर्स भी कहते हैं प्लस फॉस्फोलिपिड्स, ये सारा कुछ वो फैट है। कोलेस्ट्रॉल भी कितों बनता है, ग्लूकोज को प्लस फ्रक्टोज। जी शुगर नॉट ग्लूकोज इज द नॉट ओनली कल्प्रिट फ्रक्टोज भी है। फ्रक्टोज तो भी अगर देखो ग्लूकोज को एक बड़ी अच्छी गल है, वो फैटी लिवर वाला भारी कह रही हो, फिर मेरी फोन कर चुका है सर फैटी लिवर आया। देखो ग्लूकोज को किन्ने ऑर्गन्स किन्ने सेल्स ने यूज किया, न्यूरॉन्स, आरबीसीज, जर्मिनल एपिथेलियम, मसल सेल्स, फैट सेल्स, लिवर सेल्स। पर जो तुम फ्रक्टोज लेंदे हो ना, सिर्फ एक ऑर्गन यूज करता है लिवर। और तुहानू पता ही नहीं किहड़े-किहड़े खाने च कितनी फ्रक्टोज हैगी। तुसीं लैंदे पे हो, कोल्ड ड्रिंक्स लैंदे पे हो, तुसीं हर चीज़ च पई हुई है फ्रक्टोज, इवन फ्रूट्स। और मेरा बड़ी कॉन्ट्रोवर्शियल टॉपिक है कि फ्रूट्स के फ्रक्टोज, अरे यार फ्रूट्स की फ्रक्टोज का स्ट्रक्चर थोड़ी चेंज हो गया। जो फ्रक्टोज कोल्ड ड्रिंक की फ्रक्टोज है या टेबल शुगर की फ्रक्टोज है, सेम स्ट्रक्चर से फ्रूट वाली शुगर का फ्रक्टोज है, ठीक है। तुसीं अगर ज़्यादा फ्रक्टोज कंज्यूम कर हो, लिवर होती की बनाता फैट। सो फ्रक्टोज इज द रीजन फॉर फैटी लिवर, हाई ग्लूकोज इज द रीजन फॉर फैटी लिवर, बोथ ग्लूकोज एंड फ्रक्टोज। और जो फैट बढ़ेगी ट्राइग्लिसराइड भी बढ़ेंगे, कोलेस्ट्रॉल भी बढ़ेगा। ये सारा आपस सो लिंक्ड अप। वो टॉपिक को ਅਸੀਂ ਹੋਰ ਕਰਾਂਗੇ, ਇੱਥੋਂ ਅੱਗੇ ਕੰਟੀਨਿਊ ਕਰੀਏ, ਇਹਨੂੰ ਅਸੀਂ ਰਿਵਰਸਲ ਤੇ ਲੈ ਕੇ ਜਾਣਾ। ਸੋ ਅਸੀਂ ਦੇਖ ਲਿਆ ਕਿ ਹੁਣ ਅਸੀਂ ਇਹਨੂੰ ਰਿਵਰਸ ਤੇ ਲੈ ਕੇ ਜਾਣਾ। ਪ੍ਰੋਬਲਮ ਕਿੱਥੋਂ ਆਈ? ਵੀ ਸਭ ਕੰਪਨੀ ਟੂ ਰੀਜ਼ਨਸ ਕਿ ਕਿਉਂ ਹੋਇਆ। ਪਹਿਲਾ ਆਪਾਂ ਕਿੱਥੇ ਜ਼ਿਆਦਾ ਕੰਜ਼ੰਪਸ਼ਨ ਕਿਸ ਚੀਜ਼ ਦੀ ਕੀਤੀ ਸੀ? ਕਾਰਬਸ ਦੀ, ਸ਼ੂਗਰ ਦੀ। दूसरा we were eating 6 times a day, ਅਸੀਂ 6 times ਵਾਸਤੇ ਖਾਣਾ ਖਾ ਰਹੇ ਸੀ, 3 snacks, 3 major meals ਤੇ frequency of food। ਸੋ ਰਿਵਰਸਲ ਚ ਪਹਿਲਾ ਸਟੈਪ ਕੀ ਹੈ? ਇਹਨਾਂ ਦੋਨਾਂ ਨੂੰ ਵਾਪਸ ਪਿੱਛੇ ਕਰ ਦਿਓ। ਅਰੇ ਅਸੀਂ ਸੋਚੀਏ ਨਾ ਧਿਆਨ, ਅਸੀਂ ਸੋਚੀਏ ਧਿਆਨ ਨਾਲ ਕਿ ਰੱਬ ਨੇ ਸਾਨੂੰ ਜਦੋਂ ਬਣਾਇਆ, ਮੈਨੂੰ ਇਸ ਹਾਲ 'ਚ ਬੋਲਣ ਵਾਸਤੇ ਨਹੀਂ ਬਣਾਇਆ, ਤੁਹਾਨੂੰ ਇਸ ਹਾਲ 'ਚ ਬੈਠਣ ਵਾਸਤੇ ਨਹੀਂ ਬਣਾਇਆ, ਤੁਹਾਨੂੰ ਬੈਂਕਾਂ 'ਚ ਬੈਠਣ ਵਾਸਤੇ ਨਹੀਂ ਬਣਾਇਆ, ਤੁਹਾਨੂੰ ਸਕੂਲ 'ਚ ਜਾਣ ਵਾਸਤੇ ਨਹੀਂ ਬਣਾਇਆ। ਰੱਬ ਨੇ ਸਾਡੀ ਜਦੋਂ ਹੋਂਦ ਬਣਾਈ ਤੇ ਸਾਨੂੰ ਜੰਗਲਾਂ 'ਚ ਸੁੱਟ ਦਿੱਤਾ ਕਿ ਕਰੋ, ਖਾਣਾ ਖਾਓ ਤੇ ਕੰਮ ਕਰੋ ਤੇ ਆਪਣੇ ਘਰ ਆਪੇ ਬਣਾਓ। ਤੁਹਾਡੇ ਫ੍ਰਿਜ ਨਹੀਂ ਸੀ, ਤੁਹਾਡੇ ਕੋਲ ਖਾਣਾ ਨਹੀਂ ਸੀ। ਆਈਦਰ ਯੂ ਆਰ ਚੇਜ਼ਿੰਗ ਦ ਐਨੀਮਲਸ ਫॉर फूड ਔਰ ਐਨੀਮਲਸ ਆਰ ਚੇਜ਼ਿੰਗ ਯੂ ਫॉर द फूड। ਸਹੀ ਨਾ? ਤੇ ਤੁਸੀਂ ਉਹ ਮੀਲ ਖਾਂਦੇ ਸੀ ਮਿਹਨਤ ਕਰਕੇ, ਤਾਂ ਫਿਰ ਤੁਹਾਨੂੰ ਮੀਲ ਮਿਲਦਾ ਸੀ। ਬਟ ਹੁਣ ਤੁਹਾਡੇ ਫ੍ਰਿਜ ਭਰੇ ਪਏ ਨੇ। ਰਾਤ ਨੂੰ ਵੇਖੋ ਤੁਸੀਂ, ਰਾਤ ਨੂੰ ਵੀ ਨੋਟ ਮੈਂ ਖਾਣਾ ਖਾਊਂਗਾ, ਇਹਨੂੰ ਅਸੀਂ ਚੜਨਾ ਕਹਿੰਦੇ, ਅਸੀਂ ਉਹ ਵੀ ਰਾਤ ਨੂੰ ਵੀ ਖਾਂਦੇ। ਬੱਚੇ ਸਾਡੇ 11-11 12-12 ਵਜੇ ਤੱਕ ਜਾ ਕੇ ਬ੍ਰੈਡਸ ਇਹ ਉਹ ਸਭ ਚੱਲਦਾ ਪਿਆ। ਅਰੇ ਪ੍ਰੋਬਲਮ ਸਮਝੋ ਕਿੱਥੇ ਚੱਲਦੀ ਪਈ ਹੈ। ਈਵਨ ਬੱਚੇ 20 ਸਾਲ ਦੇ ਬੱਚੇ ਪ੍ਰੀ ਡਾਇਬਟਿਕਸ ਮੈਂ ਮਿਲਾ ਸਕਦਾ ਤੁਹਾਨੂੰ। ਸੋ ਇਹ ਡਿਜ਼ੀਜ਼ 40-45 ਦੀ ਨਹੀਂ ਰਹੀ, ਇਹ ਤਾਂ ਬਹੁਤ ਨੀਚੇ ਆ ਗਏ। ਸੋ ਪਹਿਲਾ ਅਸੀਂ ਸਟੈਪ ਕਰਨਾ ਰਿਵਰਸਿੰਗ ਦਾ, ਕੀ ਕਰਾਂਗੇ ਬੋਲੋ ਜੀ? ਐਨੀ ਆਫ ਯੂ? ਡਾਕਟਰ ਸੁਨੀਲ ਸਾਰਾ ਇਹਦਾ ਬਣਾ, ਲੈਟ ਹਿਮ ਸਪੀਕ। ਸਰ ਬੋਲੋ ਜੀ। ईटिंग हैबिट चेंज करनी पैनी। जितों प्रॉब्लम शुरू हुई सी पहले कि काफ ज़्यादा लै रहे हैं, सब तो पहले काफ घटाने पैणगे, शुगर घटानी पैगी। तुहानू सारे खाने समझने पैणगे जिहदे विच शुगर ज़्यादा हैगी। मैं मैसेज बनाया मेरे ग्रुप वालियां ने पढ़ने होना, एक चपाती कितनी शुगर? 3.5 चम्मच 3.5 टीस्पून ऑफ ग्लूकोज तो एक चपाती के अंदर सुट रहे हो। 3 चपातियां खा रहे हो तो कितनी शुगर जा रही है? 15 ग्राम एक रोटी है, 4 चपातियां खा गए 60 ग्राम। और ताड़ी बॉडी जो ब्लड है दैट इज अराउंड 5 लीटर एवरेज। और साड़ी जी शुगर की रीडिंग नॉर्मल कहते हैं, कहते हैं 100 मिलीग्राम पर डेसीलीटर। सो अगर इन्हों कन्वर्ट करिए तो कितनी शुगर बनती है सारे? 5 ग्राम्स, 5 ग्राम। और तुसी एट ए टाइम कितनी शुगर पाते पे हो? 60 ग्राम। अरे बनेगा की पैनक्रियास? सोचो, ब्रेड फुल ऑफ शुगर, बिस्किट फुल ऑफ शुगर, पास्ता, ब्रेड, ऐसा कुछ फुल ऑफ शुगर, कोल्ड ड्रिंक्स फुल ऑफ शुगर, राइस 100 ग्राम चावल खा लो, 18 चम्मच
ग्लूकोज ਤੁਹਾਡੇ ਬਲੱਡ ਦੇ ਵਿੱਚ ਉਸੇ ਵੇਲੇ ਲੋਡ ਹੁੰਦਾ ਅਰੇ ਜਾਏਗਾ ਕਿੱਥੇ ਤਾਂ ਤੁਸੀਂ ਬੈਠ ਵੀ ਜਾਣਾ ਆਪਣੀ ਜੌਬ ਤੇ ਆਪਣੇ ਕੰਮ ਤੇ ਕਿੱਥੇ ਭੇਜੋਗੇ ਅਰੇ ਉਹ ਫੈਟ ਹੀ ਸਟੋਰ ਹੋਣੀ ਹੈ ਤੇ ਫਿਰ ਇਨਸੂਲਿਨ ਰੈਜ਼ਿਸਟੈਂਸ ਵਾਲਾ ਸਟੈਪ ਆਉਣਾ ਜਿੱਥੇ ਅਸੀਂ ਸਾਰੇ ਆਉਂਦੇ ਨੇ ਕੌਣ ਕਹਿ ਸਕਦਾ ਮੈਨੂੰ ਸ਼ੂਗਰ ਨਹੀਂ ਹੋ ਸਕਦੀ ਕੋਈ ਹੈਗਾ ਹੀ ਕਿਸ ਬੰਦਾ ਖੜਾ ਕਰਦਾ ਮੈਨੂੰ ਸ਼ੂਗਰ ਨਹੀਂ ਹੋ ਸਕਦੀ ਈਵਨ ਆਈ ਐਮ ਪ੍ਰੀ ਡਾਇਬੀਟਿਕ ਮੇਰੀ ਪੀਕ 140 ਤੱਕ ਜਾਂਦੀ ਇਸ ਤੋਂ ਜ਼ਿਆਦਾ ਕੁਝ ਨਹੀਂ वो पीक भी 1 घंटे वाली 2 घंटे वाली तो हमेशा 100 के हिसाब नहीं सो पहला स्टेप जीरो शुगर मैं लास्ट में एक वीडियो सी सर्कुलेट हुई थी जिसमें क्या सी किसी ने पूछा सी कि असली जीरो शुगर लै सकते हैं कि जिंदा रह सकते हैं क्यों डॉक्टर जी और इन्होंने तो पता सी रह सकते बिकॉज यू हैव हर्ड ऑफ essential fatty acids essential amino acids fatty acid means essential fat omega 3 fat समझे ना omega 3 capsules that is essential fatty acid without which you can't survive amino acid protein the essential amino acid without which you can't survive but there is no term like essential sugar ऐसी कोई term नहीं बनी so you can live without sugar क्यों शुगर ਤੁਹਾਡੇ ਬ੍ਰੇਨ ਨੂੰ ਚਾਹੀਦੀ ਹੈ ਬਟ ਲਿਵਰ ਬਣਾ ਸਕਦਾ ਹੈ ਲਿਵਰ ਪ੍ਰੋਟੀਨ ਤੇ ਫੈਟ ਤੋਂ ਸ਼ੂਗਰ ਨੂੰ ਕਨਵਰਟ ਕਰਕੇ ਬਣਾ ਸਕਦਾ ਤੁਸੀਂ ਸਾਰੀ ਉਮਰ ਸ਼ੂਗਰ ਨਾ ਖਾਓ ਜਿੰਨੀ ਸ਼ੂਗਰ ਬ੍ਰੇਨ ਨਿਊਰੋਨਸ ਨੂੰ ਚਾਹੀਦੀ ਹੈ ਆਰਬੀਸੀ ਨੂੰ ਚਾਹੀਦੀ ਹੈ that liver can make from other sources so ਉਹਨੂੰ ਸਟੈਪ ਨੂੰ ਅਸੀਂ ਕਹਿੰਦੇ ਗਲੂਕੋਨੀਓਜੈਨੇਸਿਸ ਫਾਰਮੇਸ਼ਨ ਆਫ ਗਲੂਕੋਜ਼ from other sources so ਕੋਈ ਲੋੜ ਨਹੀਂ ਜਿੰਨਾ ਤੁਸੀਂ ਘਟਾ ਲਓਗੇ ਅਰੇ ਯਾਰ ਇੱਕ ਟਾਈਮ ਤੇ ਤੁਸੀਂ ਸਿਸਟਮ ਸਪੋਜ਼ ਕੋਈ ਡਾਇਬੀਟਿਕ ਹੈ खाना खाता 2 चपाती शुगर आ गई घंटे बाद 200 मैं वो की कहना यार तेरी सवेरे 100 सी उस तो बाद तेरी 200 आ गई घंटे बाद तो इस तरह कर यार चपाती ड्रॉप कर दे गो फॉर हेल्दी फैट्स एंड प्रोटीन्स जिहदे च तू कार्बोहाइड्रेट्स लेने हैं तो यू कैन टेक वेजिटेबल्स डार्क ग्रीन लीफी वेजिटेबल्स बिकॉज दे आर सो पैक्ड अप विद फाइबर्स एंड दे आर सो ब्लेंडेड अप विद मल्टीविटामिन्स एंड मिनरल्स कि तुहानू शुगर का इफेक्ट आ नहीं देंगे सो इन्होंने की किया अपने खाने को चेंज किया इन्होंने 2 चपाती बाहर कटियां उसकी जगह से सैलड लिया ठीक है और जोड़े नॉन वेज है देखा नहीं जाए 2 एग्स ले आप वापस रीडिंग चेक की 110 115 सो ये स्टेप अच्छा सी कि वो स्टेप अच्छा सी जिथे डर गए 200 से जाके 2 गोलियां खा लिया वो अच्छा सी विच वन डू यू थिंक इज बैटर ते केड़ा इस प्रोसेस नू इस प्रोसेस ਨੂੰ ਕਿਹੜੀ ਮੈਡੀਸਿਨ ਠੀਕ ਕਰ ਸਕਦੀ ਹੈ ਮੈਂ ਇੱਕ ਵੀ ਨਹੀਂ ਜਾਣਦਾ ਲਿਖਦਾ ਸਾਰੀਆਂ ਹੋਵਾਂਗਾ ਮੈਂ ਜਾਣਦਾ ਨਹੀਂ ਜੋ ਹੈ ਫਿਜ਼ੀਓਲੋਜੀਕਲ ਅਡੈਪਟੇਸ਼ਨ ਜਿੱਥੇ ਸੈਲ ਮਸਲ ਸੈਲਸ ਆਪਣੇ ਆਪ ਨੂੰ ਬਚਾਉਂਦੇ ਪਏ ਆ ਇਹਨੂੰ ਇਸ ਫਿਜ਼ੀਓਲੋਜੀਕਲ ਅਡੈਪਟੇਸ਼ਨ ਜਿਹੜੀ ਹੋਈ ਹੈ ਇਨਸੂਲਿਨ ਰੈਜ਼ਿਸਟੈਂਸ ਜਿਹੜੀ ਹੋਈ ਹੈ ਜਿਹੜੀ ਮੈਡੀਸਿਨ ਇੱਥੇ ਕੰਮ ਕਰ ਸਕੇ ਕੋਈ ਮੈਡੀਸਿਨ ਨਹੀਂ ਦੇ ਵਰਕ ਇਨ ਡਿਫਰੈਂਟ ਵੇਜ਼ ਕੋਈ ਪਿਸ਼ਾਬ ਨਾਲ ਬਾਹਰ ਕੱਢ ਰਹੀ ਹੈ ਸ਼ੂਗਰ ਨੂੰ ਪਿਸ਼ਾਬ ਨਾਲ ਬੇਟਾ ਜੋ ਬਾਹਰ ਕੱਢਦੇ ਪਏ ਗਲਿਪਟਿਵਸ कोई इंसुलिन की थोड़ी सी स्पीशीज बता रही है ग्लिमिप्राइड इंसुलिन की स्पीशीज बता रही है मेटफॉर्मिन दे आर मेकिंग लिवर सेल्स सेंसिटिव टू इंसुलिन सो मेनी ट्रैक्स बट यदि करेक्शन नहीं होनी पई ऐसे करके डायबिटीज भी कभी जाती नहीं पई सो एक अच्छा वेला आ गया जानना था कि जिथे प्रॉब्लम है करेक्शन करने वास्ते सानू 2 स्टेप चकने पैने फ्रीक्वेंसी ऑफ फूड घटानी पैनी है तो शुगर घटानी पैनी कितने जाने समझे वेरी गुड सो कार्ब्स काउंटिंग सीखो किहड़ी चीज़ों कार्ब्स की आटे की बोरी देखो इस घर जाके मेजी देखोगे एक आटे की बोरी देखो आशीर्वाद पूजा वटएवर यू आर हैविंग इन योर होम तुसी ਉਹਦੇ कार्ब्स पढ़ने कार्बोहाइड्रेट्स कितने देखो फोटो में पई कौन होने के दिखा सकता अराउंड 77% कार्बोहाइड्रेट्स यानी कि 100 ग्राम का आटा तुसी लिया तो 77% कार्बोहाइड्रेट्स यानी कि अगर तेरा साडा पेड़ा रोटी वाला अगर 20 ग्राम का है तो 75 के हिसाब से कितने कार्बोहाइड्रेट्स हो गए 15 ग्राम एक रोटी कितने निकले 15 ग्राम चावल सेम 100 ग्राम पीछे करने कार्बोहाइड्रेट अराउंड 77 7% कोई ਉਹਦੇ ਵਿੱਚ फाइबर होएगा घटा दो तो 70 बचते 70 ग्राम 100 ग्राम चावल रोटी ਦੇ ਫਿਰ ਵੀ ਤੁਸੀਂ ਸਬਰ ਕਰ ਲੈਂਦੇ ਇੱਕ ਰੋਟੀ ਖਾਲੀ ਪੜੀ ਹੈ ਚਾਵਲ ਤੁਹਾਨੂੰ ਪਤਾ ਨਹੀਂ ਚੱਲਦਾ ਤੁਸੀਂ ਕਿੰਨੇ ਪਾ ਰਹੇ ਹੋ ਬਹੁਤ ਵੱਡੀ ਟੀਪ ਹੁੰਦੀ ਹੈ ਗੋ ਐਂਡ ਚੈੱਕ ਤੁਸੀਂ ਸਾਰੀਆਂ ਮੇਰੀਆਂ ਚੀਜ਼ਾਂ ਚੱਲਣ ਨੂੰ ਮੰਨਣ ਤੋਂ ਪਹਿਲੇ गो एंड चेक और किससे डॉक्टर को ना पूछना मैं की खावा तो की ना खावा किहदे को पूछना चाहिए डॉक्टर को आ जाए थोड़ा जिहा तुहाडा चाहिए किहदे को पूछना चाहिए ग्लूकोमीटर तुहाडा गुरु है तुहाडा फ्रेंड है तुहाडा गाइड है उन्होंने पूछो कि भाई यह खाना खाता है या दस ने की किया इंस्टेड ऑफ गोइंग टू डॉक्टर्स
कि मैं खावा, मैं वाला आटा बना ला, मल्टीग्रेन आटा बना ला, मैं मिक्स करना, मैं की खाना खाओ, रीडिंग लो, 1 घंटे बाद फिर रीडिंग लो, मैच करो। अगर 100 सी पहले सीधी 200 से चल गई तो खाना ਤੁਹਾਡੇ ਵਾਸਤੇ नहीं बने। इट हैज़ मोर शुगर, कहीं ਤੁਹਾਡੀ ठीक बनी, वैक्सीन चेंज करो। अगर ਤੁਹਾਨੂੰ कुछ शक लगता उस फूड ਨੂੰ फिर चेक करो, ਤੁਸੀਂ 1 महीना ऐसा चेक करोगे ना ਤੁਹਾਨੂੰ ਆਲਮੋਸਟ हर फूड ਦਾ डाटा ਤੁਹਾਡੇ ਕੋਲ ਹੋਏਗਾ कि ये खाना कितना बनाता है, कितना हेल्थ, हर फूड का डाटा। और ਤੁਹਾਨੂੰ अगर ਤੁਸੀਂ रूटीन चेक करते हो ਤੁਹਾਨੂੰ भी पता चलेगा मेरी इस वे शुगर कितनी, मैं पता मेरी इस वे 100 के करीब होएगी, 90 के करीब होएगी, शाम को भी इतनी होएगी। और हर जो बैठे ने जिन्होंने नंबर हाई ने उन्होंने पता होएगा इस वे की। जे ਤੁਹਾਨੂੰ नहीं पता दैन यू आर एट रॉन्ग ट्रैक। ਤੁਸੀਂ अपनी डायबिटीज ਨੂੰ ਜ਼ਿੰਦਗੀ ਭਰ ठीक नहीं कर सकते ਜੇ ਤੁਸੀਂ ਮੋਨੀਟਰ नहीं करते। क्लियर? 2 पॉइंट हो गए, 1 पॉइंट और रह गया डिस्कस। पहला लेस कार्ब्स, दूसरा फ्रीक्वेंसी ऑफ फूड्स घटाओ, ट्वाइस ए डे मील इज इनफ। दोनों हेल्दी होने चाहिए, विच तुसी चाह पीनी पी लो। ਇਹਦੇ ਨਾਲ ਹੀ ਇੱਕ ਪਾਰਟ ਆ ਜਾਂਦਾ ਇੰਟਰਮੀਡੀਏਟ ਫਾਸਟਿੰਗ। ਉਹਨੂੰ ਅਸੀਂ ਇਹ ਕਹਿੰਦੇ ਕਿ ਤੁਸੀਂ ਆਪਣੇ ਮੀਲਸ ਦੇ ਵਿੱਚ ਗੈਪ ਰੱਖੋ। ਕੁਛ ਆ ਫਾਸਟਿੰਗ ਦੇ ਹੁਣ ਕੁਛ ਈਟਿੰਗ ਵਿੰਡੋ ਹੋਵੇ, ਦੈਟ ਇਜ਼ 18 ਘੰਟੇ 6 ਘੰਟੇ ਦੀ ਹੋ ਸਕਦੀ। 18 ਘੰਟੇ ਨਾ ਖਾਓ, 6 ਘੰਟੇ ਖਾ ਲਓ, 12 ਘੰਟੇ ਨਾ ਖਾਓ, 12 ਘੰਟੇ ਖਾ ਲਓ। ਉਹਦੇ ਵਿੱਚ ਹੈਲਦੀ ਮੀਲ ਹੋਣਾ ਚਾਹੀਦਾ ਜਿਹਦੇ ਵਿੱਚ ਲੋਟ ਆਫ ਵੈਜੀਟੇਬਲਸ, ਹੈਲਦੀ ਫੈਟਸ ਲਾਈਕ ਐਗ ਹੋ ਗਏ, ਐਲਮੰਡਸ ਹੋ ਗਏ, ਕੋਕੋਨਟ। ਉਸ ਤੋਂ ਬਾਅਦ ਤੁਸੀਂ ਨॉन वेज जैसे ਤੁਸੀਂ चिकन फिश ਲੈ ਸਕਦੇ ਹੋ। ਸੋ ਐਗਸ ਬੜਾ ਗ੍ਰੇਟ ਫੂਡ ਹੈ ਇਹਦੇ ਵਾਸਤੇ ਅਗਰ ਤੁਸੀਂ ਆਪਣੇ ਸ਼ੂਗਰਸ ਲੈਵਲ ਨੂੰ ਚੈੱਕ ਕਰਨਾ ਚਾਹੁੰਦੇ ਹੋ। ਸੋ ਕਾਰਬਸ, ਲੈਸ ਕਾਰਬਸ, ਫ੍ਰੀਕੁਐਂਸੀ ਅਸੀਂ ਘਟਾਣੀ ਹੈ। ਤੀਸਰਾ ਤੁਸੀਂ ਕਿਸੇ ਬਿਮਾਰੀ ਨਾਲ ਲੜਨਾ ਹੈ, ਕਿਸੇ ਨਾਲ ਦੁਸ਼ਮਣ ਨਾਲ ਲੜਨਾ ਹੈ, ਤੁਹਾਨੂੰ ਕੀ ਚਾਹੀਦਾ? ਪੈਸਾ। ਸਰ ਪਹਿਲਾ ਵੈਪਨ ਕੀ ਸਿੱਖਿਆ ਜੋ डायबिटीज इज ए मॉन्स्टर, you have to fight with it. What do you think is going to be your first weapon? Less carbs. मैं लड़ना है, मैं तैयारी करना पाया, मैंने इस डिजीज ना लड़ना है, मैंने अपने हथियार भी तेज करने पैणगे ना। सो पहला मैं अपना तेज किया, मैं सिस्टम दे विच शुगर पानी बंद कर देती पहला। सेकंड क्या फ्रीक्वेंसी ऑफ फूड में घटा दी, हुण मैं ट्वाइस ए डे मील या वंस डेली मील पे आ गया। सो मैं दूसरा अटैक किया डायबिटीज पे। इस तो बाद मैं तीसरा अटैक करने जा रहा ਸਰ ਇੱਕ ਜਿਹੜੀ ਇੰਟਰਮੀਡੀਏਟ ਫਾਸਟਿੰਗ ਦੀ ਵਿੰਡੋ ਕਹਿੰਦੇ ਅਸੀਂ 6 ਆਵਰਸ ਦੀ ਵਿੰਡੋ ਹੈ ਕਿ ਉਹਦੇ ਵਿੱਚ ਵੀ ਮੈਡੀਸਿਨ ਨੂੰ ਕਹਿੰਦੇ ਨਾ ਕਿ ਐਪ ਵਿੰਡੋ ਲੱਗੀ ਕਰਦੀ ਹੈ ਜਿੰਨਾ ਮਰਜ਼ੀ ਕਰੋ। मैं ना इतने एक पार्ट ਤੁਹਾਨੂੰ थोड़ा ਜਿਹਾ ਦੱਸਣਾ ਚਾਹਾਂਗਾ। थैंक यू। ਹੋਰ ਤਾਂ ਨਹੀਂ ਹੋਏ? ਅਸੀਂ ਇਸ ਨੂੰ ਰਿਵਰਸ ਕਰਨਾ ਨਾ, ਧਿਆਨ ਨਾਲ ਸੁਣਨਾ ਪਲੀਜ਼। ਜਿਹੜੇ ਸੁੱਤੇ ਸੀ ਉਹ ਜਾਗ ਜਾਣ। ਅਸੀਂ ਇਹਨੂੰ ਰਿਵਰਸ ਕਰਨਾ। ਮੈਂ ਕਿਵੇਂ ਕਰਾਂ? ਇਹ ਇਸ ਤਰ੍ਹਾਂ ਹੋਇਆ ਕਿ ਕਲੋਜ਼ ਕਿਉਂ ਕਰ ਰਿਹਾ ਡੋਰ ਆਪਣੇ ਕਿ ਤੁਸੀਂ ਇਹਨੂੰ ਐਕਸੈਸ ਆਫ ਫਿਊਲ ਦਿੰਦੇ ਪਏ ਹੋ। ਹੁਣ ਤੁਸੀਂ ਇਹਦਾ ਐਕਸੈਸ ਆਫ ਫਿਊਲ ਘਟਾ ਦਿੱਤਾ, ਇਹ ਗੇਟ ਖੋਲੇਗਾ ਕਿ ਨਹੀਂ ਖੋਲੇਗਾ? ਦੈਟ ਇਜ਼ ਰਿਵਰਸਲ। ਸਮਝੋ ਇਸ ਗੱਲ ਨੂੰ। ਜਦੋਂ ਤੁਸੀਂ ਇਹਦੀ એનર્ਜੀ ਘਟਾ ਦਿੱਤੀ, ਤੁਸੀਂ ਸ਼ੂਗਰ ਘਟਾ ਦਿੱਤੀ, ਤੁਸੀਂ ਇਨਸੂਲਿਨ ਘਟਾ ਦਿੱਤੀ। ਹੁਣ ਇਨਸੂਲਿਨ ਦੇ ਕਿੱਥੇ ਪਹਿਲੇ ਢੇਰ ਸਾਰੇ ਮੋਲੀਕਿਊਲ ਸੀ ਐਂਡ ਹੀ ਵਾਸ ਸੇਇੰਗ ਨੋ ਮੈਂ ਗੇਟ ਨਹੀਂ ਖੋਲਣ ਵਾਲਾ। ਪਰ ਜਦੋਂ ਤੁਸੀਂ ਸ਼ੂਗਰ ਘਟਾ ਦਿੱਤੀ, ਤੁਹਾਡੀ ਇਨਸੂਲਿਨ ਵੀ ਘਟ ਜਾਏਗੀ, ਤੁਹਾਡੀ ਸ਼ੂਗਰ ਵੀ ਘਟ, ਇਹ ਫਿਰ ਆਪਣੇ ਗੇਟ ਓਪਨ ਕਰੇਗਾ। ਗਲਾਈਕੋਜਨ ਸਟੋਰ ਅਸੀਂ ਕਰ ਸਕਦੇ, ਖਤਮ ਲਿਵਰ ਦਾ ਵੀ ਕਰ ਸਕਦੇ ਹਾਂ। ਪਾਰਟ ਤੀਸਰੇ ਪਾਰਟ ਜਾਣਾ ਹੈ ਰਿਵਰਸ ਕਰ ਸਕਦੇ ਹੋ। ਕਿਵੇਂ ਰਿਵਰਸ ਕੀਤਾ? ਜਿੰਨਾ ਪ੍ਰੋਬਲਮ ਨੇ ਇਹਨੂੰ ਸਟਾਰਟ ਕੀਤਾ ਸੀ, ਅਸੀਂ ਉਸੇ ਪ੍ਰੋਬਲਮ ਤੋਂ ਵਾਪਸ ਚੱਲਦੇ ਪਏ। ਇਹਨੂੰ ਸਟਾਰਟ ਕੀਤਾ ਸੀ ਬਾਰ-ਬਾਰ ਖਾਣੇ ਨੇ, ਬਾਰ-ਬਾਰ ਗਲੂਕੋਜ਼ ਨੇ, ਬਾਰ-ਬਾਰ ਇਨਸੂਲਿਨ ਨੇ, ਅਲਟੀਮੇਟਲੀ ਨੇ ਆਪਣੇ ਡੋਰ ਸ਼ਟ ਕੀਤੇ ਹੋਏ ਸੀ। ਹੁਣ ਅਗਰ ਅਸੀਂ ਇਹ ਤੋਂ ਆਪਣਾ ਫਿਊਲ ਖਿੱਚ ਲਿਆ, इंसुलिन का लेवल लो कर देते, हाइपर इंसुलिनिया भी घट गया, इट विल स्टार्ट रिकॉग्नाइजिंग इंसुलिन। सो ग्लूकोज अंदर एंट्री भी चले जाएगी। क्लियर? 2 पार्ट हो गए। तीसरा हथियार दो खाने ਦੇ 7-8 ਘੰਟੇ ਦਾ ਗੈਪ ਬਰਦਾਸ਼ਤ ਨਹੀਂ। ਜਦੋਂ ਫੇਰ ਤੋਂ ਬਾਅਦ ਆਪਾਂ 4 ਵਜੇ ਤੱਕ ਖਾ ਖਾਈਏ। अंकल ਉਹਦਾ रीजन है बिकॉज यू आर ऑन मेडिसिन। जब ਤੁਸੀਂ ਮੈਡੀਸਨ ਸੇ ਹੁੰਦੇ ਤੁਹਾਡੀ ਇਨਸੂਲਿਨ ਹੋਰ ਬਣਦੀ ਹੈ, ਉਹ ਤੁਹਾਡੀ ਭੁੱਖ ਨੂੰ ਹੋਰ ਵਧਾਉਂਦੀ ਹੈ। ਇਹ ਮੁਸ਼ਕਲ ਹੈ। ਤੁਸੀਂ ਜਲਦੀ ਆਪਣੇ ਆਪ ਨੂੰ ਫਿਰ ਮਤਲਬ ਇਨਸੂਲਿਨ ਦੇ ਲੈਵਲਸ ਹਾਈ ਨੇ ਨਾ, ਤੇ ਇੱਕ ਹੋਰ ਕਨਸੈਪਟ ਨੂੰ ਸਮਝੋ। ਕਨਸੈਪਟ ਇਹਦੇ ਨਾਲ ਹੀ ਸਾਡੇ ਕੋਲ 2 ਫਿਊਲ ਹੈਗੇ ਜਿਹੜੇ ਅਸੀਂ ਬਰਨ ਕਰ ਸਕਦੇ ਹਾਂ। ਤੁਸੀਂ ਸਾਹਿਬ ਕਿਹੜੇ 2 ਫਿਊਲ ਨੇ ਜਿਹੜੇ ਅਸੀਂ ਜਿੱਥੋਂ ਅਸੀਂ ਤਾਕਤ ਲੈ ਸਕਦੇ? ਮੈਡਮ ਤੁਸੀਂ ਗੈਸ ਮਾਰੋ। ਹਾਂ, ਗਲੂਕੋਜ਼ ਐਂਡ ਫੈਟ, ਸ਼ੂਗਰ ਐਂਡ ਫੈਟ। तो साढ़े को 2 फ्यूल्स है जितों असी एनर्जी लगी साड़ी बॉडी किहड़े किहड़े 90% होता डॉक्टर ਉਹਦੇ ਤੁਸੀਂ ਬੜੀਆਂ ਕੌਨਸਿਸਟੈਂਟ ਕੀਤੀਆਂ, ਸਡਨਲੀ ਜਵਾਬ ਦਿੱਤਾ। जैसे ग्लूकोज
यही गल है ना, गलत नहीं क्या? सो तो तुहानूं हैरानी होएगी जान के कि मेजर सोर्स साडा इज नॉट ग्लूकोज, इट इज फैट। साडे हार्ट के सेल रिकॉर्डेड है जो कह रहे हैं, साडे हार्ट के सेल स्केलेटल मसल्स मोस्ट ऑफ द टाइम दे रन ऑन फैट्स। गो एंड चेक, most of the time, much of the day, साडे cells, muscle cells, they run on fats, not glucose. They run on fatty acids. They glucose से सिर्फ वो दो conditions, इस अगला पार्ट शुरू होने लगा एक्सरसाइज वाला। ग्लूकोज को सिर्फ दो conditions यूज करते हैं। जी सुनोगे ध्यान ना? तो फिर रिपीट करना, मजा आएगा। Normally ਅਸੀਂ much of the day we use fatty acids in all the organs. सारे organs fatty acid use कर सकते हैं except brain and RBCs and some part of retina and kidneys. ठीक है? Otherwise muscle cells, skeletal muscles, heart muscles, liver cells सब क्या use कर सकते हैं fatty acid, fats. But only two conditions when they use glucose, not fats. सिर्फ दो conditions. वो पहली condition केड़ी है? ਜਦੋਂ ਵੀ ਇਨਸੂਲਿਨ ਆਏਗੀ, ਹੁਣੇ ਡਿਸਕਸ ਕੀਤਾ, ਜਦੋਂ ਵੀ ਇਨਸੂਲਿਨ ਆਏਗੀ ਉਹ ਕਹੇਗੀ ਫੈਟ ਤੂੰ ਚੁੱਪ ਕਰ, ਮੈਂ ਫੈਟ ਬਣਾਉਣੀ ਹੈ, ਫੈਟ ਸਟੋਰਿੰਗ ਹਾਰਮੋਨ, ਆਈ ਐਮ ਨਾਟ ਅ ਫੈਟ ਬਰਨਿੰਗ ਹਾਰਮੋਨ। ਜਦੋਂ ਵੀ ਇਨਸੂਲਿਨ ਆਏਗੀ ਤੁਸੀਂ ਫੈਟ ਬਰਨ ਨਹੀਂ ਕਰੋਗੇ, ਤੁਸੀਂ ਫੈਟ ਸਟੋਰ ਕਰੋਗੇ। ਸੋ ਫੈਟ ਬਰਨ ਕਦੋਂ ਕਰੋਗੇ? ਜਦੋਂ ਇਨਸੂਲਿਨ, ਮੇਰੇ ਕੋਲ ਵੇਟ ਰਿਡਕਸ਼ਨ ਦਾ ਕਿਹੜਾ ਪੁੱਛਿਆ ਸੀ, ਆਇਆ ਸੀ ਜਸਟ ਤੁਸੀਂ ਪੁੱਛਿਆ ਨਾ, ਓਬੇਸਿਟੀ, ਵੇਟ ਰਿਡਕਸ਼ਨ, ਸਭ ਤੋਂ ਮੇਜਰ ਹਾਰਮੋਨ ਇਨਸੂਲਿਨ, of course other hormones, but major hormone insulin. मैं वेट घटाना चाहना, की करांगा? I have to go high on insulin or low on insulin? Low insulin. क्यों low on insulin? फिर मैं की बंद करांगा? Fat. So insulin कंट्रोल कर दिए मैं केड़ा फ्यूल नो यूज करना। जे इंसुलिन हाई है ये ਤੁਹਾਨੂੰ ਸ਼ੂਗਰ ਬਰਨਿੰਗ ਮੋਡ 'ਚ ਪਾ ਲੇਗੀ। ਹੁਣ ਇੱਕ ਅੰਕਲ ਨੇ ਕੁਐਸਚਨ ਪੁੱਛਿਆ ਮੈਨੂੰ ਭੁੱਖ ਲੱਗ ਜਾਂਦੀ ਜਲਦੀ, ਹੁਣ ਤੁਸੀਂ ਸ਼ੂਗਰ ਬਰਨਿੰਗ ਮੋਡ 'ਚ ਹੈਗੇ, ਧਿਆਨ ਨਾਲ ਸੁਣੋ, ਤੁਸੀਂ ਸ਼ੂਗਰ ਬਰਨਿੰਗ ਮੋਡ 'ਚ ਹੈਗੇ, इंसुलिन हाई है, ये शुगर लेने नहीं पे, फैट तुसी बर्न कर नहीं सकते, तो फिर की महसूस करोगे? थकावट। फिर जो खा लेंगे है होर इंसुलिन आती है, वो किसी तरह जो नर्स 4-5 धक्का मारते हैं, चल जा कैसी, फिर वो थोड़ा बहुत जाती है, थोड़ी बहुत एनर्जी मिलती है। सो अगर तुसी वेट भी घटाना चाहते हो, फैटी लिवर को रिवर्स करना चाहते हो, प्री डायबिटीज को रिवर्स करना चाहते हो, लो कार्ब्स मीन्स लो शुगर मीन्स लो इंसुलिन मीन्स फैट बर्निंग। तो जो तुसी गैप बढ़ाते हो खाने का खाना, जब मैं हुणे दसिया, हुणे तुसी खाना खाता 8 बजे, ਉਹਦੇ ਵਿੱਚ ਕਾਰਬਸ ਘੱਟ ਸੀ, ਉਹਦੇ ਵਿੱਚ ਵੈਜੀਟੇਬਲ ਸੀ, ਸੈਲਡ ਸੀ, ਕੰਪਲੈਕਸ ਕਾਰਬੋਹਾਈਡਰੇਟਸ, ਉਹਦੇ ਵਿੱਚ ਹੈਲਦੀ ਫੈਟ ਸੀ, ਕੁਝ ਐਲੀਮੈਂਟਸ ਦੇ ਦਾਣੇ ਸੀ, ਇੱਕ ਅੱਧਾ ਐਗ ਹੋ ਗਿਆ। ਉਸ ਤੋਂ ਬਾਅਦ ਤੁਸੀਂ ਖਾਣਾ ਖਾਤਾ ਸ਼ਾਮੀ 5 ਵਜੇ। ਅਰੇ ਇਨ ਬਿਟਵੀਨ ਕੀ ਬਰਨ ਹੋਇਆ? ਫੈਟ। ਬਿਕੋਜ਼ ਇਨਸੂਲਿਨ ਆਈ ਨਹੀਂ, ਇਨਸੂਲਿਨ ਨਹੀਂ ਆਏਗੀ ਤਾਂ ਫੈਟ ਬਰਨ ਹੋਏਗੀ। ਇੰਨਾ ਸਿੰਪਲ ਹੈ, ਕਈ ਵਾਰੀ ਸਮਝਾਉਣਾ ਵੀ ਔਖਾ ਹੋ ਜਾਂਦਾ, ਸਮਝਣਾ ਵੀ ਔਖਾ ਹੋ ਜਾਂਦਾ, ਬਟ ਅਗਰ ਤੁਸੀਂ ਇਹਦਾ 10% ਵੀ ਯਾਦ ਰੱਖ ਲਿਆ ਨਾ, बड़े हद तक तुम सक्सेसफुल हो जाओगे। तो पहला पार्ट हो गया, लेट्स टॉक फ्रीक्वेंसी। तीसरा एक्सरसाइज, अगर मैंने कोई कहे कितने जने 1 घंटा सवेरे सैर करते हैं, 1 घंटा के 2 घंटे, तो कितने जने 1 घंटा सवेरे भी 1 घंटा शामी नहीं? मुश्किल की गल दसा, चाहे तुम 1 घंटा भी रोज सैर करते हो, इट कम्स अंडर सेडेंटरी लाइफस्टाइल। एक्टिव लाइफ की होंगी जो मजदूर काम करते हैं। एक्टिव लाइफ की जो सानू जंगलों में छड़ दिता गया, अपना घर आपे बनाओ, खाना रखो, खाओ, दैट इज एक्टिव लाइफ। 1 घंटा सवेरे सैर करके बैठ के सारा दिन तुम खाई गए बैठे खाई गए, दैट कम्स अंडर सेडेंटरी लाइफस्टाइल। ये तुम एक्टिव नहीं करते। और एक लैक्चर कितने तुम अगर इंटरस्टेड आप रखांगे, वो पार्ट को मैं डिटेल कवर करांगा। हुण इस एक्सरसाइज का तुम इस्तेमाल किवें करना है? अपनी पीक को ब्रेक करने वास्ते, अपनी शुगर को डाउन करने वास्ते, कि तुहानू मेडिसिन की लोड़ ही ना पवे। हाई इंटेंसिटी इंटरवल ट्रेनिंग हिट कहते हैं असं, तुम अपनी शुगर चेक कर लो, ठीक है। एक वो मिस हो गया, जो एंट्री होती कदों असीं ग्लूकोज यूज करते हैं, एक तो मैं दसा जो तुम कार्बोहाइड्रेट्स लैंदे हो, इंसुलिन आ जाती तुहाडा शुगर बर्निंग मोड ते हो। एक एयर सेल्स व्हेन यू डू एक्सरसाइज ना, ध्यान सुनो, व्हेन यू डू एक्सरसाइज थोड़ी हैवी कर दो, एयर सेल्स के गेट
ਆਪਣੇ ਆਪ ਖੁੱਲ ਜਾਂਦੇ। ਇੱਥੇ ਇਨਸੂਲਿਨ ਦੀ ਲੋੜ ਨਹੀਂ ਪੈਂਦੀ। ਹੁਣ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਇਹ ਸੈੱਲ ਮਸਲ ਨੂੰ ਪਤਾ ਕੀ ਕਹਿੰਦੇ ਸੀ ਇਨਸੂਲਿਨ। ਨਾਓ ਵੀ ਆਰ ਦਾ ਬੌਸ, ਵੀ ਡੋਂਟ ਨੀਡ ਯੂ ਐਨੀ ਮੋਰ। ਇਹ ਬੰਦਾ ਐਕਸਰਸਾਈਜ਼ ਕਰਦਾ ਪਿਆ ਤਾਂ ਗੇਟ ਖੋਲ੍ਹਣ ਲੱਗਿਆ। ਹੁਣ ਸ਼ੂਗਰ ਆਪਣੇ ਆਪ ਐਂਟਰ ਕਰਦੀ ਹੈ। ਸੈਕਿੰਡ ਪੁਆਇੰਟ ਕਿੱਥੇ ਸ਼ੂਗਰ ਬਰਨ ਹੁੰਦੀ ਹੈ, ਜਦੋਂ ਤੁਸੀਂ ਸਵੇਰ ਐਕਸਰਸਾਈਜ਼ ਕਰਦੇ ਹੋ, ਮੋਡਰੇਟ ਟੂ ਸਵੇਰ ਐਕਸਰਸਾਈਜ਼ ਕਰਦੇ ਹੋ, ਇਹ ਗੇਟ ਮਸਲ ਸੇ ਜਿਹੜੇ ਇਨਸੂਲਿਨ ਖੋਲਦੀ ਸੀ ਪਹਿਲੇ, ਜਿਹੜੇ ਰੈਜ਼ਿਸਟਡ ਹੋ ਚੁੱਕੇ ਸੀ, ਇਹ ਆਪਣੇ ਆਪ ਖੁੱਲਦੇ ਤੇ ਸ਼ੂਗਰ ਐਂਟਰ ਕਰਦੀ। ਐਕਸਪੈਰੀਮੈਂਟ ਕਰਨਾ ਚਾਹੁੰਦੇ ਤਾਂ ਤੁਸੀਂ ਆਪਣੇ ਕਰ ਲਓ। ਤੁਸੀਂ ਖਾਓ, ਆਪਣੀ ਪੀਕ ਚੈੱਕ ਕਰੋ। ਇਫ ਇਟ ਕਮਸ ਅਰਾਊਂਡ 170, 180, 200, ਡੂ ਵਨ ਥਿੰਗ, ਕੁਝ ਹੈਵੀ ਐਕਸਰਸਾਈਜ਼ ਕਰੋ 2-3 ਮਿੰਟ ਵਾਸਤੇ, 1 ਮਿੰਟ ਦਾ ਬ੍ਰੇਕ ਲਓ। फिर 2-3 मिनट वास्ते जंपिंग हो गई, पुशअप्स हो गए, डू एनीथिंग, फिर 1 मिनट का ब्रेक लो, फिर इसका करो, फिर 3 सेशन लगाओ। अपनी रीडिंग पहले चेक कर लो, अपनी रीडिंग पहले 30 to 50 पॉइंट्स का ड्रॉप है। 30 to 50 पॉइंट्स इन्हें एक बार ही नहीं किया। दिस एक्सपेरिमेंट हैज बीन डन सो मेनी टाइम्स ऑन माय पेशेंट एंड इट वर्क्स। ਹੁਣ देखो ਤੁਹਾਡੀ ਪੀਕ ਬੰਦੀ ਪਈ ਸੀ 170, ਤੁਸੀਂ ਖਾ ਲਈ ਮੰਗਿਆ ਚਪਾਤੀ, ਤੁਹਾਡੀ ਪੀਕ 170 ਆ ਗਈ। ਯੂ ਡੂ ਐਕਸਰਸਾਈਜ਼, ਹਿੱਟ ਵਾਲਾ ਜਿਹੜਾ ਮੈਂ ਦੱਸਿਆ, ਤੁਸੀਂ ਇਹਨੂੰ ਵਾਪਸ ਲੈ ਕੇ ਆਂਦਾ 100, 120 ਤੇ, ਅਦਰਵਾਈਜ਼ ਨਾ ਕਰਦੇ ਤੇ ਇਹ 170 ਫਿਊ ਆਵਰਸ ਤੱਕ 170, 140, 140 ਫਲੋਟ ਕਰਦੇ ਰਹੇ। ਸਾਡੇ ਤੇ ਮੁਸੀਬਤਾਂ ਇਹ ਆ ਚੁੱਕੀਆਂ ਕਿ ਅਸੀਂ ਕਹਿੰਦੇ ਰੋਟੀ ਖਾਣ ਤੋਂ ਬਾਅਦ ਸਾਡਾ ਖਾਣਾ ਹੌਲੀ ਪਚੇ। ਸੋ ਇਹ ਹੁਣ ਸਾਡੇ ਵਾਸਤੇ ਵਰਦਾਨ ਹੋ ਗਿਆ। ਸਾਡੇ ਖਾਣੇ 'ਚ ਇੰਨੀ ਸ਼ੂਗਰ ਹੈ ਕਿ ਅਸੀਂ ਚਾਹਦੇ ਘੱਟ ਪਚੇ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਐਕਸਰਸਾਈਜ਼ ਕਰਨ ਤੋਂ ਬਾਅਦ, ਇਸੇ ਕਰਕੇ ਕਹਿੰਦੇ ਜੇ ਤੁਹਾਨੂੰ ਲੱਗਦਾ ਨਾ ਐਕਸਰਸਾਈਜ਼ ਕਰਨ ਤੋਂ ਬਾਅਦ ਖਾਣੇ ਦੀ ਅਬਜ਼ੌਰਪਸ਼ਨ 'ਚ ਪ੍ਰੋਬਲਮ ਆਈ, ਦੈਟਸ ਵਾਟ ਵੀ ਵਾਂਟ ਕਿ ਸਲੋ ਅਬਜ਼ੌਰਬ ਹੋਵੇ, ਪੀਕ ਨਾ ਬਣੇ। ਸੋ ਗੋ ਹੈ। ਸੋ ਉਸ ਤੋਂ ਬਾਅਦ ਜੇ ਤੁਸੀਂ ਮਸਲਸ ਦੀ ਐਕਸਰਸਾਈਜ਼ ਨਹੀਂ ਹੁੰਦੀ ਪਈ, ਮੈਂ ਕਰਦਾ, ਮੈਂ ਖਾਣੇ ਤੋਂ ਬਾਅਦ ਮੇਰੀ ਆਦਤ ਹੈ, ਮੈਂ ਕਰਦਾ ਹੀ ਕਰਦਾ। ਮੈਂ ਅਰਾਊਂਡ ਮੇਰਾ ਸੈਸ਼ਨ ਸਵੇਰੇ ਵੀ ਹੈ, ਦੁਪਹਿਰੇ ਵੀ ਹੈ, ਰਾਤੀ ਵੀ ਹੈ, ਚਾਹੇ ਮੈਂ ਜਿਮ ਵੀ ਜਾਣਾ, ਸਟਿਲ ਮੈਂ ਹਿੱਟ ਕਰਦਾ ਹਾਂ। ਸੋ ਉਹਦੇ ਨਾਲ ਕੀ ਹੋਏਗਾ, ਜਿਹੜੀ ਤੁਸੀਂ ਪੀਕ ਬਣਾਈ ਹੈ, ਤੁਸੀਂ ਉਹ ਪੀਕ ਨੂੰ ਨਾਲ ਦੀ ਨਾਲ ਬ੍ਰੇਕ ਕਰ ਦਿੱਤਾ। ਈਵਨ ਇਫ ਯੂ ਟੇਕ ਕਾ, ਅਦਰਵਾਈਜ਼ ਇੱਥੇ ਸਾਰਿਆਂ ਤੁਸੀਂ ਜਿੰਨੀਆਂ ਮਰਜ਼ੀ ਮੈਡੀਸਨ ਲੈ ਲਓ, ਇਸ ਕਰੈਕਸ਼ਨ ਨੂੰ ਅੱਜ ਤੱਕ ਕੋਈ ਕਹਿੰਦਾ ਹੈ ਕਿ ਮੈਂ ਵਿਦ ਮੈਡੀਸਨ ਮੈਂ ਆਪਣੀ ਡਾਇਬੀਟੀਜ਼ ਰਿਵਰਸ ਕਰ ਲਈ। ਇਜ਼ ਦੇयर ਐਨੀਬੋਡੀ? ਕੋਈ ਕਹਿੰਦਾ ਮੈਂ ਡਾਇਬੀਟੀਜ਼ ਤੋਂ ਠੀਕ ਹੋ ਗਿਆ ਯਾਰ, ਮੈਂ 10 ਸਾਲ ਪਹਿਲੇ ਦਵਾਈ ਖਾਣੀ ਸ਼ੁਰੂ ਕੀਤੀ ਸੀ, ਅੱਜ ਮੈਂ ਠੀਕ ਹਾਂ। ਕੋਈ ਕਹਿੰਦਾ ਕਿ ਡਾਇਬੀਟੀਜ਼ ਦੀਆਂ ਮੇਰੀਆਂ ਕੰਪਲਿਕੇਸ਼ਨਸ ਰੁਕ ਗਈਆਂ, ਮੈਂ ਮੈਡੀਸਨ ਖਾਣਾ ਪਿਆ, ਹੋ ਹੀ ਨਹੀਂ ਸਕਦਾ। ਨਾਟ ਪੋਸੀਬਲ, ਬਿਕੋਜ਼ ਤੁਸੀਂ ਜਿਹੜੀ ਪ੍ਰੋਬਲਮ ਹੈ ਉਹਨੂੰ ਛੱਡ ਕੇ ਇੱਧਰ ਉੱਧਰ ਸਾਰੀ ਜਗ੍ਹਾ ਤੇ ਜੋੜ ਲਗਾਉਂਦੇ ਪਏ ਹੋ। ਐਂਡ ਮੋਸਟ ਆਫ ਦਾ ਡਾਕਟਰਸ ਦੇ ਆਰ ਲੁਕਿੰਗ ਐਟ ਨੰਬਰਸ। ਤੁਸੀਂ ਬਸ ਗਲੂਕੋਮੀਟਰ ਨੂੰ ਦੇਖਦੇ ਪਏ ਹੋ, ਇੱਥੇ 110, ਇੱਥੇ 120 ਆਉਣਾ ਚਾਹੀਦਾ, ਔਰ ਅੰਦਰ ਕੀ ਮੈਸ ਬੰਦੀ ਪਈ ਹੈ, ਯੂ ਡੋਂਟ ਕੇਅਰ। ਤਾਂ ਹੀ ਤੇ ਰਿਵਰਸ ਨਹੀਂ ਹੋ ਪਾ ਰਹੇ। ਤਿੰਨ ਹਥਿਆਰ ਆਪਣੇ ਸਟਰੋਂਗ ਰੱਖੋ। ਸ਼ੂਗਰ ਘਟਾਓ, frequency of food ਘਟਾਓ, once a daily meal, twice a daily meal is enough. ਤੇ third, exercise, especially ਤੁਹਾਡੀ ਪੀਕ ਨੂੰ ਬ੍ਰੇਕ ਕਰਨ ਵਾਸਤੇ। 9 to 10 minutes ਦਾ ਪ੍ਰੋਗਰਾਮ ਹੈ। If you can't do anything, go and walk. 20 ਮਿੰਟ ਦੀ ਵਾਕ ਕਰ ਲਓ, that will be enough. Something is better than nothing. ਤੁਸੀਂ ਬਾਹਰ ਜਾ ਰਹੇ ਹੋ, 20 ਮਿੰਟ ਦੀਆਂ ਤੁਹਾਡੀਆਂ ਲੱਤਾਂ ਦੇ ਮਸਲ ਯੂਜ਼ ਹੋਏ ਨਾ, ਸ਼ੂਗਰ ਕਿਚਨ, ਸ਼ੂਗਰ ਬਿਲਡ ਪ੍ਰੋਬਲਮ। ਖਾਣੇ ਤੋਂ ਕਿੰਨੀ ਦੇਰ ਬਾਅਦ ਐਕਚੁਅਲੀ ਤੁਹਾਡੀ ਪੀਕ ਤੇ ਡਿਪੈਂਡ ਕਰਦਾ, ਪੀਕ ਰਿਸਪੌਂਸ ਟਾਈਮ। ਪਹਿਲੇ ਆਪਣਾ ਉਹ ਜਾਣੋ, ਅੱਧੇ ਘੰਟੇ ਵਾਸਤੇ ਕਈਆਂ ਦੇ ਤੁਸੀਂ ਖਾਣਾ ਖਾਓ ਸ਼ੁਰੂ ਕਰੋ, ਰੋਟੀ ਖਾਣੀ ਸ਼ੁਰੂ ਕਰੋ, 15 ਮਿੰਟ ਬਾਅਦ ਤੁਹਾਡੀ ਸ਼ੂਗਰ ਚੈੱਕ ਵਧਣੀ ਸ਼ੁਰੂ ਹੋ ਜਾਂਦੀ। ਦੇਖੋ ਅੱਜ ਆ ਕੇ ਡਾਈਟ ਪਲਾਨ ਦੇ ਸਿੰਪਲ ਮੈਂ ਚੇਂਜਸ, ਜਿਵੇਂ ਕੋਈ ਨੌਨ ਵੈਜ ਨਹੀਂ ਖਾਂਦੇ ਆ, ਐਗਸ ਨਹੀਂ ਖਾਂਦੇ, ਕਾਰਬੋਹਾਈਡਰੇਟ ਨਹੀਂ ਖਾਣੇ, ਤੇ ਕੀ ਮਤਲਬ ਲਿਆ ਜਾ ਸਕਦਾ? ਨੰਬਰ 1 ਫੂਡ ਵੈਜੀਟੇਰੀਅਨ ਵਾਸਤੇ, ਨੰਬਰ 1 ਫੂਡ ਵੈਜੀਟੇਬਲਸ, ਡਾਰਕ ਗ੍ਰੀਨ ਲੀਫੀ ਵੈਜੀਟੇਬਲਸ। ਇਸ ਤੋਂ ਬੈਟਰ ਕੁਝ ਨਹੀਂ ਹੋ ਸਕਦਾ। ਔਰ ਉਹਦੀਆਂ ਇੰਨੀਆਂ ਰੈਸਪੀਸ ਬਣ ਸਕਦੀਆਂ ਤੁਸੀਂ ਸੋਚ ਨਹੀਂ ਸਕਦੇ। ਉਹ ਐਡ ਸਭ ਐਲੀਮੈਂਟਸ ਐਡ ਕਰੋ ਵਿੱਚ, ਜਿੰਨੀਆਂ ਵੈਜੀਟੇਬਲਸ ਮਿਕਸ ਕਰੋ, ਰੋਸਟ ਕਰੋ, ਥੋੜਾ ਜਿਹਾ ਉਹਨੂੰ ਜੇ ਹਲਕਾ ਜਿਹਾ ਦੇਸੀ ਘਿਓ ਲਗਾਉਣਾ, ਕਿੰਨਾ ਹੈਲਦੀ ਫੂਡ ਤਿਆਰ ਹੈ। ਮੇਰਾ ਲੰਚ ਇਹੀ ਹੁੰਦਾ। ਤੁਸੀਂ ਕੋਈ ਫਰੂਟਸ ਪਾਉਣਾ ਚਾਹੋਗੇ ਥੋੜੇ, ਕਿਉਂਕਿ ਤੁਸੀਂ ਵਿੱਚ ਵੈਜੀਟੇਬਲਸ ਪਾਈਆਂ ਤੇ ਫੁੱਲ ਆਫ ਫਾਈਬਰਸ, ਉਹ ਤੁਹਾਡੇ ਫਰੂਟਸ ਦੀ ਸ਼ੂਗਰ ਨੂੰ ਵੀ ਸਲੋ ਅਬਜ਼ਰਵ ਕਰੇਗਾ। ਯੂ ਵਿਲ ਨਾਟ ਫਾਈਂਡ ਅ ਪੀਕ। ਫਰੂਟਸ ਦੇ ਵਿੱਚ ਸ਼ੂਗਰ ਦਾ ਲੈਵਲ ਬਹੁਤ ਜ਼ਿਆਦਾ ਹੁੰਦੀ ਹੈ। ਯੈਸ, ਲੋਕ ਰਿਕਮੈਂਡ ਕਰਦੇ ਆ ਫਰੂਟ ਖਾ ਲਓ, ਜਿਸ ਤਰ੍ਹਾਂ ਭਾਈ ਦੇਖੋ ਇਹ ਗੱਲ ਸੁਣੋ, ਮੈਂ ਫਿਰ ਉਸ ਗੱਲ ਤੇ ਘੁੰਮ ਕੇ ਆ ਗਿਆ। ਤੁਹਾਨੂੰ ਤੁਹਾਡੇ ਮੀਟਰ ਨੇ ਰੱਖਣਾ ਇੱਕ ਸੇਬ, ਅਗਰ ਮੇਰਾ ਕੋਈ ਪ੍ਰੀ ਡਾਇਬੀਟਿਕ ਪੇਸ਼ੈਂਟ ਹੈ, ਮੈਂ ਇੱਕ ਸੇਬ ਫੁੱਲ ਖਿਲਾ ਦੇਵਾਂ, 100 ਦੀ ਫੀਡਿੰਗ ਸੀ, ਉਹ 170 ਤੇ ਜਾਂਦੀ ਪਈ ਹੈ ਇੱਕ ਸੇਬ ਖਾਣਾ। ਸੋ ਤੁਸੀਂ ਕਹੋ ਬਹੁਤ ਹੈਲਦੀ, ਬਹੁਤ ਹੈਲਦੀ, ਬਹੁਤ ਨਿਊਟ੍ਰੀਸ਼ੀਅਸ, ਬੜੀ ਨਿਊਟ੍ਰੀਸ਼ਨ। ਉਸ ਨਿਊਟ੍ਰੀਸ਼ਨ ਦੇ ਨਾਲ ਉਹਦੇ 'ਚ ਸਬਜ਼ੀਆਂ ਤੇ ਜ਼ਿਆਦਾ ਨਿਊਟ੍ਰੀਸ਼ਨ ਹੈ, ਔਰ ਉਸ ਨਿਊਟ੍ਰੀਸ਼ਨ ਦੇ ਨਾਲ ਤੁਸੀਂ ਆਪਣੀ ਸ਼ੂਗਰ ਅਪ ਕਰਦੇ ਪਏ ਹੋ। ਤੁਸੀਂ ਆਪਣੇ ਸਾਰੇ ਪ੍ਰੋਗਰਾਮ ਨੂੰ ਮਿਸ। ਹਾਂ, ਇੱਕ ਤੁਹਾਡਾ ਫਰੂਟ ਖਾਣ ਦਾ ਮਨ ਹੈ,
पोर्शन साइज घटाओ, उस पोर्शन साइज सैलड मिक्स करो या एलिमेंट्स मिक्स करो, अखरोट मिक्स करो, ताकि वो पीक को स्लो कर देगी। फिर फ्रूट भी तुम टेस्ट कर सकते हो, मैं नहीं कहता फ्रूट ही नहीं खाने, बट इकल्ला फ्रूट खाने नालों जूस पीने नालों यू कैन मिक्स इट विद वेजिटेबल्स। ये छोटिया छोटिया चेंजेस लियाड़ियाँ बनी है, इस तो बगैर तुम नहीं कर सकते। ਡਾਕਟਰ ਸਾਹਿਬ ਇੱਕ ਨਾ ਸ਼ੂਗਰ ਪ੍ਰੋਬਲਮ ਉਹਨਾਂ ਨੂੰ ਵੀ ਆ ਜਿਨ੍ਹਾਂ ਦੀ ਘਟਦੀ ਪਈ ਆ ਤੇ ਜਿਨ੍ਹਾਂ ਦੀ ਵੱਧਦੀ ਵੀ ਪਈ ਆ, ਇਹ ਇਹਨਾਂ ਦੇ ਵਿੱਚ ਘਟਦੀ ਪਈ ਵਾਲੇ ਕੋਈ ਪ੍ਰੋਬਲਮ ਇੰਨੀ ਹੁੰਦੀ ਨਹੀਂ, ਅਨਲੈਸ ਅੰਟਿਲ ਉਹਨੂੰ ਕੋਈ ਹੋਰ ਪ੍ਰੋਬਲਮ ਨਾ ਹੋਣ ਜਾਂ ਉਹ ਮੈਡੀਸਿਨ ਤੇ ਹੋਏਗਾ। ਅਦਰਵਾਈਜ਼ ਸਾਡੀ ਬਾਡੀ ਨੇ ਰੱਬ ਨੇ ਇਹੋ ਜਿਹਾ ਬਣਾਇਆ ਹੈ, ਲਿਵਰ ਇਜ਼ ਆਲਵੇਜ਼ देयर, ਉਹ ਤੁਹਾਡੀ ਸ਼ੂਗਰ ਨੂੰ ਮੇਨਟੇਨ ਕਰਨ ਵਾਸਤੇ ਬੈਠਾ ਹੈ। ਤੁਹਾਨੂੰ 2 ਨੰਬਰ ਗੇਟ ਦੱਸਿਆ ਨਾ, ਇਹ 2 ਨੰਬਰ ਤੋਂ ਗੇਟ ਤੋਂ ਸ਼ੂਗਰ ਅੰਦਰ ਜਾਂਦੀ ਹੈ, ਸ਼ੂਗਰ ਬਾਹਰ ਵੀ ਆ ਸਕਦੀ ਹੈ। ਜਦੋਂ ਤੁਹਾਡੀ ਸ਼ੂਗਰ ਘਟ ਗਈ ਇੱਥੋਂ ਸ਼ੂਗਰ ਬਾਹਰ ਵੀ ਆ ਸਕਦੀ ਹੈ। ਆਈ ਟੋਲਡ ਯੂ ਨਾ, ਇਹ ਗਲਾਈਕੋਜਨ ਬ੍ਰੇਕਡਾਊਨ ਹੁੰਦਾ ਹੈ, ਗਲੂਕੋਜ਼ ਬਣਦਾ ਹੈ, ਇੱਥੋਂ ਸ਼ੂਗਰ ਬਾਹਰ ਲਿਵਰ ਦਿੰਦਾ ਹੈ ਤੇ ਤੁਹਾਡੇ ਉਹ ਸ਼ੂਗਰ ਲੈਵਲ ਨੂੰ ਮੇਨਟੇਨ ਰੱਖਦਾ ਹੈ। ਆਪ ਬੰਦੇ ਦੀ ਸ਼ੂਗਰ ਆਈ ਡੋਂਟ ਥਿੰਕ ਅਗਰ ਉਹ ਡਾਇਬੀਟਿਕ ਨਹੀਂ ਹੈ ਜਾਂ ਮੈਡੀਸਨ ਤੇ ਨਹੀਂ ਉਹਦੀ ਕਦੀ ਘਟਦੀ ਹੋਏਗੀ, ਨੈਵਰ। ਤੁਸੀਂ 3-4 ਦਿਨ ਖਾਣਾ ਨਾ ਖਾਓ ਤਾਂ ਵੀ ਨਹੀਂ ਘਟੇਗੀ। ये करने बाद मेडिसिन को तो यूज करने को ਹਾਂਜੀ मेडिसिन नहीं ਮੈਡੀਸਿਨ ਨੂੰ ਤੁਸੀਂ ਆਪਣੇ ਡਾਕਟਰਸ ਨਾਲ ਕੰਸਰਨ ਕਰੋ, ਤੁਹਾਡਾ ਕੇਸ ਦੇਖਣਾ ਪਏਗਾ ਕਿਹੜੀਆਂ ਚੱਲਦੀਆਂ ਪਈਆਂ, ਕਿੰਨੇ ਲੈਵਲਸ ਆ ਰਹੇ ਆ। ਇੱਕਦਮ ਮੈਂ ਤੁਹਾਨੂੰ ਕਹਾਂ ਸਾਰੀਆਂ ਮੈਡੀਸਿਨ ਬੰਦ ਕਰ ਦਿਓ, ਦੈਟ ਵਿਲ ਨਾਟ ਬੀ ਰਾਈਟ। ਤੁਸੀਂ ਗੱਲ ਕਰੋ, ਤੁਸੀਂ ਜੋ ਸਿੱਖਿਆ ਤੁਸੀਂ ਡਿਸਕਸ ਕਰੋ ਆਪਣੇ ਡਾਕਟਰ ਨਾਲ ਕਿ ਸਰ ਮੈਂ ਸਿੱਖਿਆ ਤੇ ਇਹ ਇੱਦਾਂ ਮੈਂ ਫੋਲੋ ਕਰਨ ਲੱਗਿਆ, ਮੈਂ ਆਪਣੀਆਂ ਮੈਡੀਸਿਨ ਨੂੰ ਅਕੋਰਡਿੰਗਲੀ ਕਿਵੇਂ ਘਟਾਵਾਂ। ਠੀਕ ਹੈ ਨਾ, ਇਹ ਨਾ ਕਿ ਤੁਸੀਂ ਮੈਡੀਸਿਨ ਲੈ ਰਹੇ ਹੋ ਪਲੱਸ ਇਹ ਪ੍ਰੋਗਰਾਮ ਫੋਲੋ ਕਰ ਰਹੇ ਹੋ, ਯੂ ਵਿਲ ਗੋ ਇਨਟੂ ਹਾਈਪੋ, ਤੁਹਾਡੀ ਸ਼ੂਗਰ ਘਟੇਗੀ। ਸੋ ਨਾਲ ਦੀ ਨਾਲ ਚੈੱਕ ਕਰਦੇ ਰਹੋ ਆਪਣੀ ਮੈਡੀਸਿਨ ਦੀ ਡੋਜ਼ ਅਕੋਰਡਿੰਗਲੀ ਆਪਣੇ ਡਾਕਟਰ ਨਾਲ ਡਿਸਕਸ ਕਰੋ ਕਿ ਮੇਰੀ ਸ਼ੂਗਰ ਘਟਦੀ ਪਈ ਹੈ, ਮੈਨੂੰ ਇਸ ਹਿਸਾਬ ਨਾਲ ਡੋਜ਼ ਮੇਰੀ ਘਟਣੀ ਚਾਹੀਦੀ ਹੈ, ਡਿਸਕਸ ਕਰੋ। ਹੋਰ ਜੀ ਐਨੀ ਕੁਐਸਚਨ? लैक्टोज इंटॉलरेंस की है, ਹਾਂਜੀ लैक्टोज इंटॉलरेंस ਲੈਕਟੋਜ਼ ਇੰਟੋਲਰੈਂਸ ਦੇ ਅਲੱਗ ਪਾਰਟ ਹੈ, ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਸਪੈਸ਼ਲੀ ਦੁੱਧ ਦੇ ਪ੍ਰੋਡਕਟਸ ਤੋਂ ਤੇ ਨਹੀਂ ਟੋਲਰੇਟ ਕਰਦੇ, ਕੁਝ ਐਂਜ਼ਾਈਮਸ ਦੀ ਡੈਫੀਸ਼ੀਐਂਸੀ ਹੁੰਦੀ ਹੈ। ਤੁਹਾਡੇ ਕੋਲ ਤੁਹਾਨੂੰ ਪ੍ਰੋਬਲਮ ਹੈ? नहीं डायबिटिक है, डायबिटिक ਨਹੀਂ ਡਾਇਬੀਟਿਸ ਦੇ ਵਿੱਚ ਤਾਂ ਕੋਈ ਇਹਨਾਂ ਲਿੰਕ ਨਹੀਂ ਲੈਕਟੋਜ਼ ਇੰਟੋਲਰੈਂਸ, ਇਟ ਇਜ਼ ਅ ਡਿਫਰੈਂਟ ਪਾਰਟ ਨਾ। ਹੋਰ ਜੀ जब मेडिसिन ने नाम स्टैटिन नहीं दिया, स्टैटिन यानी पी लिया, कोई प्रोसेस स्टैटिन ਇਹ ਬੜਾ ਵੱਡਾ ਟੌਪਿਕ ਹੁੰਦਾ ਜੀ, ਮੈਂ ਇਹਨੂੰ ਨੈਕਸਟ ਟਾਈਮ ਕੋਸ਼ਿਸ਼ ਕਰਾਂਗਾ। ਇੱਕ ਬੜਾ ਅੱਛਾ ਟੌਪਿਕ ਮੈਂ ਕਰ ਵੀ ਚੁੱਕਿਆ, ਮੈਂ ਡਾਕਟਰ ਮਰਪੀਤ ਅਸੀਸ। ਕੋਲੇਸਟ੍ਰੋਲ ਇਜ਼ ਅ ਵੈਰੀ ਬਿਗ ਟੌਪਿਕ ਔਰ ਮੈਂ ਹਮੇਸ਼ਾ ਕਹਿੰਦਾ ਅਸੀਂ ਕੋਲੇਸਟ੍ਰੋਲ ਨਾਲ ਕਿਤੇ ਗਲਤੀ ਨਾਲ ਤਾਂ ਨਹੀਂ ਲੜਦੇ ਪਏ, ਆਪ ਕੋਈ ਫਾਈਟਿੰਗ ਵਿਦ ਰੋਂਗ ਗਾਏ। ਕੋਲੇਸਟ੍ਰੋਲ ਇੰਨਾ ਉਹ ਨਹੀਂ ਖਤਰਨਾਕ ਜਿੰਨਾ ਅਸੀਂ ਨੂੰ ਹਵਾ ਬਣਾਇਆ ਹੈ, ਗੋ ਵਿਦ ਅਟੋਰਵਾਸਟੈਟਿਨ, ਗੋ ਵਿਦ ਸਿਮਵਾਸਟੈਟਿਨ, ਸਾਰੇ ਸਟੈਟਿਨਸ ਅਸੀਂ ਮੰਨੇ ਪਏ। ਸੋ ਵੀ ਆਰ ਫਾਈਟਿੰਗ ਵਿਦ ਰੋਂਗ ਗਾਏ। ਇਹ ਬੜਾ ਵੱਡਾ ਕਨਸੈਪਟ ਹੈ ਜਿੱਥੇ ਸਭ ਤੋਂ ਸਾਨੂੰ ਸਮਝਣਾ ਪੈਣਾ ਇਹਦੇ ਬਾਰੇ। ਇਹ ਕੋਸ਼ਿਸ਼ ਕਰਾਂਗਾ ਕਿ ਮੈਂ ਦਸੰਬਰ ਦੇ ਵਿੱਚ ਇਸ ਟੌਪਿਕ ਨੂੰ ਲੈ ਕੇ ਆਵਾਂ। स्टैटिन तो शुगर बढ़ती है। ਹਾਂਜੀ मैं 20 साल तो स्टैटिन ले रहा, 2000 में मेरी बाइक पर चली गई, वो तो शुगर ठीक थी, हौली हौली करते ਮੈਂ ਜਵਾਬ ਦਵਾਂਗਾ ਜੀ, ਕਾਫੀ ਵੱਡਾ ਹੈ। ਸਟੈਟਿਨਸ ਲੈਣੇ ਕੋਈ ਬਹੁਤ ਇਜ਼ ਨਾਟ ਅ ਗੁੱਡ ਥਿੰਗ। ਜੇ ਤੁਹਾਨੂੰ ਕੋਈ ਕਾਰਡਿਕ ਪ੍ਰੋਬਲਮ ਹੈਗੀ ਹੈ ਜਾਂ ਤੁਹਾਡੇ ਲੈਵਲਸ ਬਹੁਤ ਜ਼ਿਆਦਾ ਹਾਈ ਨੇ ਦੈਨ ਸਟੈਟਿਨਸ ਲਓ, ਅਦਰਵਾਈਜ਼ ਨਹੀਂ। ना तो ਸਟੈਟਿਨਸ ਦਾ ਸਭ ਤੋਂ ਵੱਡਾ ਸਾਈਡ ਇਫੈਕਟ ਹੈ ਮਸਲ ਫਟੀਗ। ਐਕਚੁਅਲੀ ਨੈਕਸਟ ਟਾਈਮ ਅਸੀਂ ਡਿਸਕਸ ਕਰਾਂਗੇ ਇਸ ਪਾਰਟ ਨੂੰ, ਅੱਜ ਦੇ ਟੌਪਿਕ ਵਿੱਚ ਥੋੜਾ ਕੰਸੈਂਟਰੇਟ ਕਰੀਏ। ਹਾਂਜੀ ਹੋਰ ਕੋਈ ਕੁਐਸਚਨ? ਸਰ ਇੱਕ ਬੜੀ ਸੋਹਣੀ ਗੱਲ ਮੈਨੂੰ ਲੱਗੀ ਹੈ ਤੁਹਾਡੇ ਲੈਕਚਰ 'ਚੋਂ ਕਿ ਫੈਟ ਕਰਕੇ ਬੰਦਾ ਮੋਟਾ ਨਹੀਂ ਹੁੰਦਾ, ਮਿੱਠੇ ਕਰਕੇ ਮੋਟਾ ਹੁੰਦਾ ਯੈਸ ਔਰ ਫ੍ਰੀਕੁਐਂਟ ਈਟਿੰਗ ਕਰਕੇ ਮੋਟਾ ਹੁੰਦਾ ਬੰਦਾ। ਦਿਸ ਇਜ਼ ਵੰਡਰਫੁਲ, ਆਈ ਲਰਨਡ ਫਰਮ ਯੂ ਦਿਸ ਟਾਈਮ ਸਰ, ਥੈਂਕ ਯੂ। ਜਿਸ ਤਰ੍ਹਾਂ ਗ੍ਰੀਨ ਲੀਫੀ ਵੈਜੀਟੇਬਲਸ they don't make you green, ਇਸ ਤਰ੍ਹਾਂ ਹੀ fat doesn't make you fat, it is the carbohydrates which make you fat। ਇਹਨੂੰ ਇੱਕ ਮੈਟਾਬੋਲਿਕ ਪ੍ਰੋਸੈਸ ਤੇ ਗੁਜ਼ਰਨਾ ਪੈਂਦਾ ਸ਼ੂਗਰ ਨੂੰ। ਸੋ ਮੈਨੀ ਐਂਜ਼ਾਈਮ ਮੈਟਾਬੋਲਿਕ ਪ੍ਰੋਸੈਸ ਮਸ਼ੀਨਰੀ ਹੈ ਜਿੱਥੇ ਲਿਵਰ ਇਹਨੂੰ ਫੈਟ ਦਾ ਰੂਪ ਦਿੰਦੀ ਪਈ। ਠੀਕ ਹੈ ਨਾ, ਫੈਟ ਇੱਥੋਂ ਬਣਦੀ ਪਈ। ਜਿਹੜੇ ਤੁਸੀਂ ਟ੍ਰਾਈਗਲਿਸਰਾਈਡ, ਜਿਹੜੇ ਵੀ ਟ੍ਰਾਈਗਲਿਸਰਾਈਡ ਕੋਲੇਸਟ੍ਰੋਲ ਰੇਜ਼ ਹੈ ਨਾ, he or she must be having pre-diabetes or insulin resistance। ਜਿਹਨੂੰ ਵੀ ਹਾਈਪਰਟੈਂਸ਼ਨ ਹੈ, he or she must be having diabetes or pre-diabetes or insulin resistance। they are so linked up। so ਇੱਥੋਂ ਤੁਸੀਂ ਆਪਣੇ ਅੱਜ what about fats? ਫੈਟਸ ਦਾ ਮੈਂ ਹੁਣੇ ਡਿਸਕਸ ਕੀਤਾ। ਹੈਲਦੀ ਫੈਟਸ ਜਿਹੜੇ ਦੱਸਿਆ, ਸ਼ੂਗਰ ਪੈਨਕ੍ਰੀਆਸ ਦੇ ਬੀਟਾ ਸੈਲਸ ਨੂੰ ਸਟਿਮੂਲੇਟ ਕਰਦੀ ਹੈ ਟੂ ਸਕ੍ਰੀਟ ਇਨਸੂਲਿਨ। ਐਵੇਂ ਪ੍ਰੋਟੀਨਸ ਵੀ ਕਰਦੇ ਬਟ ਟੂ ਦਾ ਲੈਸਰ ਡਿਗਰੀ। ਐਵੇਂ ਫੈਟਸ ਵੀ ਕਰਦੇ ਬਟ ਟੂ ਦਾ ਆਲਮੋਸਟ ਨੈਗਲੀਜੀਬਲ। ਸੋ ਜਦੋਂ ਤੁਸੀਂ ਫੈਟ ਲੈਂਦੇ ਪਏ ਹੋ, ਇਨਸੂਲਿਨ ਨਹੀਂ ਆ ਰਹੀ, ਫੈਟ ਹੋਰ ਬਣੇਗੀ ਕਿ ਨਹੀਂ ਬਣੇਗੀ? ਨਾ ਤੁਸੀਂ ਉਹ ਫੈਟ ਨੂੰ, ਹੁਣ ਮੈਂ ਅਗਰ ਸਪੋਜ਼ ਐਂਡ प्रोटीन पे फैट का 1:1 रेशो है, मैं खाता कोई कार्बोहाइड्रेट खास नहीं गए मेरे अंदर,
मेरे इंसुलिन लेवल लो होंगे सर कि हाई होंगे? लो। मैं की बर्न करांगा, फैट के शुगर? शुगर सर इंसुलिन लेवल लो होंगे तो मैं शुगर बर्न नहीं करांगा, मैं फैट बर्न करांगा। इंसुलिन हाई है, शुगर बर्निंग मोड, इंसुलिन लो है, फैट बर्निंग मोड। हुण मैं फैट बर्न करांगा जिहड़ी मैं खाधी हुई है, मैं उन्होंने यूज करांगा। तो स्टोर कौन करता? इंसुलिन वो आई ਜਿਹੜੀ ਪਹਿਲਾਂ ਪਈ ਹੈ, ਫਿਰ ਤੁਸੀਂ ਤੁਹਾਨੂੰ ਉਹਦਾ ਯੂਜ਼ ਕਰਨਾ ਪਏਗਾ, ਤੁਹਾਨੂੰ ਉਹਦਾ ਗੈਪ ਵਧਾਉਣਾ। ਦੈਟ ਇਜ਼ ਉਹ ਸੈਕੰਡ ਪਾਰਟ, ਫ੍ਰੀਕੁਐਂਸੀ ਆਫ ਫੂਡ ਘਟਾਓ। ਸਰ ਇਹ ਦੁੱਧ ਦੇ ਹੁਣ ਕਈ ਜਾਣੇ ਅਸੀਂ ਕਹਿੰਦੇ ਜੀ ਵੇਟ ਘਟਾਣੇ ਪਏ, ਲੱਗੇ ਪਸੀਨਾ ਆਉਣ, ਜਿਮ 'ਚ ਲੱਗੇ ਹੁੰਦੇ ਆ, ਬੜੀ ਐਕਸਰਸਾਈਜ਼ ਕਰਦੇ ਆ, ਆਗੇ ਕਹਿਣਗੇ ਜੀ ਮੈਂ ਵੇਟ ਨਹੀਂ ਘਟਦਾ ਪਿਆ। ਅਰੇ ਸਭ ਤੋਂ ਪਹਿਲੀ ਚੀਜ਼ ਪੁੱਛੀ ਦੀ ਕੀ ਖਾਂਦੇ ਹੋ? ਖਾਣ 'ਚ ਉਹਨਾਂ ਦਾ ਕੋਈ ਟ੍ਰੇਸ ਨਹੀਂ। ਇੱਕ ਉਹ ਜੂਸ ਨਾਲ ਪੜਿਆ ਹੁੰਦਾ ਹੈ, ਅਰੇ ਜੇ ਤੁਸੀਂ ਜੂਸ ਲੈ ਲਿਆ, ਤੁਹਾਡੇ ਅੰਦਰ ਸ਼ੂਗਰ ਚਲੇ ਗਈ, ਇਨਸੂਲਿਨ ਚਲੇ ਗਈ, ਉਹ ਤੁਹਾਨੂੰ ਫੈਟ ਬਰਨਿੰਗ ਮੋਡ 'ਚ ਬਾਹਰ ਕੱਢਿਆ ਹੈ। ਯੂ ਆਰ ਇਨ ਸ਼ੂਗਰ ਬਰਨਿੰਗ ਮੋਡ ਨਾ, ਤੁਸੀਂ ਕਿੱਥੋਂ ਫੈਟ ਘਟਾਓਗੇ? ਸੋ ਹਾਂਜੀ ਦੁੱਧ ਦੇ ਡਾਇਬਟਿਕ ਮਰੀਜ਼, ਹਾਂਜੀ ਇਹਦੇ ਬਾਰੇ ਦੱਸੋ। ਬੋਲੋ ਬੋਲੋ ਪੁੱਛੋ। ਦੁੱਧ ਦੇ ਡਾਇਬਟਿਕ ਮਰੀਜ਼, ਦੁੱਧ ਦੇ ਡਾਇਬੀਟਿਕ ਮਰੀਜ਼, ਦੁੱਧ ਜਿਹੜੀ ਸ਼ੂਗਰ ਹੁੰਦੀ ਨਾ, ਲੈਕਟੋਜ਼, ਠੀਕ ਹੈ, ਉਹਨੂੰ ਉਹ ਅੱਗੇ ਜਾ ਕੇ ਲਿਵਰ ਨੂੰ ਗਲੂਕੋਜ਼ 'ਚ ਕਨਵਰਟ ਕਰ ਦਿੰਦਾ ਹੈ। ਠੀਕ ਹੈ, ਬਹੁਤ ਹਾਈ ਤੁਹਾਨੂੰ ਇਹ ਜੰਪ ਨਹੀਂ ਦਿੰਦਾ, ਬਟ ਇਟ ਕੈਨ ਬੀ ਕਨਵਰਟਡ ਟੂ ਗਲੂਕੋਜ਼। ਸੋ ਦੁੱਧ 'ਚ ਅਗਰ ਤੁਸੀਂ ਖੰਡ ਨਹੀਂ ਵੀ ਪਾਉਂਦੇ, ਦੁੱਧ ਦੀ ਆਪਣੀ ਸ਼ੂਗਰ ਹੈ, that is also can converted to glucose, so ਥੋੜਾ ਜਿਹਾ ਲੈਵਲ ਆ ਸਕਦਾ ਹੈ, ਬਟ ਇੰਨਾ ਹਾਈ ਜੰਪ ਨਹੀਂ ਵੱਜੇਗਾ। ਉਹ ਵੀ ਜਦੋਂ ਤੁਸੀਂ ਹਾਈ ਫੈਟ ਲੈ ਲਓ ਤਾਂ ਬਹੁਤ ਘੱਟ ਜਾਂਦਾ। ਦੁੱਧ ਦਾ ਫੈਟ ਸਟਾਉਨ ਗਿਆ, ਪਰ ਉਹਦੇ ਵਾਸਤੇ ਟੋਨ ਮਿਲਕ ਪੀਤਾ ਜਾ ਸਕਦਾ ਜਾਂ ਮਲਾਈ ਲਾ ਕੇ। ਹਾਂ ਤੁਸੀਂ ਦੁੱਧ ਨਹੀਂ ਹਾਈ ਫੈਟ ਲੈ ਲਓ ਜੇ ਤੁਸੀਂ ਆਪਣੀ ਪੀਕ ਨਹੀਂ ਦੇਖਣਾ ਚਾਹते, बट मोस्ट इंपॉर्टेंटली पार्ट देखो, एक्सेस ऑफ एवरीथिंग इज बैड, चाहे वो कुछ भी है, इवन फैट्स भी, एक्सेस ऑफ एवरीथिंग इज बैड। एक बैलेंस डाइट होनी चाहिए, और उस बैलेंस डाइट ਦੇ ਵਿੱਚ ਤੁਹਾਡੀ ਅਗਰ ਤੁਸੀਂ ਡਾਇਬੀਟਿਸ, ਪ੍ਰੀ ਡਾਇਬੀਟਿਸ, ਫੈਟੀ ਲਿਵਰ ਨੂੰ ਰਿਵਰਸ ਕਰਨਾ ਹੈ ਤੇ ਸਿੰਪਲ ਹੈ, ਮੋਰ ਵੈਜੀਟੇਬਲਸ, ਮੋਰ ਸੈਲਡ, ਐਗ, ਪਨੀਰ, ਫਿਸ਼, ਚਿਕਨ, ਜਿੱਥੇ ਸਿਰਫ ਇੱਕ ਹੈਲਦੀ ਫੈਟ ਹੈ, ਪ੍ਰੋਟੀਨਸ ਨੇ, ਮੋਡਰੇਟ ਪ੍ਰੋਟੀਨਸ ਨੇ ਤੇ ਕਾਰਬੋਹਾਈਡਰੇਟਸ ਕੰਪਲੈਕਸ ਨੇ ਸਬਜ਼ੀਆਂ। रिफाइंड ऑयल इज इक्वली इन्फ्लेमेटरी, ਤੁਹਾਡੀ डायबिटीज ਨੂੰ ਵਧਾ ਸਕਦਾ ਹੈ, ਇਨਫਲੇਮੇਟਰੀ ਹੈ, इन्फ्लेमेशन कर सकता है, बहुत बुरा है। वो फॉर देसी घ्यो या मक्खन बेटर है, और मस्टर्ड ऑयल बेटर, ऑलिव ऑयल जो आता है एक्स्ट्रा वर्जिन वो भी बहुत गुड है, ले सकते हो। एक देसी घ्यो लाया जी कोई सर एक मिनट अलग करना बैठे हैं BMI भाई लो सर, मतलब BMI नॉर्मल आता है और 24 उस केस में डाइट कितना घटा सकते हैं? जो आप टेकिंग थ्राइस ए डे ਉਹਦੇ तो फिर प्री डायबिटिक हो, वेट ऐसे घट जाएगा सर, तो फिर प्री डायबिटिक हो, कम डाइट हां डायबिटिक। ਤੁਹਾਡੀ ਹਾਈਟ ਕਿੰਨੀ ਹੈ? 5'8", 5'7", 5'8". 5'7", ਦਾ ਆਈਡੀਅਲ weight ਤੁਹਾਨੂੰ ਪਤਾ ਕਿੰਨਾ ਚਾਹੀਦਾ? ਬਿਟਵੀਨ 62 to 72। आप 65 होंगे, 70 65 65 62 ਤੋਂ 72 ਚਾਹੀਦਾ ਸੀ ਤੁਹਾਡਾ weight ਆਈਡੀਅਲ ਹੈ ਸਰ। आइडियल वेट है। अगर मैं डाइट घटाऊंगा सर तो मेरा वेट और घट जाएगा, तो दिक्कत आ सकती है। ਤੁਸੀਂ ਚਾਹਦੇ ਹੋ ਤੁਹਾਡਾ weight ਮੇਨਟੇਨ ਰਹੇ। हाँ घटे ਮੇਰੇ ਹਿਸਾਬ ਨਾਲ ਤੁਸੀਂ ਅਗਰ ਜਿਹੜੀ ਡਾਈਟ ਮੈਂ ਦੱਸੀ ਹੈ ਤੁਸੀਂ ਲੈ ਸਕਦੇ ਹੋ। ਅਗਰ ਵੈਜੀਟੇਬਲ ਸੈਲਡ ਤੁਸੀਂ ਇੱਕ ਦਿਨ ਸਰਵਿੰਗ ਪੂਰੀ ਬਣਾ ਲਓ, ਵਿੱਚ ਐਲਮੰਡਸ ਪਾ ਲਓ, ਯੂ ਕੈਨ ਟੇਕ ਫੁੱਲ ਮੀਲ, ਤੁਹਾਡੀ ਪੀਕ ਵੀ ਨਹੀਂ ਬਣੇਗੀ, ਸਹੀ ਰਹੇਗਾ। ਅੰਡੇ ਖਾ ਲੈਂਦੇ ਹੋ? ਐਗਸ, ਹਾਂ ਸਵੇਰੇ ਤੁਸੀਂ 2 ਐਗਸ ਲਓ, 1 ਕੱਪ ਦੁੱਧ ਲੈ ਸਕਦੇ ਹੋ, ਜਾਂ ਕਿਸੇ ਟਾਈਮ ਵੀਕ ਦਾਣੇ ਬਦਾਮ ਦੇ ਭਿਓ ਕੇ ਰੱਖ ਦਿਓ, ਸਵੇਰੇ ਉਹ ਲੈ ਸਕਦੇ ਹੋ। ਤੁਹਾਨੂੰ ਕੌਣ ਕਹਿ ਰਿਹਾ ਕਿ ਤੁਸੀਂ ਬਹੁਤ ਘਟਾ ਰਹੇ ਹੋ? ਮੈਂ ਤਾਂ ਤੁਹਾਡੀ ਡਾਈਟ ਨੂੰ ਘਟਾਉਣ ਵਾਸਤੇ ਨਹੀਂ ਕਹਿ ਰਿਹਾ। डिपेंड करता है, अगर ਤੁਸੀਂ ਬਹੁਤ ਓਵਰਵੇਟ ਹੋ 20 ਹੋ, ਅਗਰ ਜ਼ਿਆਦਾ ਮੋਟਾਪਾ ਹੈ ਤਾਂ ਅਸੀਂ ਵਾਂਸ ਡੇਲੀ ਵੀ ਕਹਿੰਦੇ ਹਾਂ। ਇਹ ਤੁਸੀਂ ਆਪਣੀ ਟਿਊਨਿੰਗ ਕਰਨੀ ਹੈ, ਬਟ ਇਹ ਦੇਖਣਾ ਕਿ ਤੁਹਾਡੀ ਡਾਈਟ ਦੇ ਵਿੱਚ ਸਪੈਸ਼ਲੀ ਕਾਰਬਸ, ਅਗਰ ਸ਼ੂਗਰ ਦੇ ਪੇਸ਼ੈਂਟ ਹੋ ਉਹ ਘੱਟ ਹੋ। देयर इज नो डाइट चार्ट फ्रॉम माय साइड, कोई डाइट चार्ट नहीं है। ਤੁਹਾਨੂੰ ਇੱਕ ਫੰਡਾ ਕਲੀਅਰ ਹੋਣਾ ਚਾਹੀਦਾ ਹੈ ਕਿ ਕਿਹੜੀਆਂ ਕਾਰਬੋਹਾਈਡਰੇਟਸ ਨੇ, ਕਿਹੜੇ ਪ੍ਰੋਟੀਨਸ ਨੇ, ਕਿਹੜੇ ਫੈਟਸ ਨੇ। ਜਿੱਥੇ ਤੁਹਾਨੂੰ ਲੱਗਦਾ ਪਿਆ ਸ਼ੂਗਰ ਜ਼ਿਆਦਾ ਹੈ, ਤੁਹਾਡਾ ਮੀਟਰ ਦੱਸ ਰਿਹਾ ਸ਼ੂਗਰ ਹੈ, ਉਹਨਾਂ ਨੂੰ ਬਾਹਰ ਕੱਢ ਦਿਓ, ਬਾਕੀ ਖਾਣੇ ਨੂੰ ਮੈਂਟਰੀ ਦੇ ਦਿਓ। ਇੱਥੇ ਕੋਈ ਪੇਪਰ ਪ੍ਰਿੰਟ ਹੋ ਗਿਆ ਮੈਂ ਨਹੀਂ ਮੰਨਣ ਵਾਲਾ ਕਿ ਸਾਰੇ ਆਪਣਾ ਟਾਈਪ ਉਹ ਕੋਈ ਵੀ ਬੰਦਾ ਫੋਲੋ ਨਹੀਂ ਕਰਦਾ। ਸਿੰਪਲ ਨੌਲੇਜ ਰੱਖੋ ਕਿਹੜੇ ਫੂਡ ਪਾਲਿਸੀ ਸਰ ਗੁੱਡ, ਵੈਰੀ ਗੁੱਡ, ਕੋਈ ਪ੍ਰੋਬਲਮ ਨਹੀਂ, ਹੋਰ ਕਿਸੇ ਚੀਜ਼ 'ਚ ਮਨਾ ਨਹੀਂ ਕੀਤਾ। ਲਾਸਟ ਸਬਜ਼ੀ ਜਿਹਦੀ ਮਰਜ਼ੀ ਖਾਓ, ਇਨਫੈਕਟ ਡਬਲ ਕਰ ਦਿਓ, ਤੇ ਬਾਸ ਘਟਾ ਦਿਓ, ਅਗਰ ਰੋਟੀਆਂ ਘਟਾਈਆਂ, ਚਾਵਲ ਘਟਾਏ, ਕੋਲਡ ਡਰਿੰਕ ਘਟਾਏ, ਬ੍ਰੈਡ ਘਟਾਏ, ਪਾਸਤਾ, ਬਿਸਕਿਟਸ, ਇਹ ਸਾਰੀ ਚੀਜ਼ਾਂ ਦਾ ਲਾਭ। आलू भी ब्रेड का बहुत ज्यादा है कि एक्सपेंसिव है। ਹਾਂਜੀ वो आलू है, आलू और इसके नहीं कार्ब है, ਕਾਚੀ ਕਰ ਕੇ ਬਣਾ। स्टार्च। अगर देखो ਤੁਸੀਂ ਕਿਸੇ ਨੂੰ ਪੁੱਛਣਾ ਥੋੜੀ ਹੈ, ਜਿਹੜੇ ਲੋਕ ਕਿਲੋਮੀਟਰ ਸੇ ਲੀਵ ਕਰਦੇ हैं ना, they have less complications. I always say they have less complications, और अपना ज़्यादा ध्यान रखो। मैं तो कह रहा हूँ मोस्टली ज़्यादा नहीं, सर्दी क्लास करती
एक बार चेक कर लो तो पता चल जाएगा कितना जंप देता है। ऐसे ही इट इज लेस देन 140 गुड हाउ क्वेश्चन आया है कि इसकी लाउड कितनी है मेडिकली हो दस सकता मेडिकली डाल दो सर डॉक्टर साहब लेकिन टेक्नीशियन ही बैठे हैं मुझे डॉक्टर बैठे होंगे एज ए लेमैन 10 ml of pure alcohol is equal to 1 unit, right? 1 unit. So you can take up to 2 or 3 units a day. So weekly कितने हो गए? 2 ला लो 2 यूनिट 10-12 यूनिट. So 10 ml pure alcohol का 1 यूनिट है. और तुझे देख लो तुझे कितने पीनी है कितनी? 42% है. सपोज इन्होंने 60 ml में 2 ले ले कितने यूनिट बन गए जी? क्लोज करिए. थैंक यू जी, थैंक यू वेरी मच. डायबिटीज से ਜਿਹੜੇ ਲੈਵਲਸ ਹੈ ਨਾ ਉਹਦੇ ਵਿੱਚ ਤੁਹਾਨੂੰ ਯੂਰਿਕ ਸ਼ੂਗਰ ਨਹੀਂ ਆ ਰਹੀ. ਰੀਨਲ ਥ੍ਰੈਸ਼ੋਲਡ ਇਜ਼ ਅਰਾਊਂਡ 180 ਤੋਂ ਉੱਪਰ ਜਾਏਗੀ ਤੇ ਇਟ ਵਿਲ ਕਮ ਇਨ ਯੂਰਿਕ. ਅਗਰ ਅਦਰਵਾਈਜ਼ ਉਹਦੇ ਚ ਨਹੀਂ ਆ ਰਹੀ. ਪਹਿਲਾ ਪੁਆਇੰਟ ਤੁਸੀਂ ਦੱਸਿਆ ਆਈ ਵੁੱਡ ਲਾਈਕ ਟੂ ਐਡ, ਮੈਂ ਪੜਿਆ ਨਹੀਂ ਕਰੀ. You should add, sir. I'll give you the reference of that. Okay, thanks.